ਪ੍ਰਾਈਮੇਸ਼ੀਆ ਟੈਲੀਵਿਜ਼ਨ ਦੇਖਣ ਵਾਲੇ ਸਮੁੱਚੇ ਦਰਸ਼ਕਾਂ ਨੂੰ ਦਵਿੰਦਰ ਸਿੰਘ ਬੈਨੀਪਾਲ ਵੱਲੋਂ ਪਿਆਰ ਅਤੇ ਸਤਿਕਾਰ ਸਹਿਤ ਸਤਿ ਸ਼੍ਰੀ ਅਕਾਲ। ਪ੍ਰਾਈਮ ਫੋਕਸ ਵਿੱਚ ਤੁਹਾਡਾ ਸਭਨਾਂ ਦਾ ਹਾਰਦਿਕ ਸਵਾਗਤ। ਦੋਸਤੋ, ਅੱਜ ਪੰਜਾਬ ਦੀਆਂ ਕੁਝ ਅਹਿਮ ਵਾਪਰੀਆਂ ਘਟਨਾਵਾਂ ਨੂੰ ਆਧਾਰ ਬਣਾ ਕੇ ਅਸੀਂ ਗੱਲਬਾਤ ਤਾਂ ਕਰਨੀ ਹੈ। SGPC ਦੇ ਵਿੱਚ ਜਿਹੜਾ ਭੁਚਾਲ ਆ ਗਿਆ ਉਹਦੀ ਗੱਲਬਾਤ ਤਾਂ ਕਰਨੀ ਆ। ਪੰਥਕ ਹਲਕਿਆਂ ਦੇ ਵਿੱਚ ਜਿਹੜੀ ਚਰਚਾ ਉਸ ਤੋਂ ਬਾਅਦ ਛਿੜੀ ਆ ਉਹਦੀ ਗੱਲਬਾਤ ਵੀ ਕਰਨੀ ਹੈ। ਸੋ ਗੱਲਾਂ ਬਾਤਾਂ ਅੱਜ ਖਬਰਾਂ ਦੇ ਰੂਪ ਵਿੱਚ ਬਹੁਤ ਕਰਨ ਵਾਲੀਆਂ ਨੇ ਜਿਹੜੀਆਂ ਅੱਗੇ ਚੱਲ ਕੇ ਅਸੀਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ। ਪਰ ਅੱਜ ਅਸੀਂ, ਮੈਂ ਅਤੇ ਪਰਮਵੀਰ ਬਾਠ ਹੀ ਇਸ ਪ੍ਰੋਗਰਾਮ ਵਿੱਚ ਗੱਲਬਾਤ ਨਹੀਂ ਕਰਾਂਗੇ। ਅੱਜ ਸਾਡੇ CEO ਅਮਨ ਖਟਕੜ ਸਾਹਿਬ ਨੂੰ ਵੀ ਅਸੀਂ ਤੁਹਾਡੇ ਰੂਬਰੂ ਕਰਨ ਜਾ ਰਹੇ ਹਾਂ। ਸਾਡੇ ਦੋਵਾਂ ਵੀਰਾਂ ਦੇ ਵਿਚਕਾਰ ਅਮਨ ਖਟਕੜ ਸਾਹਿਬ ਵੀ ਹੋਣਗੇ। ਉਹ ਹੋਣਗੇ ਕਿਉਂ, ਅੱਜ ਕਿਉਂ ਪ੍ਰੋਗਰਾਮ ਵਿੱਚ ਸ਼ਾਮਿਲ ਕੀਤੇ ਨੇ, ਇਸ ਗੱਲ ਦਾ ਖੁਲਾਸਾ ਅਸੀਂ ਕੁਝ ਪਲਾਂ ਬਾਅਦ ਕਰਾਂਗੇ। ਆਓ ਸਭ ਤੋਂ ਪਹਿਲਾਂ ਰੋਜ਼ਾਨਾ ਦੀ ਤਰ੍ਹਾਂ ਪਰਮਵੀਰ ਬਾਠ ਸਾਹਿਬ ਦਾ ਸਵਾਗਤ ਕਰੀਏ ਅਤੇ ਨਾਲ ਹੀ ਅਮਨ ਖਟਕੜ ਸਾਹਿਬ ਦਾ। ਜੀ ਆਨ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਜੀ, ਸ਼ੁਕਰੀਆ ਜੀ, ਬਹੁਤ ਮਿਹਰਬਾਨੀ। ਸਤਿ ਸ਼੍ਰੀ ਅਕਾਲ ਜੀ ਮੇਰੇ ਵੱਲੋਂ ਵੀ। ਬਾਠ ਸਾਹਿਬ, ਆਪਾਂ ਨੂੰ ਤਾਂ ਇਸ ਗੱਲ ਦਾ ਇਲਮ ਹੈ ਕਿ ਆਪਣੇ ਵਿਚਕਾਰ ਅੱਜ CEO ਆਪਣੇ ਅਮਨ ਖਟਕੜ ਸਾਹਿਬ ਕਿਉਂ ਬੈਠੇ ਆ ਜੀ। ਪਰ ਦਰਸ਼ਕਾਂ ਵਾਸਤੇ ਅਚੰਭਾ ਹੋਣਾ ਕਿ ਕੋਈ ਰੋਜ਼ਾਨਾ ਆਪਾਂ ਇਹ ਖਬਰਾਂ ਪੇਸ਼ ਕਰਦੇ ਹਾਂ, ਗੱਲਬਾਤ ਕਰਦੇ ਹਾਂ, ਪਰ ਇਸ ਪ੍ਰੋਗਰਾਮ ਦੇ ਵਿੱਚ ਅੱਜ ਤੱਕ ਕਦੀ ਆਪਾਂ ਕਿਸੇ ਨੂੰ ਗੈਸਟ ਦੇ ਤੌਰ 'ਤੇ ਲੈ ਕੇ ਨਹੀਂ ਆਏ ਜੀ। ਇਹ ਗੱਲ ਤੁਹਾਡੀ ਠੀਕ ਹੈ। ਅੱਜ ਨਾ ਅਸਲ ਦੇ ਵਿੱਚ ਕੀ ਸੀਗਾ ਕਿ ਇਹ ਹੈਗੇ ਘਰ ਦੇ ਮੁਖੀ ਜੀ। ਉਹ ਕਈ ਵਾਰੀ ਹੁੰਦਾ ਕਿ ਕਹਿਣਾ ਜੀ ਤਰੀਕੇ ਤੂੰ ਜਾਇਆ ਤੂੰ ਜਾਇਆ, ਕਿ ਤਰੀਕੇ ਜਾਣਾ ਤਾਂ ਨਾਲ ਹੀ ਜਾਣਾ ਪੈਣਾ ਕਿਉਂਕਿ ਅੱਜ ਦਰਸ਼ਕਾਂ ਦੀ ਕਚਹਿਰੀ 'ਚ ਤਰੀਕ ਆ। ਹਾਂ, ਅਤੇ ਉਹ ਤਰੀਕ ਦੇ ਵਿੱਚ ਇੱਦਾਂ ਵੀ ਹੁੰਦਾ ਨਾ ਕਿ ਮੰਨ ਲਓ ਜਦੋਂ ਇੱਕ ਖੇਤ ਮੰਨ ਲਓ ਖਰੀਦ ਲਿਆ ਜੀ, ਉਹਦੇ ਵਿੱਚ ਖੇਤੀ ਕਰਨੀ ਹੈ, ਇੱਕ ਤਾਂ ਵਧਾਈਆਂ ਹੁੰਦੀਆਂ, ਦੂਜਾ ਇਹ ਹੁੰਦਾ ਕਿ ਇਹਨੂੰ ਸਾਂਭ ਕੇ ਰੱਖਿਓ, ਇਹ ਖੇਤ ਨੂੰ ਚੰਗੇ ਤਰੀਕੇ ਨੂੰ ਵਾਹਿਓ ਵੀ, ਇਹਦਾ ਵੱਟ ਬੰਨੇ ਦਾ ਧਿਆਨ ਰੱਖਿਓ, ਇਹਦੇ ਵਿੱਚ ਦੇਸੀ ਖਾਦ ਵੀ ਪਾਇਓ, ਇਹਦੇ ਵਿੱਚ ਜੇ ਸਾਗ ਹੋਇਆ ਤਾਂ ਮਾੜਾ ਮੋਟਾ ਹੋਰਨਾਂ ਨੂੰ ਵੀ ਦਿਓ। ਉਹ ਸਾਰੀਆਂ ਗੱਲਾਂ ਬਾਤਾਂ ਇਸੇ ਕਰਕੇ ਮੈਂ ਤਰੀਕੇ ਇਕੱਠੇ ਚੱਲਦੇ ਹਾਂ। ਵਧੀਆ ਕੰਮ ਕੀਤਾ ਕਿਉਂਕਿ ਇਕੱਲੇ ਇਕੱਲਿਆਂ ਤੋਂ ਆਪਾਂ ਤੋਂ ਇਹ ਕੰਮ ਹੋਣਾ ਨਹੀਂ ਸੀ ਜੀ। ਸੋ ਹੁਣ ਖਟਕੜ ਸਾਹਿਬ, ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਮੁੱਚੇ ਦਰਸ਼ਕਾਂ ਵੱਲੋਂ ਮੁਬਾਰਕਬਾਦ ਅਤੇ ਵਧਾਈਆਂ ਕਬੂਲ ਕਰੋ ਜੀ। ਪਹਿਲਾਂ ਤਾਂ ਮੈਂ ਮੇਰੇ ਵੱਲੋਂ ਸਾਰਿਆਂ ਨੂੰ ਵੰਸ ਅਗੇਨ ਸਤਿ ਸ਼੍ਰੀ ਅਕਾਲ ਜੀ। ਬਹੁਤ ਔਖਾ ਕੰਮ ਆ ਵੀ ਦੋ ਮਹਾਰਥੀਆਂ ਦੇ ਵਿੱਚ ਬਹਿਣਾ, ਬਹੁਤ ਔਖਾ ਕੰਮ ਆ। ਬਟ ਅਗੇਨ ਬੈਨੀਪਾਲ ਭਾਜੀ, ਥੈਂਕ ਯੂ ਵੈਰੀ ਮੱਚ ਭਾਈ। ਮੈਨੂੰ ਲੱਗਦਾ ਵੀ ਮੇਰੇ ਨਾਲੋਂ ਜੇ ਤੁਸੀਂ ਹੀ ਦੱਸੋ ਰੀਜ਼ਨ, ਮੈਂ ਸ਼ਬਦਾਂ ਦੇ ਰੀਜ਼ਨ ਮੈਂ ਦੱਸਣਾ, ਮੈਂ ਬਿਲਕੁਲ ਦਰਸ਼ਕਾਂ ਨੂੰ ਮੈਂ ਇਹ ਗੱਲ ਦੱਸਣੀ ਚਾਹੁੰਦਾ ਹੈ, ਬਹੁਤ ਖੁਸ਼ੀ ਨਾਲ ਦੱਸਣੀ ਚਾਹੁੰਦਾ, ਮਾਣ ਨਾਲ ਦੱਸਣੀ ਚਾਹੁੰਦਾ, ਕਿਉਂਕਿ ਬੀਤੇ ਦਿਨੀ ਜਿਸ ਦਿਨ ਅਲਬਰਟਾ ਸੂਬੇ ਦੀ ਅਸੀਂ ਮੇਰਾ ਖਿਆਲ ਹੈ ਸੈਰ ਸਪਾਟੇ 'ਤੇ ਸੀ, ਪ੍ਰੋਗਰਾਮ ਉੱਧਰ ਕਰਦੇ ਫਿਰ ਰਹੇ ਸੀ, ਅਚਨਚੇਤ ਕਿਸੇ ਫੈਮਿਲੀ ਦੇ ਪ੍ਰੋਗਰਾਮ ਕਾਰਨ ਮੈਨੂੰ ਵਾਪਸ ਆਉਣਾ ਪਿਆ, ਪਰ ਉਸ ਦਿਨ ਅਮਨ ਖਟਕੜ ਸਾਹਿਬ ਅਤੇ ਪਰਮਵੀਰ ਬਾਠ ਹੋਰਾਂ ਨੇ ਇੱਕ ਤੁਹਾਡੇ ਨਾਲ ਗੱਲਬਾਤ ਸਾਂਝੀ ਕੀਤੀ ਸੀ ਕਿ ਸਾਡੇ ਪਰਿਵਾਰ ਦਾ ਘੇਰਾ ਵਿਸ਼ਾਲ ਹੁੰਦਾ ਹੁੰਦਾ ਇੱਕ ਤੋਂ ਸ਼ੁਰੂ ਕਰਕੇ ਅਸੀਂ 1 ਮਿਲੀਅਨ ਤੱਕ ਜਾ ਪਹੁੰਚੇ, ਪਰ ਓਫੀਸ਼ਲੀ ਟੋਕਨ ਜਿਹੜਾ ਸਾਨੂੰ 1 ਮਿਲੀਅਨ ਦਾ ਮਿਲਣਾ ਹੈ ਉਹ ਆਪਣੇ ਆਪ ਦੇ ਵਿੱਚ ਇੱਕ ਬਹੁਤ ਵੱਡੀ ਅਤੇ ਅਹਿਮ ਪ੍ਰਾਪਤੀ ਹੈ। ਅੱਜ ਉਹ ਪ੍ਰਾਈਮ ਏਸ਼ੀਆ ਦੇ ਵਿਹੜੇ ਆਇਆ, ਸੋ ਅੱਜ ਅਸੀਂ ਉਹ ਖੁਸ਼ੀ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦੇ ਹਾਂ। ਇਸ ਵਕਤ ਅਸੀਂ ਸਕਰੀਨ 'ਤੇ ਦਿਖਾ ਰਹੇ ਹਾਂ ਕਿ ਪ੍ਰਾਈਮ ਏਸ਼ੀਆ ਨੇ 10 ਲੱਖ ਸਬਸਕ੍ਰਾਈਬਰ ਤੋਂ ਵੱਧ ਆਪਣੇ ਨਾਲ ਜੋੜਨ ਦੇ ਵਿੱਚ ਮਾਣ ਅਤੇ ਖੁਸ਼ੀ ਪ੍ਰਾਪਤ ਕੀਤੀ ਹੈ। ਸਾਡੀ ਸਮੁੱਚੀ ਟੀਮ ਉਸ ਖੁਸ਼ੀ ਦੇ ਪਲਾਂ ਨੂੰ ਇੱਕ ਤਸਵੀਰ ਵਿੱਚ ਕੈਦ ਕਰਨ ਵਿੱਚ ਵੀ ਕਾਮਯਾਬ ਹੋਈ। ਸੋ ਉਹਦੇ ਮੁਤਾਲਕ ਅੱਜ ਅਸੀਂ ਅਮਨ ਖਟਕੜ ਸਾਹਿਬ ਨੂੰ ਤੁਹਾਡੇ ਰੂਬਰੂ ਕਰਨ ਜਾ ਰਿਹਾ। ਖਟਕੜ ਸਾਹਿਬ, ਦੇਖੋ ਇਹ ਤਾਂ ਮੈਂ ਖੁਲਾਸਾ ਕਰ ਦਿੱਤਾ ਕਿਉਂ, ਹਾਂਜੀ, ਹੁਣ ਜਦੋਂ ਆਪਾਂ ਇਸ ਚੈਨਲ ਦੀ ਸ਼ੁਰੂਆਤ ਕੀਤੀ ਸੀ ਮੈਨੂੰ ਪਤਾ ਕਿ ਆਪਾਂ ਉਸ ਵਕਤ 2-4 ਬੰਦੇ ਹੀ ਸੀ। ਬਿਲਕੁਲ ਸਹੀ। ਉਹਨਾਂ ਦਿਨਾਂ ਦੇ ਵਿੱਚ ਹਾਂਜੀ ਆਹ ਜਿਹੜੀ ਮੰਜ਼ਿਲ ਪ੍ਰਾਪਤ ਕਰ ਲਈ ਹੈ, ਹਾਂਜੀ, ਲੱਗਦਾ ਸੀ ਕਿ ਇੰਨੀ ਨੇੜੇ ਹੈ? ਏਮ ਤਾਂ ਸੀਗਾ ਜੀ, ਜੀ ਜੀ, ਬਟ ਪਰ ਲੱਗਦਾ ਨਹੀਂ ਸੀਗਾ ਵੀ ਇੰਨੀ ਜਲਦੀ, ਔਰ ਮੈਂ ਤਾਂ ਇਹੀ ਕਹਾਂਗਾ ਵੀ ਇੰਨਾ ਈਜ਼ੀ ਹੋ ਜਾਊਗਾ। ਮੈਂ ਔਖਾ ਨਹੀਂ ਇਹਨੂੰ ਕਹਾਂਗਾ, ਕਿਉਂਕਿ ਜਦੋਂ ਤੁਹਾਡੇ ਨਾਲ ਤੁਹਾਨੂੰ ਦੇਖਣ ਵਾਲਿਆਂ ਦਾ ਇੱਕ ਨੇੜਤਾ ਇਸ ਤਰ੍ਹਾਂ ਜੁੜਦੀ ਆ ਜਿਸ ਤਰ੍ਹਾਂ ਫੈਮਿਲੀ ਮੈਂਬਰਸ ਦੀ ਹੁੰਦੀ ਆ, ਤਾਂ ਸਾਨੂੰ ਤਾਂ ਪਤਾ ਹੀ ਨਹੀਂ ਲੱਗਿਆ ਵੀ ਕਿੱਦਾਂ ਹੋ ਗਿਆ। ਤੁਹਾਡਾ ਆਪਣਾ ਤੁਹਾਡੇ ਲਈ, ਤੁਹਾਡਾ ਆਪਣਾ ਤੁਹਾਡੇ ਲਈ। ਔਰ ਮੈਂ ਬੈਨੀਪਾਲ ਭਾਜੀ ਇਹ ਵੀ ਦੱਸਦੇ ਹਾਂ ਜੀ, ਜਿੱਦਾਂ ਆਪਾਂ ਪਹਿਲਾਂ ਵੀ ਫੇਸਬੁੱਕ 'ਤੇ ਲਾਈਵ ਹੋ ਕੇ ਵੀ ਦੱਸਿਆ ਸੀਗਾ ਵੀ ਇਹ ਜਿਹੜੇ ਹੁਣ ਇਸ ਵੇਲੇ ਜਿਹੜੀ ਇਹ ਟਰੋਫੀ ਆ, ਇਹ ਟਰੋਫੀ ਮੇਰੀ ਨਹੀਂ, ਇਹ ਤੁਹਾਡੀ ਨਹੀਂ, ਇਹ ਸਾਰੀ ਆਪਣਿਆਂ ਦੀ ਨਹੀਂ, ਇਹ ਇਸ ਵੇਲੇ ਜਿਹੜੀ ਟਰੋਫੀ ਆ, ਇਹ ਟਰੋਫੀ 10 ਲੱਖ ਮੇਰੇ ਖਿਆਲ 30,000 ਪਲੱਸ ਜਿਹੜੇ ਆਪਣੇ ਫੈਮਿਲੀ ਮੈਂਬਰ ਹੋ ਚੁੱਕੇ ਵਾ, ਜਿਸ ਵੀ ਬੰਦੇ ਨੇ ਸਬਸਕ੍ਰਾਈਬ ਦਾ ਬਟਨ ਦੱਬਿਆ ਨਾ, ਇਹ ਟਰੋਫੀ ਉਹਦੀ ਆ। ਨਾਲੇ ਇਹਦੇ ਨਾਲ ਮੈਨੂੰ ਇੱਕ ਹੋਰ ਵੀ ਲੱਗਦਾ, ਮੈਨੂੰ ਬਾਠ ਸਾਹਿਬ ਜੇ ਮੈਂ ਗਲਤ ਹੋਇਆ ਕਰੈਕਟ ਕਿਸੇ ਵੇਲੇ ਵੀ ਕਰ ਦਿਓ, ਕਿ ਸਾਡੀ ਜ਼ਿੰਮੇਵਾਰੀ ਜਿਸ ਦਿਨ ਅਸੀਂ ਸ਼ੁਰੂ ਕੀਤਾ ਸੀ ਉਹਦੇ ਨਾਲੋਂ 10 ਲੱਖ ਗੁਣਾ ਵਧੀਆ ਵੱਧ ਗਏ ਜੀ।
ਨਹੀਂ ਇਹ ਗੱਲ ਤਾਂ ਬੈਨੀਪਾਲ ਸਾਹਿਬ ਤੁਹਾਡੀ ਬਿਲਕੁਲ ਕਲੀਅਰ ਆ ਕਿਉਂਕਿ ਹੁੰਦਾ ਨਾ ਕਿ ਜਦੋਂ ਬੰਦੇ ਨੂੰ ਕਹੀਏ ਕਿ ਭਾਈ ਖੰਡ ਲੈਣ ਜਾਣਾ ਆ 30 ਰੁਪਏ ਲਓ ਤੇ ਕਿਲੋ ਖੰਡ ਲੈ ਉਹ ਨਾਲ ਇਹ ਵੀ ਕਹਿੰਦਾ ਕਿ ਸਾਂਭ ਕੇ ਲਿਆਉਣੀ ਹੈ ਇਹ ਡੁੱਲੇ ਨਾਲ ਲਫਾਫਾ ਜਿਹੜਾ ਚੰਗੇ ਤਰੀਕੇ ਉੱਪਰੋਂ ਵੀ ਫੜਨਾ ਤੇ ਥੱਲਿਓਂ ਵੀ ਫੜਨਾ ਹੁਣ ਅਮਨ ਖਟਕੜ ਹੋਰਾਂ ਨੂੰ ਤਰੀਕੇ ਲਿਆਉਣ ਦਾ ਜਾਨੀ ਮਕਸਦ ਸਾਡਾ ਇਹ ਸੀ ਕਿ ਭਲਕ ਨੂੰ ਇਲੈਕਸ਼ਨਾਂ ਵੀ ਆਉਣੀਆਂ ਭਲਕ ਨੂੰ ਬਹੁਤ ਕੁਛ ਹੋਣਾ ਭਲਕ ਨੂੰ ਬਹੁਤ ਸਾਰੇ ਦਬਾਅ ਪੈਣੇ ਆ ਭਲਕ ਨੂੰ ਬਹੁਤ ਕੁਛ ਸਾਰਾ ਕੁਝ ਹੋਣਾ ਹੈ ਅੱਜ ਅਸੀਂ ਤੁਹਾਡੇ ਤੋਂ ਇਹ ਵੀ ਭਰੋਸਾ ਲੈਣਾ ਕਿ ਜਿੱਦਾਂ ਸਾਨੂੰ ਪਹਿਲੀਆਂ ਖੁੱਲ੍ਹਾਂ ਦਿੱਤੀਆਂ ਸੀ ਕਿ ਭਾਈ ਸਹੀ ਕੰਮ ਕਰਨਾ ਇਮਾਨਦਾਰੀ ਨਾਲ ਕੰਮ ਕਰਨਾ ਇੱਕ ਪਾਸੜ ਕੰਮ ਨਹੀਂ ਕਰਨਾ ਬਾਕੀ ਜਿੱਦਾਂ ਮਰਜ਼ੀ ਕਰੋ ਉਸੇ ਤਰੀਕੇ ਦੀਆਂ ਖੁੱਲ੍ਹਾਂ ਜਿਹੜੀਆਂ ਜਾਂਦੀਆਂ ਵੀ ਰਹਿਣ ਕਿਉਂਕਿ ਭਰੋਸਾ ਅਤੇ ਵਿਸ਼ਵਾਸ 10 ਲੱਖ ਲੋਕ ਬਹੁਤ ਹੁੰਦੇ ਆ ਪਿੰਡ ਦੀ ਪੰਚੀ ਨਹੀਂ ਜਿੱਤ ਹੁੰਦੀ ਜੇ ਆਮ ਕੋਸ਼ਿਸ਼ ਕਰੀਏ ਤਾਂ ਉਹ ਭਰੋਸਾ ਦਿਓ ਜੀ ਅੱਜ ਹਾਂਜੀ ਇੱਕ ਮੈਂ ਇੱਥੇ ਦੱਸਦੇ ਹਾਂ ਜੀ ਜਿਹੜੇ ਟੀਵੀ 'ਤੇ ਦੇਖ ਰਹੇ ਨਾ ਸ਼ਾਇਦ ਉਹਨਾਂ ਨੂੰ ਪਤਾ ਲੱਗ ਗਿਆ ਹੋਊਗਾ ਵੀ ਯੂਟਿਊਬ ਸਬਸਕ੍ਰਾਈਬਰ ਦੀ ਆਪਾਂ ਗੱਲ ਕਰਦੇ ਹਾਂ ਵੀ ਇੰਨੇ ਲੋਕਾਂ ਨੇ ਆਪਾਂ ਨੂੰ ਸਬਸਕ੍ਰਾਈਬ ਕੀਤਾ ਆ ਦੇਖਣ ਵਾਲੇ ਤਾਂ ਹੋਰ ਵੀ ਬਹੁਤ ਹੋਣਗੇ ਪਰ ਜਿਹਨੇ ਸਬਸਕ੍ਰਾਈਬ ਕੀਤਾ ਆ ਵੀ ਜਦੋਂ ਅਸੀਂ ਕੁਛ ਵੀ ਪਾਉਂਦੇ ਹਾਂ ਜੇ ਉਹਨੇ ਨੋਟੀਫਿਕੇਸ਼ਨ ਦਾ ਵੀ 10 ਲੱਖ ਲੋਕਾਂ ਕੋਲ ਜਾਂਦੀ ਆ ਉਸੇ ਸੈਕਿੰਡ ਜਾਂਦੀ ਆ ਸੋ ਐਂਡ ਬਾਕੀ ਜਿਹੜੀ ਵਟਸਐਪ ਭਰੋਸੇ ਦੀ ਗੱਲ ਕਰਦੇ ਹਾਂ ਵੀ ਸਾਨੂੰ ਮੇਰੇ ਖਿਆਲ ਸਾਡਾ ਕਰੈਕਟਰ ਸਰਟੀਫਿਕੇਟ ਹੀ ਇਹ ਲੋਕਾਂ ਦਾ ਸਾਥ ਜੀ ਠੀਕ ਹੈ ਨਾ ਔਰ ਸਾਡੀ ਤਾਕਤ ਹੀ ਲੋਕਾਂ ਦਾ ਵਿਸ਼ਵਾਸ ਆ ਸੋ ਅਸੀਂ ਇਹਦੇ ਨਾਲ ਤਾਂ ਵਿਸ਼ਵਾਸਘਾਤ ਕਰੀ ਨਹੀਂ ਸਕਦੇ ਨਹੀਂ ਬਿਲਕੁਲ ਐਂਡ ਅਸੀਂ ਨਾਲੇ ਉਸ ਵੇਲੇ ਨਹੀਂ ਕੀਤਾ ਜਦੋਂ ਮਤਲਬ ਬਿਗਿਨਿੰਗ ਦੇ ਵਿੱਚ ਬਹੁਤ ਤੰਗੀਆਂ ਤੋਂ ਜਦੋਂ ਬਹੁਤ ਜ਼ਰੂਰਤ ਸੀ ਜ਼ਰੂਰਤ ਸੀਗੀ ਉਸ ਵੇਲੇ ਵੀ ਸੀਗਾ ਵੀ ਇਹਨੇ ਲੱਗੇ ਰਹਿੰਦੇ ਹਾਂ ਜੀ ਸਾਨੂੰ ਭਲਾ ਮੰਜ਼ਿਲ 'ਤੇ ਪਹੁੰਚਾਂਗੇ ਪਹੁੰਚਾਂਗੇ ਔਰ ਸਾਡੀ ਐਕਚੁਲੀ ਸਟਰੈਂਥ ਹੀ ਇਹ ਆ ਸਾਡੇ ਕੋਲ ਮੈਂ ਅਗੇਨ ਹਮੇਸ਼ਾ ਹੀ ਗੱਲ ਕਰਦਾ ਹੁੰਦਾ ਦੂਸਰੇ ਚੈਨਲਾਂ ਵਾਂਗ ਜਿਹੜੇ ਸਰਕਾਰੀ ਜਾਂ ਵੱਡੇ ਚੈਨਲ ਹੈਗੇ ਆ ਉਨੇ ਰਿਸੋਰਸਿਸ ਥੋੜੀ ਹੈਗੇ ਸਾਡੇ ਕੋਲ ਪਰ ਜਿਹੜੀ ਚੀਜ਼ ਸਾਡੇ ਕੋਲ ਉਹਨਾਂ ਕੋਈ ਨਹੀਂ ਕੋਈ ਨਹੀਂ ਹੈਗੀ ਸੋ ਅਸਲੀ ਅੱਜ ਤਾਕਤ ਇਹ ਫੈਮਿਲੀ ਮੈਂਬਰਸ ਦੀ ਆ ਤੇ ਆਪਾਂ ਕੁਛ ਵੀ ਪਾਉਂਦੇ ਹਾਂ ਤਾਂ ਉਹ ਲੱਖਾਂ ਲੋਕਾਂ ਦਾ ਇੰਨਾ ਪਿਆਰ ਮਿਲਦਾ ਅਮਨ ਭਾਜੀ ਇੱਕ ਗੱਲ ਹੋਰ ਮੈਂ ਇਹ ਵੀ ਚਾਹੁੰਦਾ ਕਿ ਉਹਨਾਂ ਦਾ ਵੀ ਧੰਨਵਾਦ ਕਰ ਦਈਏ ਜਿਹੜੇ ਟੀਵੀ 'ਤੇ ਬੈਠ ਕੇ ਦੇਖਦੇ ਆ ਕਿਉਂਕਿ ਬਹੁਤ ਸਾਡੇ ਪੁਰਾਣੇ ਬਜ਼ੁਰਗ ਨੇ ਜਾਂ ਹੋਰ ਵੱਖ ਵੱਖ ਢੰਗ ਤਰੀਕੇ ਨੇ ਅਸੀਂ ਉਹਨਾਂ ਤੱਕ ਵੀ ਪਹੁੰਚਦੇ ਹਾਂ ਇਹ ਤਾਂ ਯੂਟਿਊਬ ਦਾ ਸਾਡੇ ਕੋਲ ਇੱਕ ਨੰਬਰ ਆ ਗਿਆ ਇਹਦੇ ਤੋਂ ਬਹੁਤ ਗੁਣਾ ਵੱਧ ਲੋਕ ਨੇ ਜਿਹੜੇ ਅਸੀਂ ਜਿਹਨਾਂ ਤੱਕ ਪਹੁੰਚਦੇ ਹਾਂ ਅਤੇ ਤੁਸੀਂ ਸਾਡੇ 'ਚ ਭਰੋਸਾ ਜਿਹੜਾ ਜਿਤਾਉਂਦੇ ਹੋ ਉਹਦਾ ਵੀ ਧੰਨਵਾਦ ਕਰੋ ਜੀ ਵਾਟ ਸਾਹਿਬ ਜੀ ਇਹ 10 ਲੱਖ ਅਤੇ 30,000 ਲੋਕਾਂ ਕੋਲ ਤਾਂ ਸੰਭਵ ਹੈ ਕਿ ਉਹਨਾਂ ਨੇ ਸਬਸਕ੍ਰਾਈਬ ਕੀਤਾ ਜਾਣਾ ਹੀ ਹੈ ਜੀ ਜਿਹੜੇ ਯੂਟਿਊਬ 'ਤੇ ਵੀ ਸਾਨੂੰ ਦੇਖਦੇ ਆ ਇਹ ਜ਼ਰੂਰੀ ਨਹੀਂ ਕਿ ਉਹਨਾਂ ਨੇ ਸਬਸਕ੍ਰਾਈਬ ਵੀ ਕੀਤਾ ਹੋਵੇ ਜੀ ਉਹ ਗਿਣਤੀ ਆਪਾਂ ਮੈਨੂੰ ਲੱਗਦਾ ਵੀ ਗਿਣਤੀ ਦੀਆਂ ਗਿਣਤੀ ਮਿਣਤ 'ਚ ਨਹੀਂ ਆਉਂਦੇ ਜਿਹੜੇ ਟੈਲੀਵਿਜ਼ਨ ਵਾਲੀ ਗੱਲ ਕੀਤੀ ਆ ਉਹ ਤਾਂ ਇਹ ਤੋਂ ਕਿਤੇ ਵੱਖਰੇ ਨੇ ਮੈਂ ਬੈਨੀਪਾਲ ਭਾਜੀ ਜਿਹੜੀ ਤੁਸੀਂ ਇਹ ਗੱਲ ਬਹੁਤ ਵਧੀਆ ਕੀਤੀ ਜਿਹੜੇ ਸਾਨੂੰ ਦੇਖਣ ਵਾਲੇ ਨੇ ਕਿਉਂਕਿ ਮੇਰੇ ਕੋਲ ਪਿੱਛੇ ਨਾ ਪੂਰਾ ਡਾਟਾ ਆ ਜਾਂਦਾ ਆ ਸੋ ਜੇ 10 ਲੱਖ 30,000 ਬੰਦਾ ਸਾਨੂੰ ਜਿਹਨੇ ਸਬਸਕ੍ਰਾਈਬ ਕੀਤਾ ਆ ਉਹ ਹੈਗਾ ਜੀ ਅਬਾਊਟ 40 something ਮਤਲਬ 50 ਤੋਂ ਘੱਟ ਵਾ ਜਿਹਨੇ ਸਬਸਕ੍ਰਾਈਬ ਕੀਤਾ ਆ ਸੋ ਸਾਨੂੰ ਜਿਹੜੇ ਬੰਦੇ ਦੇਖਦੇ ਆ ਜਿਹੜੇ ਯੂਟਿਊਬ 'ਤੇ ਦੇਖਦੇ ਆ ਉਹ 20 ਲੱਖ ਪਲੱਸ ਬੰਦੇ ਹੈਗੇ ਜਿਹੜੇ ਰੋਜ਼ ਜਾਂ ਰੋਜ਼ਾਨਾ ਇੱਕ ਅੱਧਾ ਦਿਨ ਦਾ ਨਾਗਾ ਪਾ ਕੇ ਆਉਂਦੇ ਆ ਅੱਜ ਉਹਨਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਤੁਸੀਂ ਜੇ ਨਹੀਂ ਸਬਸਕ੍ਰਾਈਬ ਕੀਤਾ ਤਾਂ ਕਰ ਲਓ ਵੀ ਅੱਜ ਤੋਂ ਬਾਅਦ ਜਿਸ ਵੇਲੇ ਜਾਵਾਂਗੇ ਇੱਕ ਤਰ੍ਹਾਂ ਤੁਹਾਡੇ ਵੱਲੋਂ ਇੱਕ ਸ਼ਾਬਾਸ਼ ਜੀ ਮੇਰਾ ਵਟਸਐਪ ਇਹ ਹੈ ਕਿ ਉਹ ਇਹ ਨਹੀਂ ਕਿ ਉਹ ਸਬਸਕ੍ਰਾਈਬ ਕਰਨਾ ਨਹੀਂ ਚਾਹੁੰਦੇ ਕਈ ਵਾਰੀ ਉਹਨਾਂ ਨੂੰ ਪਤਾ ਹੀ ਨਹੀਂ ਹੁੰਦਾ ਕਿ ਸਬਸਕ੍ਰਾਈਬ ਵੀ ਕੀਤਾ ਜਾ ਸਕਦਾ ਉਹ ਪ੍ਰਾਈਮੇਸ਼ੀਆ ਪਾਉਂਦੇ ਨੇ ਰੋਜ਼ਾਨਾ ਪ੍ਰੋਗਰਾਮ ਵੀ ਦੇਖਦੇ ਆ ਪਰ ਉਹਨਾਂ ਨੂੰ ਇਹ ਨਹੀਂ ਪਤਾ ਕਿ ਫਿਰ ਸਾਨੂੰ ਉਹ ਲੱਭਣ ਦੀ ਲੋੜ ਨਹੀਂ ਪੈਣੀ ਫਿਰ ਉਹ ਘੰਟੀ ਟੰਨ ਦੇਣੇ ਜਦੇ ਹੋ ਜਾ ਕਰਨ ਉਹਨੂੰ ਪਤਾ ਲੱਗ ਜਾ ਰਿਹਾ ਕੁਛ ਨਵਾਂ ਆ ਗਿਆ ਇੱਕ ਨਾਲੇ ਉਹ ਯੂਟਿਊਬ ਦੇ ਵਿੱਚ ਲੌਗਇਨ ਕਰਨਾ ਪੈਣਾ ਹਾਂ ਮੋਸਟਲੀ ਕਹਿੰਦੇ ਇਹਨਾਂ ਕੋਲ ਯੂਟਿਊਬ ਦਾ ਲਿੰਕ ਤਾਂ ਹੁੰਦਾ ਪਰ ਲੌਗਇਨ ਨਹੀਂ ਹੁੰਦੀ ਸੋ ਅਗੇਨ ਮੈਂ ਜ਼ਿਆਦਾ ਟਾਈਮ ਨਹੀਂ ਤੁਹਾਡਾ ਲੈਣਾ ਅਸੀਂ ਤੇ ਤੁਹਾਨੂੰ ਜਾਣ ਨਹੀਂ ਦੇਣਾ ਜਦ ਤੱਕ ਤਰੀਕ ਨਹੀਂ ਪੈਂਦੀ ਜਦ ਤੱਕ ਜੱਜ ਸਾਹਿਬ ਨਹੀਂ ਕਹਿੰਦੇ ਮੈਂ ਇਦਾਂ ਕਰਦਾ ਵਟਸਐਪ ਆ ਹੈਗੇ ਆਪਣੀ ਟੀਮ ਸਾਰੀ ਆ ਹੈਗੇ ਆਪਣੇ ਮੈਂਬਰ ਸਾਰੇ ਭਾਈ ਇਹ ਦੱਸ ਦਿਓ ਕਿ ਆ ਬੈਠੇ ਨੇ ਅਮਨ ਖਟਕੜ ਸਾਹਿਬ ਆ ਬੈਠੇ ਨੇ ਪਰਮਵੀਰ ਬਾਠ ਜੀ ਅਸੀਂ ਤਾਂ ਬਹਿਣਾ ਹੀ ਹੁੰਦਾ ਰੋਜ਼ਾਨਾ ਇਹ ਕਿੰਨੀ ਕੁ ਦੇਰ ਮਿੰਟ 2 ਮਿੰਟ 10 ਮਿੰਟ ਪੂਰਾ ਸਮਾਂ ਜਾਂ ਇਹਨਾਂ ਨੂੰ ਆਗਿਆ ਦੇ ਦਈਏ ਲਿਖ ਦਿਓ ਅਸੀਂ ਉਸਨੇ ਕਰ ਲਾਂਗੇ ਸਿਆਣੇ ਬੰਦੇ ਦਾ ਆਸਰਾ ਬਹੁਤ ਹੁੰਦਾ ਜੀ ਅੱਛਾ ਖੜਕੇ ਸਾਹਿਬ ਇੱਕ ਗੱਲ ਹੋਰ ਇੱਥੇ ਜਿਹੜੀ ਤੁਹਾਡੇ ਨਾਲ ਹੁਣ ਜ਼ਰੂਰ ਕਰ ਲਈ ਹੈ ਕਿਉਂਕਿ ਇੱਕ ਤਾਂ ਮੈਂ ਦੇਖ ਸੋਚ ਰਿਹਾ ਸੀ ਕਿ ਜਿਹੜੀ ਟੀਮ ਆ ਕੋਈ ਪਰਦੇ ਦੇ ਮੂਹਰੇ ਅਸੀਂ ਹਾਂ ਪਿੱਛੇ ਕੋਈ ਹੈ ਨਾ ਸਾਰੀ ਟੀਮ ਭਾਵੇਂ ਦੁਨੀਆ ਦੇ ਵੱਖ ਵੱਖ ਹਿੱਸਿਆਂ 'ਚ ਬੈਠੀ ਪਰ ਦਰਸ਼ਕਾਂ ਦਾ ਦੇਖੋ ਕਿੱਡਾ ਯੋਗਦਾਨ ਹੈ ਕੋਈ ਗੱਲ ਹੋਵੇ ਸਭ ਤੋਂ ਪਹਿਲਾਂ ਤੁਸੀਂ ਨਹੀਂ ਕੀਤੀ ਬਈ ਆਹ ਮੁੱਦਾ ਜਿਹੜਾ ਤੁਸੀਂ ਚੱਕਿਆ ਕਿਉਂ ਨਹੀਂ ਬਈ ਇਹ ਮੁੱਦਾ ਤੁਹਾਡੇ ਚੱਕਣ ਵਾਲਾ ਸੀ ਜਾਣੀ ਉਹਨਾਂ ਨੂੰ ਐਂ ਲੱਗਦਾ ਸੀ ਕਿ ਲੱਗਦਾ ਹੈ ਅਜੇ ਵੀ ਕਿ ਪ੍ਰਾਈਮੇਸ਼ਿਆ ਟੀਵੀ ਸਭ ਚੀਜ਼ਾਂ ਜਿਹੜੀਆਂ ਨੇ ਉਹ ਪ੍ਰਮੁੱਖਤਾ ਦੇ ਨਾਲ ਉਭਾਰੇ ਜਿਹੜੀਆਂ ਆਮ ਮਨੁੱਖ ਦੇ ਨਾਲ ਸੰਬੰਧ ਰੱਖਦੀਆਂ ਅਤੇ ਤੁਹਾਡੇ ਲਈ ਇਸ ਗੱਲ ਦੇ ਲਈ ਵੀ ਅਸੀਂ ਤੁਹਾਡੇ ਧੰਨਵਾਦੀ ਹਾਂ ਵਧਾਈ ਦੇ ਪਾਤਰ ਹੋ ਤੁਸੀਂ ਕਿ ਤੁਸੀਂ ਹਰ ਛੋਟੀ ਤੋਂ ਵੱਡੀ ਚੀਜ਼ ਜਿਹੜੀ ਆ ਸਾਡੇ ਸਾਹਮਣੇ ਲੈ ਕੇ ਆਉਂਦੇ ਹੋ ਜਿਹਦੇ ਨਾਲ ਕਿ ਸਾਨੂੰ ਹੋਰ ਉਤਸ਼ਾਹ ਮਿਲਦਾ ਕਿ ਭਾਈ ਆ ਕਰੀਏ ਜ਼ਰੂਰ ਆ ਜਿਹੜੀ ਤੁਸੀਂ ਗੱਲ ਕੀਤੀ ਹੈ ਨਾ ਪਹਿਲਾਂ ਕਈ ਵਾਰੀ ਅਵੇਸਲੇ ਹੋ ਜਾਂਦੇ ਘੱਟ ਪੜ੍ਹੀਦਾ ਸੀ ਹੁਣ ਮੈਨੂੰ ਇਹ ਲੱਗਦਾ ਕਿ ਜੇਕਰ ਇਮੀਗ੍ਰੇਸ਼ਨ ਕੰਸਲਟੈਂਟ ਸ਼ਾਇਦ ਉਹਨਾਂ ਨਾਲ ਜਾਣਦਾ ਹੋਵੇ
ਕਿਉਂਕਿ ਸਵਾਲ ਆਉਣ ਲੱਗ ਜਾਣਗੇ ਤੁਸੀਂ ਆਹ ਦੱਸਿਓ ਜੀ, ਫਿਰ ਉਹ ਸੋਚੀਦਾ ਕਿ ਆਪਾਂ ਜਿਹੜੀ ਚੀਜ਼ ਔਥੈਂਟਿਕ ਹੀ ਦੱਸਣੀ ਹੈ, ਉਹਦੇ ਬਾਬਤ ਭਾਵੇਂ ਪੰਜ ਸੱਤ ਬੰਦਿਆਂ ਨਾਲ ਗੱਲ ਕਰਨੀ ਪਵੇ, ਭਾਵੇਂ ਜਿਹੜੀ ਇਹਨਾਂ ਦੀ ਕੈਨੇਡਾ ਗੌਰਮੈਂਟ ਦੀ ਵੈਬਸਾਈਟ ਜਾ ਕੇ ਉਹ ਕਈ ਵਾਰੀ ਪੜ੍ਹਨੀ ਪੈਂਦੀ ਆ ਕਿ ਯਾਰ ਆਪਾਂ ਕਿਤੇ ਗਲਤ ਇਨਫੋਰਮੇਸ਼ਨ ਕਿਸੇ ਨੂੰ ਫੀਡ ਨਾ ਕਰ ਦਈਏ। ਮੈਨੂੰ ਲੱਗਦਾ ਜਿਹੜੀ ਤੁਸੀਂ ਗੱਲ ਕੀਤੀ ਆ ਕਿ ਉਹਨਾਂ ਨੂੰ ਇਹ ਹੁੰਦਾ ਕਿ ਜੇ ਇਹਨਾਂ ਨੂੰ ਇਮੀਗ੍ਰੇਸ਼ਨ ਬਾਬਤ ਪੁੱਛਦੇ ਉਹ ਵੀ ਇਹਨਾਂ ਨੂੰ ਪਤਾ ਜੀ, ਫਲਾਈਟ ਕਦੋਂ ਕਿੱਥੇ ਚੱਲ ਕੇ ਰੁਕਣੀ ਆ ਉਹ ਵੀ ਇਹਨਾਂ ਨੂੰ ਪਤਾ ਕਿ ਲਗਭਗ ਇਹ ਸਾਰੇ ਜਾਣੀ ਜਾਣਦੇ ਹੋ। ਮੈਨੂੰ ਲੱਗਦਾ ਕਿ ਸਾਡੀ ਜ਼ਿੰਮੇਵਾਰੀ ਜਦੋਂ ਤੁਸੀਂ ਸਾਡੇ 'ਤੇ ਪਾ ਦਿੰਦੇ ਹੋ ਉਹਦੇ ਨਾਲ ਸਾਨੂੰ ਥੋੜ੍ਹਾ ਜਿਹਾ ਹੋਰ ਜਾਗਰੂਕ ਕਰ ਦਿੰਦੇ ਹੋ ਕਿ ਭਾਈ ਤੁਹਾਨੂੰ ਇਸ ਗੱਲ ਦੀ ਵੀ ਜਾਣਕਾਰੀ ਪ੍ਰਾਪਤ ਕਰਕੇ ਦੱਸਣੀ ਪਊਗੀ। ਬਿਲਕੁਲ ਬੈਨੀਪਾਲ ਸਾਹਿਬ, ਦੇਖੋ ਮੈਂ ਸੋਚਦਾ ਸੀ ਕਿ ਇੱਥੇ ਇੱਦਾਂ ਤਾਂ ਕੋਈ ਹੈ ਹੀ ਨਹੀਂ ਕਿ ਆਹ ਬੰਦਾ ਇੱਥੇ ਕੰਮ ਕਰਦਾ ਜਾਂ ਨਹੀਂ ਕਰਦਾ। ਹੁਣ ਰੌਲਾ ਇਹ ਹੈ ਕਿ ਅੱਜ ਸਵੇਰੇ ਜਦੋਂ ਆਪਾਂ ਪ੍ਰਾਈਮ ਸਵੇਰ ਪ੍ਰੋਗਰਾਮ ਕੀਤਾ ਤੇ ਪੰਨੂ ਸਾਹਿਬ ਉਸ ਵੇਲੇ ਨਹੀਂ ਆਉਂਦੇ, ਉਹਨਾਂ ਦਾ 15 ਮਿੰਟ ਪਹਿਲਾਂ ਫੋਨ ਆਇਆ ਕਿ ਭਾਈ ਆਪਾਂ ਤਿਆਰ ਹਾਂ। ਸਭ ਤੋਂ ਪਹਿਲਾਂ ਆਪਾਂ ਇਹ ਖਬਰ ਜਿਹੜੀ ਦਰਸ਼ਕਾਂ ਦੇ ਨਾਲ ਸਾਂਝੀ ਕਰਨੀ ਆ, ਇਹ ਬਹੁਤ ਵੱਡਾ ਮਾਣ ਹੁੰਦਾ ਕਿ ਭਾਈ ਕੋਈ ਵੀ ਬੰਦਾ ਇੱਦਾਂ ਨਹੀਂ ਹੈ ਕਿ ਆਪਾਂ ਡਿਊਟੀ ਕਰਨੀ ਆ ਜਾਂ ਉਸੇ ਟਾਈਮ ਦੇ ਉੱਤੇ ਪ੍ਰੋਗਰਾਮ ਦੇਣਾ। ਕੋਵਿਡ ਸੀਗਾ, ਇੱਥੇ 7-7 ਘੰਟੇ ਵੀ ਕੰਮ ਚੱਲਿਆ, 8-8 ਘੰਟੇ ਵੀ ਕੰਮ ਚੱਲਿਆ, 7 ਦਿਨ। ਅਤੇ ਮੈਂ ਇਹ ਵੀ ਦੱਸਦਿਆਂ ਆ ਜਿਹੜੀ ਤੁਸੀਂ ਪਹਿਲਾਂ ਗੱਲ ਕਰ ਰਹੇ ਸੀ ਕਿ ਅਸੀਂ ਮੰਨ ਲਓ ਵਾਰਡ ਸਾਹਿਬ ਆ ਗਏ, ਮੈਂ ਆ ਗਿਆ, ਸੰਧਾਲੀਆ ਸਾਹਿਬ ਆ ਗਏ, ਟਹਿਣਾ ਸਾਹਿਬ ਆ ਗਏ, ਹਰਮਨ ਆ ਗਏ, ਅਵਨੀਤ ਤੇਜਾ ਜੀ, ਨਿਤਿਨ ਚੋਪੜਾ ਜੀ, ਪੰਨੂ ਸਾਹਿਬ ਅਤੇ ਹੋਰ ਵੀ ਆਪਣੇ ਕਈ ਅਹਿਮ ਮੈਂਬਰ ਨੇ ਜਿਹੜੇ ਤੁਹਾਨੂੰ ਪਰਦੇ 'ਤੇ ਦਿਖਦੇ ਆ, ਪਰ ਬਹੁਤ ਸਾਰੇ ਉਹ ਨੇ ਜੇ ਉਹ ਨਾ ਹੋਣ ਤਾਂ ਅਸੀਂ ਕੁਛ ਵੀ ਨਹੀਂ ਜੀ। ਅਤੇ ਅਗਲੀ ਗੱਲ ਜਦੋਂ ਪੈਂਡੈਮਿਕ ਦੇ ਦਿਨਾਂ ਦੀ ਗੱਲ ਕੀਤੀ ਆ, ਮੈਂ ਰੋਮੀ ਹੋਰਾਂ ਦਾ ਜ਼ਿਕਰ ਜ਼ਰੂਰ ਕਰਨਾ ਚਾਹੁੰਦਾ। ਅਸੀਂ ਇੱਥੇ ਆਉਂਦੇ ਸੀ, ਮੈਂ ਸੀ, ਬਾਠ ਸਾਹਿਬ ਸੀ, ਜਸ਼ਨ ਅਤੇ ਅਵਨੀਤ ਤੇਜਾ। ਅਮਨ ਖਟਕੜ ਸਾਹਿਬ ਨੂੰ ਮੈਂ ਇਸ ਕਰਕੇ ਨਹੀਂ ਕਹਿੰਦਾ ਕਿਉਂਕਿ ਇਹਨਾਂ ਨੇ ਤਾਂ ਆਉਣਾ ਹੀ ਹੈ, ਇਹਨਾਂ ਨੇ ਤਾਂ ਆਉਣਾ ਹੀ ਆ, ਪਰ ਉਹ ਅਸੀਂ ਇੱਥੇ 10 ਵਜੇ ਤੱਕ ਪਹਿਲਾਂ ਪ੍ਰਾਈਮ ਸਵੇਰ ਕਰਨਾ। ਉਹਦੇ ਤੋਂ ਬਾਅਦ ਸਾਨੂੰ ਨਹੀਂ ਸੀ ਪਤਾ ਹੁੰਦਾ ਕਿ ਕਿਹੜੇ ਵੇਲੇ ਸਾਨੂੰ ਦੁਬਾਰਾ ਫਿਰ ਇਸ ਟੇਬਲ 'ਤੇ ਬੈਠਣਾ ਪੈ ਜਾਣਾ ਅਤੇ ਕਿੰਨੀ ਦੇਰ ਬੈਠਣਾ ਪੈ ਜਾਣਾ। ਨਾ ਤਾਂ ਉਹਨਾਂ ਦਿਨਾਂ 'ਚ ਅਸੀਂ ਮਹਿਮਾਨ ਸੱਦ ਸਕਦੇ ਸੀ ਜੀ, ਕਿਉਂਕਿ ਸਭ ਕੁਝ ਬੰਦ ਕੀਤਾ ਸੀ। ਪਰ ਤੁਸੀਂ ਦੇਖੋ ਉਹਨਾਂ ਨੇ ਕਈ ਤਰ੍ਹਾਂ ਦੇ ਉਹ ਖਾਣੇ ਜਿਹੜੇ ਜ਼ਿੰਦਗੀ 'ਚ ਕਦੇ ਖਾਧੇ ਨਹੀਂ ਸੀ, ਵਿਅੰਜਨ ਵੀ ਉਹ ਮੈਨੂੰ ਲੱਗਦਾ ਕਿ ਆਪਣੇ ਆਪ ਦੇ ਵਿੱਚ ਕਿਉਂਕਿ ਪਰਿਵਾਰ ਦੀ ਤਰ੍ਹਾਂ ਸੀ। ਹਾਲਾਂਕਿ ਬਾਕੀਆਂ ਨੂੰ ਮੈਂ ਦੱਸਣਾ ਨਹੀਂ ਬਾਕੀ ਕੀ ਖਾਂਦੇ ਨੇ, ਮੈਂ ਪਿਓਰ ਵੈਜੀਟੇਰੀਅਨ ਸੀ, ਉਹਨਾਂ ਦਾ ਕੰਮ ਮੇਰੇ ਕਰਕੇ ਇੰਨਾ ਵਧਿਆ ਹੋਇਆ ਸੀ ਜੀ ਕਿ ਉਹਨਾਂ ਨੂੰ ਦੋ ਖਾਣੇ ਬਣਾਉਣੇ ਪੈਂਦੇ ਹੋਣਗੇ। ਮੈਨੂੰ ਲੱਗਦਾ ਕਿ ਸ਼ਾਇਦ ਉਹ ਆਪਣੇ ਘਰ 'ਚ ਇੰਨੇ ਕਦੇ ਬਣਾਉਂਦੇ ਨਾ ਹੋਣ। ਨਹੀਂ, ਮੈਨੂੰ ਤਾਂ ਇਹ ਵੀ ਲੱਗਦਾ ਸੀ ਕਿ ਜੇ ਉਹਨੇ ਦਿਨ, ਕਿਉਂਕਿ ਬਾਕੀ ਵੀ ਜਿੱਥੇ ਜਾਂਦੇ ਬਹੁਤ ਜ਼ਿਆਦਾ ਉਹ ਜਣੀ ਹਾਂ ਪੱਖੀ ਉਤਸ਼ਾਹ ਦਿੰਦੇ ਆ, ਪਰ ਮੇਰੀ ਤਾਂ ਸਿਹਤ ਹੀ ਡਾਊਨ ਹੋ ਜਾਣੀ ਜੀ ਨਾਲ। ਮੇਰੇ ਲਈ ਕੀ ਹੁਕਮ ਆ ਦੱਸੋ, ਨਹੀਂ ਪੜ੍ਹ ਕੇ ਦੱਸੋ ਜੀ, ਪੜ੍ਹ ਕੇ ਦੱਸੋ। ਮੈਂ ਚੱਕ ਲਿਆ ਜੀ, ਉਦੋਂ ਤੱਕ ਮੈਂ ਕੈਂਚੀ ਮਾਰ ਕੇ ਰੱਖਦਾ। ਜਾਣੀ ਦੇ ਨਾਲ ਤਿੱਕੜੀ ਸੋਹਣੀ ਲੱਗਦੀ ਹੈ। ਅਮਨ ਜੀ ਥੋੜੇ ਥੋੜੇ ਸੰਗਦੇ ਨੇ, ਸੰਗ ਲਾ ਦਿਓ ਭਾਜੀ। ਅਮਨ ਖਟਕੜ ਵੈਰੀ ਗੁੱਡ, ਤੁਸੀਂ ਅਮਨ ਖਟਕੜ ਸਾਹਿਬ ਨੂੰ ਪੂਰੀਆਂ ਅੱਜ ਖਬਰਾਂ ਕੋਲ ਬੈਠ ਕੇ ਸੁਣਾਓ, ਉਹਨਾਂ ਨੂੰ ਪਤਾ ਲੱਗੇ ਵੀ ਤੁਸੀਂ ਕੀ ਕਰਦੇ ਰਹੇ ਹੋ। ਅੱਛਾ, ਇਹ ਮਾਣ ਦੀ ਗੱਲ ਹੈ ਕਿ ਪ੍ਰਾਈਮ ਏਸ਼ੀਆ ਟੀਵੀ ਕਿਸੇ ਪਾਰਟੀ ਨੂੰ ਸਮਰਥਨ ਨਹੀਂ ਕਰਦੀ। ਅੱਜ ਮਾਹੌਲ ਮੈਰਿਜ ਵਰਗਾ ਲੱਗਦਾ ਹੈ, ਖਟਕੜ ਸਾਹਿਬ ਨੂੰ ਜਾਣ ਨਾ ਦਿਓ ਜੀ, ਅਤੇ ਪੂਰਾ ਸਮਾਂ ਚੱਲਣ ਦਿਓ, ਅਮਨ ਨਾਲ ਹੀ ਰਹਿਣ। ਕੀਪ ਇਟ ਅਪ, ਕਹਿੰਦੇ ਸਾਰੀ ਰਾਤ ਬਿਠਾਈ ਰੱਖੋ, ਭਾਵੇਂ ਅੱਜ ਅਸੀਂ ਸੁਣਾਂਗੇ। ਹੋਰ ਥੋੜੀਆਂ ਟਿੱਪਣੀਆਂ ਬੜੀਆਂ ਜੀ। ਅੱਗੇ ਪੇਪਰ ਹੁੰਦਾ ਸੀ ਨਾ ਤਾਂ ਕਦੇ ਕਦੇ ਫਲਾਇੰਗ ਪੈਂਦੀ ਸੀ ਕਿ ਫਲਾਇੰਗ ਆ ਗਈ, ਰੌਲਾ ਪੈਣਾ ਫਲਾਇੰਗ ਆ ਗਈ, ਅਤੇ ਜਿੱਥੇ ਕਿਤੇ ਬਹੁਤੀਆਂ ਨੋਟੀਆਂ ਪਰਚੀਆਂ ਜਿਹੜੇ ਉੱਥੇ ਅਬਜ਼ਰਵਰ ਬਹਿ ਜਾਂਦਾ ਸੀ ਆ ਕੇ, ਅੱਜ ਸਾਡੇ ਨਾਲ ਅਬਜ਼ਰਵਰ ਹੀ ਬੈਠੇ ਆ। ਨਹੀਂ, ਮੈਂ ਹੁਣ ਇਹ ਵੀ ਕਹਾਂਗਾ ਕਿ ਬੈਨੀਪਾਲ ਭਾਅ ਜੀ, ਕਿਸੇ ਦਾ ਕੋਈ ਵੀ ਸਵਾਲ ਹੋਵੇ ਜੀ, ਸ਼ੁਰੂ ਤੋਂ ਲੈ ਕੇ ਹੁਣ ਤੱਕ, ਤੁਸੀਂ ਤਾਂ ਪਹਿਲੇ ਦਿਨ ਤੋਂ ਹੀ ਨਾਲ, ਤਾਂ ਕੋਈ ਵੀ ਸਵਾਲ ਹੈਗਾ ਜੀ, ਐਨੀ ਟਾਈਮ ਤੁਸੀਂ ਖਟਕੜ ਸਾਹਿਬ ਆਪਾਂ, ਕਿਉਂਕਿ ਦਰਸ਼ਕਾਂ ਨੂੰ ਇਹ ਨਾ ਲੱਗੇ, ਹੋ ਸਕਦਾ ਕੋਈ ਆਪਣੇ ਪਰਿਵਾਰ ਦੇ ਮੈਂਬਰ 'ਚ 10 ਦਿਨ ਪਹਿਲਾਂ ਜੁੜਿਆ ਹੋਵੇ, ਕਿਸੇ ਨੇ ਸਾਲ ਪਹਿਲਾਂ ਸਬਸਕ੍ਰਾਈਬ ਕੀਤਾ ਹੋਵੇ, ਕਿਸੇ ਨੇ 2 ਸਾਲ ਪਹਿਲਾਂ ਸਬਸਕ੍ਰਾਈਬ ਕੀਤਾ ਹੋਵੇ, ਤਾਂ ਕਿ ਆਪਾਂ ਦਰਸ਼ਕਾਂ ਨੂੰ ਇਹ ਦੱਸ ਦਈਏ ਕਿ ਕੋਈ ਵੀ ਕੰਮ ਸ਼ੁਰੂ ਕਰਨਾ ਕਿੰਨਾ ਔਖਾ, ਪਰ ਉਸ ਮੰਜ਼ਿਲ ਤੱਕ ਪਹੁੰਚਣਾ ਜੇ ਇਰਾਦੇ ਤੁਹਾਡੇ ਬੁਲੰਦ ਨੇ, ਨੇਕ ਨੇ। ਕਹਿੰਦੇ ਹਿੰਮਤ ਕਰੇ ਮਨੁੱਖ ਜੇ, ਛੂਹੇ ਜਾ ਅਸਮਾਨ। ਅਸਮਾਨ ਨੂੰ ਟਾਕੀਆਂ ਲਾਉਂਦੇ ਆ ਕਿ ਜਿਸ ਦਿਨ ਸ਼ੁਰੂਆਤ ਕੀਤੀ ਸੀ ਉਹ ਮਾੜਾ ਇਹਨਾਂ ਨੂੰ ਦੱਸ ਦਿਓ ਕਿ ਅਸੀਂ ਨਾ ਤਾਂ ਇੰਨੇ ਪਾਵਰਫੁੱਲ ਸੀ, ਨਾ ਸਾਡੇ ਕੋਲ ਇੰਨੇ ਬੰਦਿਆਂ ਦੀ ਟੀਮ ਸੀ, ਨਾ ਆਹ ਸਾਡੇ ਕੋਲ ਹੀਰੇ ਮੋਤੀ ਜਵਾਹਰਾਤ ਸੀ, ਤਾਂ ਵੀ ਅਸੀਂ ਆਪਣੀ ਚਾਲ 'ਤੇ ਤੋਰ ਤੁਰਦੇ ਗਏ। ਮੈਨੂੰ ਬੈਨੀਪਾਲ ਭਾਜੀ, ਮੈਂ ਹਮੇਸ਼ਾ ਇਹੀ ਕਹਿੰਦਾ ਹੁੰਦਾ ਵੀ ਤੁਸੀਂ ਕੁਛ ਵੀ ਕਰੋ ਨਾ ਜੀ, ਜੇ ਤੁਸੀਂ ਦਿਲ ਤੋਂ ਕਰਦੇ ਆ ਤਾਂ ਦਿਲਾਂ ਤੱਕ ਪਹੁੰਚਦਾ, ਠੀਕ ਹੈ ਨਾ ਜੀ। ਬਸ ਇਹੀ ਇੱਕ ਮਤਲਬ ਰੱਬ ਜਿਹੜਾ ਨਾ ਤੁਹਾਡੇ ਆਟੋਮੈਟਿਕਲੀ ਕੀ ਹੁੰਦਾ, ਮੈਂ ਪਿਛਲੇ ਪ੍ਰੋਗਰਾਮਾਂ ਦੇ ਵਿੱਚ ਵੀ ਇਹੀ ਦੱਸਦਾ ਵੀ ਪਰਮਾਤਮਾ ਤੁਹਾਡੇ ਲਈ ਖੁਦ ਸਕ੍ਰਿਪਟਿੰਗ ਕਰਦਾ, ਖੁਦ ਐਨ ਹੋ ਕੇ ਤੁਹਾਡੀ ਟਾਈਮਿੰਗ ਸੈੱਟ ਕਰਦਾ ਕਿ ਇਹਨੂੰ ਮਿਲਣਾ, ਕਿੱਥੇ ਜਾਣਾ, ਕੀ ਕਰਨਾ, ਪਰ ਤੁਹਾਨੂੰ ਸਰੈਂਡਰ ਕਰਨਾ ਪੈਂਦਾ, ਸਮਰਪਿਤ ਹੋਣਾ ਪੈਂਦਾ। ਇੱਕ ਤੁਹਾਨੂੰ ਇਹ ਨਹੀਂ ਵੀ ਲਾਈਕ ਜੇ ਭਾਅ ਜੀ ਕੋਈ ਚੀਜ਼ ਈਜ਼ੀ ਮਿਲ ਜਾਵੇ ਤਾਂ ਮਜ਼ਾ ਨਹੀਂ ਆਉਂਦਾ, ਠੀਕ ਹੈ ਨਾ। ਪਰ ਜੇ ਤੁਹਾਡੀ ਹਿੰਮਤ ਆ
ਤਾਂ ਹਰ ਚੀਜ਼ ਜਿਹੜੀ ਹੈ ਰੱਬ ਉਹ ਪੋਸੀਬਲ ਕਰ ਨਹੀਂ। ਦੇਖੋ ਤੁਸੀਂ ਉਹ ਜਿਹੜਾ ਦ੍ਰਿੜ ਇਰਾਦਾ ਸ਼ਬਦ ਵਰਤਿਆ ਅਤੇ ਆਹ ਜਿਹੜਾ ਰਸਤਾ ਤੁਸੀਂ ਦੱਸਿਆ ਕਿ ਸਾਰਾ ਕੁਛ ਸਮਰਪਣ ਭਾਵਨਾ ਨਾਲ ਕਰਨਾ ਪੈਣਾ ਅਤੇ ਉਹਦਾ ਅੱਜ ਦੇਖੋ ਕੀ ਨਿਕਲਿਆ ਸਿੱਟਾ ਕਿ ਬਹੁਤ ਸਾਰਾ ਮੀਡੀਆ ਜਿਹੜਾ ਉਹਦੇ ਉੱਤੇ ਉਂਗਲਾਂ ਉੱਠਦੀਆਂ। ਮੈਂ ਨਹੀਂ ਕਹਿੰਦਾ ਸਾਰੇ ਹੀ ਚੰਗੇ ਸਾਡੇ ਭਾਅ ਦੇ, ਪਰ ਅੱਜ ਦੇਖੋ ਕਿੰਨਾ ਮਾਣ ਹੁੰਦਾ ਕਿ 10 ਲੱਖ ਪਰਿਵਾਰ ਦਾ ਮੈਂਬਰ ਸਿਰਫ ਇੱਕ ਯੂਟਿਊਬ 'ਤੇ, ਅਤੇ ਆਪਣੇ ਕਿੰਨੇ ਹੋਰ ਪਰ ਨੇ ਜਿਹਨਾਂ ਪਰਾਂ ਦੇ ਨਾਲ ਕਿੰਨੇ ਲੋਕ ਜਿਹੜੇ ਉਹ ਬੱਝੇ ਹੋਏ ਨੇ। ਅਤੇ ਸਭ ਤੋਂ ਵੱਡੀ ਗੱਲ, ਜਦੋਂ ਛੋਟੇ ਜਿਹੇ 3 ਸਾਲ ਦੇ ਜਵਾਕ ਤੋਂ ਲੈ ਕੇ ਸਾਨੂੰ 90 ਸਾਲ ਦੇ ਬਜ਼ੁਰਗ ਦੇ ਆਸ਼ੀਰਵਾਦ ਦਾ ਵੀ ਜਿਹੜਾ ਉਹ ਹਾਸਲ ਹੁੰਦਾ ਮਾਣ, ਅਤੇ ਉਦੋਂ ਐਂ ਲੱਗਦਾ ਹੁੰਦਾ ਕਿ ਹੋਰ ਹੁਣ ਕੀ ਲੈ ਜਾਣਾ ਦੁਨੀਆ ਤੋਂ, ਹੋਰ ਕੋਈ ਬਾਕੀ ਹੈ ਕੋਈ ਚੀਜ਼, ਬੰਦਾ ਇਹੀ ਕੁਛ ਭਾਲਦਾ ਨਾ, ਅਤੇ ਉਹ ਸਾਰਾ ਕੁਛ ਤਾਂ ਮਿਲ ਗਿਆ। ਬਾਕੀ ਖੜਕੜ ਸਾਹਿਬ, ਮੇਰਾ ਕੰਮ ਇਹ ਆ ਕਿ ਮੈਂ ਘੇਰ ਘੇਰ ਕੇ ਲਿਆਉਣਾ ਤੁਹਾਨੂੰ, ਹੁਣ ਮੈਂ ਫਿਰ ਲੱਗਾ ਲਿਆਉਣਾ। ਦੇਖੋ ਜੀ, ਮੈਂ ਕਹਿੰਦਾ ਹੁੰਦਾ ਅਮਨ ਖੜਕੜ ਸਾਹਿਬ ਨੂੰ ਅਤੇ ਬਾਕੀ ਸਾਰੇ ਸਾਥੀਆਂ ਨੂੰ ਕਿ ਭਾਈ ਤੁਸੀਂ ਹੈਗੇ CEO, ਅਤੇ ਇਹ ਜਿਹੜਾ ਕੰਮ ਹੈਗਾ ਮੀਡੀਆ ਦਾ, ਇਹ ਹੈਗਾ ਪਤੰਗ ਵਰਗਾ, ਇਹਨੂੰ ਚੜਾਉਣਾ ਬਹੁਤ ਔਖਾ। ਕੰਨੀ ਦੇ ਬਈ ਇਹਦੀ ਪੂਛ ਹੋਰ ਲਾ ਦਿਓ ਜੀ, ਇਹਦੇ ਵਿੱਚੋਂ ਭਾਰ ਘਟਾ ਦਿਓ ਜੀ, ਐਂ ਕਰ ਦਿਓ, ਪਰ ਜਦੋਂ ਕਿਤੇ ਹੌਲੀ ਹੌਲੀ ਕਰਕੇ ਚੜ੍ਹ ਜਾਂਦਾ ਤੇ ਚੜ੍ਹੇ ਨੂੰ ਰੱਖਣਾ ਬਹੁਤ ਔਖਾ। ਫਿਰ ਉਧਰਲੇ ਪਾਸਿਓਂ ਕਿਤੇ ਉਹ ਪੇਚਾ ਲਾਉਣ ਵਾਲੇ ਵੀ ਹੁੰਦੇ ਆ, ਜੇ ਕਿਤੇ ਬਹੁਤ ਹਨੇਰੀ ਆ ਜਾਵੇ ਡੋਰ ਛੱਡੋ ਵੀ ਘਟਾਓ ਬਈ। ਸੋ ਹੁਣ ਤੁਸੀਂ ਇਹਨੂੰ ਸਾਂਭ ਕੇ ਰੱਖਣਾ ਹੈ। ਨਹੀਂ ਨਹੀਂ, ਮੈਂ ਮੇਰੇ ਲਈ ਕੁਛ ਵੀ ਮੈਨੂੰ ਲੱਗਦਾ ਨਹੀਂ ਮੈਨੂੰ ਕੁਛ ਕਰਨਾ ਪੈਣਾ, ਕਿਉਂਕਿ ਹੁਣ ਤੱਕ ਵੀ ਜੋ ਹੋਇਆ ਇਹ ਸਾਰੇ ਯੂਨੋ ਆਪਣੇ ਫੈਮਿਲੀ ਮੈਂਬਰਸ ਜਿਹੜੇ ਉਹਨਾਂ ਦੇ ਸਾਥ ਨਾਲੇ ਹੋ ਜੀ, ਔਰ ਗਾਹਾਂ ਵੀ ਉਹਨੇ ਸਾਂਭਣਾ, ਕਿਉਂਕਿ ਇੱਕ ਗੱਲ ਹੈਗੀ ਆ ਵੀ ਯੈਸ ਪੇ ਆਪਾਂ ਨੇ ਨਾ ਪਹਿਲਾਂ ਡੋਲਿਆ ਤਾਂ ਨਾ ਹੁਣ ਡੋਲਣਾ, ਬਿਲਕੁਲ ਸੱਚ ਲਈ ਹਮੇਸ਼ਾ ਖੜਾਂਗੇ ਜੀ। ਔਰ ਸਾਡਾ ਜਿਹੜਾ ਮੇਨ ਆ ਜੀ, ਮੈਂ ਅੱਗੇ ਵੀ ਜਿਸ ਵੇਲੇ ਗੱਲ ਕਰਦੇ ਸੀਗੇ ਵੀ ਅਸੀਂ ਸੂਈ ਹਾਂ, ਅਸੀਂ ਕਮਿਊਨਿਟੀਆਂ ਨੂੰ ਜੋੜਨਾ, ਲੋਕਾਂ ਨੂੰ ਜੋੜਨਾ, ਫੈਮਲੀਆਂ ਨੂੰ ਜੋੜਨਾ, ਅਸੀਂ ਕੈਂਚੀ ਨਹੀਂ। ਨਹੀਂ ਤਾਂ ਬਹੁਤ ਈਜ਼ੀ ਆ ਜੀ, ਤੁਹਾਡੇ ਲਈ ਵੀ ਕਿੰਨਾ, ਤੁਹਾਨੂੰ ਇੰਨਾ ਹੋਮਵਰਕ ਕਰਨ ਦੀ ਕੀ ਲੋੜ ਆ? ਜੇ ਤੁਸੀਂ ਇੱਕ ਕੰਟਰੋਵਰਸੀ ਜੇ ਚੱਕ ਲਓ ਜੀ ਆ ਫਲਾਣੇ ਨੇ ਕੀ ਹੋਇਆ, ਤੁਸੀਂ ਨਹੀਂ ਨੀਟੂ ਸ਼ਟਰ ਵਾਲਾ ਕਰ ਸਕਦੇ ਡਿਸਕਸ, ਔਰ ਲੋਕੀ ਵਿਊ ਵੀ ਤੁਹਾਡੇ ਜ਼ਿਆਦਾ ਹੋਣਗੇ, ਅਸੀਂ ਨਹੀਂ ਉਹ ਕਰਨਾ, ਰਾਈਟ? ਸੋ ਅਸੀਂ ਨਹੀਂ ਕਰਦੇ, ਬਟ ਇਹੀ ਆ ਨਾ ਵੀ ਆਪਾਂ ਕਮਿਊਨਿਟੀਆਂ ਨੂੰ ਜੋੜ ਕੇ ਰੱਖਣਾ ਆਪਣੀ, ਮਤਲਬ ਮੇਨ, ਕਿਉਂਕਿ ਲੁੱਟਣ ਵਾਲੇ ਬਹੁਤ ਨੇ, ਤੋੜਨ ਵਾਲੇ ਬਹੁਤ ਨੇ, ਠੀਕ ਹੈ ਨਾ ਜੀ? ਸਾਨੂੰ ਅਗੇਨ ਧਰਮ ਦੇ ਨਾਂ 'ਤੇ ਤੋੜਿਆ ਜਾਂਦਾ, ਜਾਤ ਪਾਤ ਦੇ ਨਾਂ 'ਤੇ, ਏਰੀਏ ਦੇ ਨਾਂ 'ਤੇ, ਮਤਲਬ ਤੋੜਨ ਵਾਲੇ ਹੀ ਆ ਨਾ ਜੀ। ਸੋ ਆਪਣਾ ਮੇਨ ਆ ਕਿ ਆਪਾਂ ਜੋੜਨਾ, ਉਹਦੇ ਵਿੱਚ ਲੋਕਾਂ ਨੂੰ ਪਤਾ ਲੱਗ ਜਾਂਦਾ। ਹੁਣ ਪਿਛਲੇ ਪ੍ਰੋਗਰਾਮ ਦੇਖਿਓ ਜੀ, ਹੁਣ ਪਿਛਲੇ ਪ੍ਰੋਗਰਾਮ ਕੋਈ ਹੋਰ ਬੰਦਾ ਹੋਵੇ ਤਾਂ ਕੀ ਪ੍ਰੋਗਰਾਮ ਆ ਜੀ, ਤੁਸੀਂ 50 ਬੰਦਿਆਂ ਦਾ ਪ੍ਰੋਗਰਾਮ ਦਿਖਾਈ ਜਾ ਰਹੇ ਆ, ਕੀ ਕੋਈ ਪ੍ਰੋਗਰਾਮ ਹੈ? ਪਰ ਸਾਡੇ ਲਈ ਹੈਗਾ ਵੀ ਜੇ ਸਾਨੂੰ ਦੇਖ ਕੇ, ਹੁਣ ਕਿੰਨੇ ਫੋਨ ਆਏ, ਤੁਹਾਨੂੰ ਆਏ ਉਹ ਪ੍ਰੋਗਰਾਮ ਜਿਹੜੀ ਹੋਣੀ, ਤੁਸੀਂ ਚਲੋ ਉਹ ਪਿੰਨ ਪੁਆਇੰਟ ਕਰ ਲਈ ਗੱਲ। ਮੈਨੂੰ ਇੰਡੀਆ ਤੋਂ ਕਈ ਟੀਵੀ ਚੈਨਲਸ ਨੇ ਬਾਅਦ ਦੇ ਵਿੱਚ ਉਸੇ ਪਰਿਵਾਰ ਨਾਲ ਸੰਪਰਕ ਕੀਤਾ, ਉਸੇ ਪਰਿਵਾਰ ਨਾਲ ਲਗਭਗ ਇੰਨ ਬਿੰਨ ਜਿਵੇਂ ਸਕ੍ਰਿਪਟਿੰਗ ਕੀਤੀ ਹੋਵੇ ਉਹੀ ਉਹੀ ਗੱਲਾਂ ਪੁੱਛੀਆਂ ਨੇ, ਕਿਉਂਕਿ ਪਰਿਵਾਰ ਵੀ ਉਹੀ ਗੱਲਾਂ ਵੀ ਲਗਭਗ ਉਹੀ ਪੁੱਛੀਆਂ ਸੀ। ਪਰ ਇਹ ਦੇਖੋ ਕਿ ਉਹ ਪਰਿਵਾਰ ਉਹਨਾਂ ਨੂੰ ਪੰਜਾਬ 'ਚ ਰਹਿੰਦਿਆਂ ਪਹਿਲਾਂ ਨਹੀਂ ਸੀ ਲੱਭਿਆ ਜੀ, ਹੁਣ ਉਹਨਾਂ ਨੂੰ ਉਹ ਪਰਿਵਾਰ ਅਤੇ ਉਹ ਪਿੰਡ ਵੀ ਲੱਭ ਪਿਆ ਅਤੇ ਉਹ ਗੱਲਾਂ ਵੀ ਲੱਭ ਪਈਆਂ। ਬਿਲਕੁਲ, ਸਾਡਾ ਤਾਂ ਹਾਸਲ ਆ ਖਟਕੜ ਸਾਹਿਬ ਬੈਨੀਪਾਲ ਭਾਅ ਜੀ, ਕਿ ਜੇ ਸਾਡੇ ਕਹੇ ਕੋਈ ਪਰਿਵਾਰ ਜੁੜ ਜਾਏ, ਜੇ ਸਾਡੇ ਕਹੇ ਕੋਈ ਪਰਿਵਾਰ ਟੁੱਟਣੋਂ ਬਚਿਆ, ਹੋਰ ਅਸੀਂ ਲੱਭਦੇ ਕੀ ਆ? ਉਹ ਸਾਡੇ ਲਈ ਆ ਜਿਹੜਾ ਇੱਕ ਸਰਟੀਫਿਕੇਟ ਅੱਜ ਆਇਆ ਨਾ, ਇਹਦੇ ਨਾਲ ਵੀ ਬਹੁਤ ਕੀਮਤੀ ਹੈ। ਅਤੇ ਨਾਲ ਇੱਕ ਗੱਲ ਹੋਰ, ਕਈ ਵਾਰੀ ਨਾ ਖਟਕੜ ਸਾਹਿਬ, ਕਈ ਲੋਕਾਂ ਨੂੰ ਲੱਗਦਾ ਹੁੰਦਾ ਕਿ ਬੜਾ ਈਜ਼ੀ ਆ ਕਿ ਭਾਈ ਕੋਟ ਕਾਟ ਪਾ ਕੇ ਆ ਜਾਂਦੇ, ਹੁਣ ਮੈਂ ਇੱਕ ਗੱਲ ਦੱਸ ਦਿੰਦਾ। ਹੁਣ ਕੱਲ੍ਹ ਰਾਤ ਸਾਡੇ ਰਾਤ ਸੀ ਕੈਨੇਡਾ ਦੇ ਵਿੱਚ, ਸਾਡੇ ਮੈਂ ਕਹੀ ਜਾਂਦਾ 6 ਮਹੀਨਿਆਂ 'ਚ ਕਰਨਾ ਪੈਣਾ। ਹੁਣ ਕੈਨੇਡਾ ਦੇ ਵਿੱਚ ਰਾਤ ਸੀ, ਉੱਥੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਮੀਟਿੰਗਾਂ ਚੱਲਣੀਆਂ ਸੀ, ਪੰਨੂ ਸਾਹਿਬ ਵੀ ਦੱਸ ਕੇ ਗਏ ਉਹ ਮੀਟਿੰਗ ਹੁਣ ਹੋ ਜਾਣੀਆਂ 2:30-3 ਤੜਕੇ ਦੇ ਵੱਜ ਗਿਆ, ਅਤੇ ਸਵੇਰੇ 8 ਵਜੇ ਪ੍ਰੋਗਰਾਮ ਸੀ। ਇਹ ਵੀ ਜਾਗਦੇ ਰਹੇ ਉਧਰਲੇ ਪਾਸੇ ਭਾਈ ਸਾਹਿਬ ਬੈਨੀਪਾਲ ਸਾਹਿਬ ਵੀ ਜਾਗਦੇ ਰਹੇ ਉਧਰਲੇ ਪਾਸੇ, ਪੰਨੂ ਸਾਹਿਬ ਵੀ ਜਾਗਦੇ ਸੀ, ਟਹਿਣਾ ਸਾਹਿਬ ਵੀ ਜਾਗਦੇ ਸੀ, ਗੁਰਪ੍ਰੀਤ ਭਾਈ ਤਾਂ ਸਾਡਾ ਜਾਗਦਾ ਹੀ ਹੁੰਦਾ। ਹੁਣ ਉਹ ਸਾਰਾ ਕੁਝ ਜਿਹੜਾ, ਯਾਨੀ ਕਿ 2-3 ਉੱਥੇ ਵੱਜ ਜਾਂਦੇ, ਸੌਖਾ ਕੁਛ ਨਹੀਂ ਹੈਗਾ, ਪਰ ਜਦੋਂ ਤੁਸੀਂ ਪਿਆਰ ਦਿੰਦੇ ਹੋ, ਜਦੋਂ ਤੁਸੀਂ ਸਿਰ 'ਤੇ ਹੱਥ ਰੱਖ ਕੇ ਕੋਈ ਬਜ਼ੁਰਗ ਕਹਿੰਦਾ ਨਾ ਕਿ ਕਾਕਾ ਠੀਕ ਕੰਮ ਕਰਦੇ ਹੋ, ਉਦੋਂ ਐਂ ਹੁੰਦਾ ਕਿ 3 ਕੀ ਹੁਣ ਜੇ 6 ਵੀ ਵੱਜਣ ਦੇ। ਬਾਠ ਸਾਹਿਬ, ਜਿਸ ਦਿਨ ਕੰਜ਼ਰਵੇਟਿਵ ਪਾਰਟੀ ਦੇ ਲੀਡਰ ਦੀ ਚੋਣ ਸੀ, ਪਤਾ ਲੱਗਣਾ ਸੀ ਕਿ ਕੌਣ ਚੁਣਿਆ ਗਿਆ, ਉਹ ਇੱਥੋਂ ਵਾਲੇ ਸਮੇਂ ਮੁਤਾਬਕ ਉਮੀਦ ਸੀ ਕਿ ਸ਼ਾਮ ਦੇ 3:30-3 ਵਜੇ ਪਤਾ ਲੱਗ ਜਾਣਾ ਜੀ। ਜਿਹੜੀ ਮਸ਼ੀਨ ਦੇ ਨਾਲ ਲੈਟਰ ਖੋਲਣੇ ਸੀ, ਜਿਹਦੇ ਵਿੱਚ ਬੈਲਟ ਪੇਪਰ ਆਏ ਸੀ, ਉਹ ਕੁਦਰਤਨ ਮਸ਼ੀਨ ਨੇ ਐਸਾ ਕੰਮ ਕੀਤਾ, ਬੈਲਟ ਪੇਪਰ ਹੀ ਪਾੜ ਸੁੱਟੇ, ਲਿਫਾਫੇ ਵੀ ਪਾੜ ਸੁੱਟੇ। ਉਹ ਦੁਬਾਰਾ ਮਸ਼ੀਨ ਨੂੰ ਠੀਕ ਕਰਦਿਆਂ, ਉਹ ਬੈਲਟ ਪੇਪਰ ਜੋੜਦਿਆਂ ਰਾਤ ਦੇ 1 ਵਜੇ ਜੀ ਟੋਰਾਂਟੋ ਟਾਈਮ 'ਤੇ, ਸਾਡੇ ਇੱਥੇ 10:30 ਤੱਕ ਅਸੀਂ 6 ਘੰਟੇ ਟੀਵੀ ਸਾਹਮਣੇ ਬੈਠੇ ਰਹੇ ਕਿ ਹੁਣ ਪਤਾ ਲੱਗੇ, ਕਿਉਂਕਿ ਜਦ ਸਵੇਰੇ ਆ ਕੇ ਇੱਥੇ ਬੈਠਣਾ, ਦਰਸ਼ਕਾਂ ਨੇ ਇਹ ਸੋਚਣਾ ਹੈ ਕਿ ਯਾਰ ਇਹ ਬੰਦੇ ਆਏ ਤੇ ਉਹ ਗੱਲ ਹੀ ਨਹੀਂ ਕਰ ਰਹੇ ਜੀ, ਕਿਉਂਕਿ ਕੈਨੇਡਾ ਦੇ ਨੈਸ਼ਨਲ ਮੀਡੀਆ ਦੀ ਸਭ ਤੋਂ ਵੱਡੀ ਖਬਰ ਹੈ। ਜੇ ਹੁਣ ਅਸੀਂ ਬੈਠ ਕੇ ਉਹ ਖਬਰ ਤੁਹਾਨੂੰ ਦੇ ਹੀ ਨਹੀਂ ਰਹੇ,
ਇਹਦਾ ਮਤਲਬ ਅਸੀਂ ਆਪਣਾ ਕੰਮ ਨਹੀਂ ਕਰ ਰਹੇ। ਬਾਕੀ ਖਟਕੜ ਸਾਹਿਬ ਤੁਹਾਨੂੰ 2-3 ਮਿੰਟ ਹੋਰ ਦਿੱਤੇ। ਹਾਂਜੀ ਨਹੀਂ ਫਿਰ ਤੁਹਾਡਾ ਆਪਣਾ ਤੁਹਾਡੇ ਲਈ ਕਾਹਦਾ ਹੋਇਆ, 2-3 ਮਿੰਟ ਹੋਰ ਦਿੱਤੇ, ਫਿਰ ਅਸੀਂ SGPC ਵੱਲ ਨੂੰ ਜਾਣਾ। ਹੁਣ ਤੁਸੀਂ ਕੋਈ ਹੋਰ ਭਵਿੱਖ ਦਾ ਜਾਣੀ ਜ਼ਰੂਰ ਦੱਸੋ, ਕਿਉਂਕਿ ਇਲੈਕਸ਼ਨ ਵੀ ਪੰਜਾਬ ਵਿਧਾਨ ਸਭਾ ਦੀ ਆਉਣ ਵਾਲੀ ਹੈ, ਕੈਨੇਡਾ ਦੇ ਵਿੱਚ ਵੀ ਇਲੈਕਸ਼ਨ ਆਉਣ ਵਾਲੀ ਹੈ, ਆਪਣੇ ਕੋਲ ਮੈਨ ਪਾਵਰ ਵੀ ਸੀਮਤ ਹੀ ਹੁੰਦੀ ਹੈ, ਐਨ ਖੜੇ ਰਹੋਗੇ ਨਾ? ਨਹੀਂ ਨਹੀਂ ਬਿਲਕੁਲ ਜੀ, ਮੈਂ ਅਗੇਨ ਦੱਸਿਆ ਜੀ, ਸਾਡੇ ਪਿੱਛੇ ਅਸੀਂ ਖੜ ਸਕਦੇ ਨਹੀਂ ਜੇ ਸਾਡੇ ਪਿੱਛੇ ਸਾਰਿਆਂ ਦਾ ਸਾਥ ਨਾ ਹੋਵੇ, ਹੈ ਨਾ ਜੀ। ਉਹ ਸਾਡੀ ਸਟਰੈਂਥ ਹੀ ਉਹ ਆ, ਸਾਡੀ ਸਟਰੈਂਥ ਕੋਈ ਪੋਲੀਟੀਕਲ ਪਾਰਟੀ ਨਹੀਂ ਹੈਗੀ, ਸਾਡੀ ਸਟਰੈਂਥ ਕੋਈ ਸਾਨੂੰ ਕੋਈ ਧਾਰਮਿਕ ਪਾਰਟੀ ਨਹੀਂ ਹੈਗੀ, ਸਾਡੀ ਸਟਰੈਂਥ ਤੁਸੀਂ ਸਾਰੇ ਹੋ, ਤੁਸੀਂ ਸਾਡੇ ਨਾਲ ਖੜੇ ਹਾਂ ਤਾਂ ਸਾਨੂੰ ਕੋਈ ਨਹੀਂ ਡਲਾ ਸਕਦਾ। ਜਿਹੜੇ ਲੋਕਾਂ ਨੇ ਤਾਂ ਅਮਨ ਖੜਕੜ ਹੋਰਾਂ ਨੂੰ ਦੇਖਿਆ ਸਾਡੇ ਨਾਲ ਜਾਂਦਿਆਂ ਆਉਂਦਿਆਂ ਨੂੰ ਕਿਤੇ ਇੱਧਰ ਉੱਧਰ, ਉਹਨਾਂ ਨੂੰ ਤਾਂ ਪਤਾ ਹੈ, ਪਰ ਮੈਨੂੰ ਇਹ ਵੀ ਲੱਗਦਾ ਬੈਨੀਪਾਲ ਸਾਹਿਬ ਕਿ ਸ਼ਾਇਦ ਕਿਸੇ TV ਚੈਨਲ ਦੇ ਪਹਿਲੇ CEO ਹੋਣਗੇ, ਜੇ ਲੋੜ ਪੈਂਦੀ ਹੈ ਤਾਂ ਕੈਮਰੇ 'ਤੇ ਵੀ ਖੜ ਜਾਂਦੇ ਆ, ਜੇ ਲੋੜ ਪੈਂਦੀ ਹੈ ਸਾਡੇ ਤੋਂ ਪਹਿਲਾਂ ਹੀ ਕਹਿੰਦੇ ਯਾਰ ਤਾਰ ਕੱਠੀ ਕਰ ਹੀ ਲੈਂਦੇ ਹਾਂ। ਤਾਰ ਤੋਂ ਬੜਾ ਜਿੱਥੇ ਤੱਕ ਵੀ ਅਸੀਂ ਜਾਂਦੇ ਹਾਂ, ਡਰਾਈਵਰ ਵੀ ਇਹੀ ਹੁੰਦੇ ਨੇ, ਡਰਾਈਵਰ ਨਹੀਂ ਡਲੈਵਰ, ਡਲੈਵਰ ਵੀ, ਡਲੈਵਰ ਵੀ ਮੈਂ ਹੀ ਆ, ਬਸ ਇੰਨਾ ਹੀ ਵਰਗਾ ਕਿ ਮੋਢੇ 'ਤੇ ਪਰਨਾ ਨਹੀਂ ਰੱਖਦੇ। ਮੈਂ ਨਾ ਇੱਕ ਹੋਰ ਵੀ ਦੱਸ ਦੇ, ਜਦੋਂ ਬੈਨੀਪਾਲ ਭਾਈ ਨੇ ਦੱਸਿਆ ਅੱਜ ਮੈਂ ਕੋਟ ਵੀ ਬਹੁਤ ਘੱਟ ਪਾਉਂਦਾ, ਅੱਜ ਮੈਂ ਉਹੀ ਕਹਿ ਰਿਹਾ ਸੀ ਕੋਟ ਪਾਇਆ ਕੰਮ ਆ ਗਿਆ। ਹਾਂ ਕੋਟ ਪਾਇਆ ਕੰਮ ਆ ਗਿਆ, ਹੁਣ ਮੈਂ ਫੜ ਪਾਇਆ ਕਰਨਾ, ਪਾਇਆ ਕਰਾਂਗਾ ਜੀ, ਇਹ ਵਾਅਦਾ ਲੈ ਲਿਆ ਸੀ ਤੁਹਾਡੇ ਤੋਂ। ਬਿਲਕੁਲ ਜੀ ਬਿਲਕੁਲ ਪਾਇਆ ਕਰਾਂਗਾ ਜੀ, ਬਟ ਅਗੇਨ ਮੈਂ ਮੇਰੇ ਇੱਥੇ ਆਉਣ ਦਾ ਮਕਸਦ ਇਹੀ ਸੀਗਾ ਜੀ, ਥੈਂਕ ਯੂ ਵੈਰੀ ਮੱਚ, ਤੁਹਾਡੇ ਕਰਕੇ ਸਾਰਾ ਕੁਛ ਹੁਣ ਤੱਕ ਹੋਇਆ, ਤੁਹਾਡੇ ਕਰਕੇ ਹੀ ਸਾਰਾ ਕੁਛ ਫਿਊਚਰ ਦੇ ਵਿੱਚ ਹੋਵੇਗਾ, ਤੁਸੀਂ ਸਾਡਾ ਸਾਥ ਇੱਦਾਂ ਹੀ ਦਿੰਦੇ ਰਹੋਗੇ ਤਾਂ ਅਸੀਂ ਡੋਲਦੇ ਨਹੀਂ, ਔਰ ਸਾਨੂੰ ਪੂਰੀ ਆਸ ਹੈ ਕਿ ਤੁਸੀਂ ਸਾਨੂੰ ਡੋਲਣ ਦਓਗੇ ਵੀ। ਇੱਕ ਮੇਰੀ ਨਾ ਜਗਿਆਸਾ ਸ਼ਾਂਤ ਕਰੋ, ਉਹ ਬਲੌਗ ਕਿ ਵੀਲੌਗ ਜੋ ਵੀ ਹੁੰਦਾ, ਬਹੁਤ ਸਾਰੀਆਂ ਟਿੱਪਣੀਆਂ ਆਉਂਦੀਆਂ ਕਿ ਉਹ ਜਾਰੀ ਰੱਖਿਓ ਭਾਈ, ਉਹ ਵਧੀਆ ਹੈ, ਜਾਣੀ ਉਹ ਮੈਂ ਇਹ ਵੀ ਦੱਸਦਿਆਂ ਕਿ ਉਹਦੇ ਵਿੱਚ ਬਹੁਤਾ ਹੱਥ ਜਿਹੜਾ ਅਮਨ ਖਟਕੜ ਸਾਹਿਬ ਦਾ ਹੀ ਹੁੰਦਾ ਕਿ ਭਾਈ ਆਪਾਂ ਕਿੱਦਾਂ ਕਰਨਾ, ਕਿਵੇਂ ਕਰਨਾ, ਕੈਮਰਾ ਵੀ ਬਹੁਤੀ ਵਾਰੀ ਇਹ ਹੁੰਦਾ ਕਿ ਇਹ ਅਪਡੇਟ ਕਰ ਲੈਂਦੇ ਆ। ਹਾਂਜੀ ਉਹ ਅਸਲ ਵਿੱਚ ਗੱਲ ਇੱਦਾਂ ਨਾ ਜੀ, ਇੱਕ ਚੀਜ਼ 'ਤੇ ਜਿਹੜੇ ਬੈਨੀਪਾਲ ਭਾਈ ਤੁਸੀਂ ਵੀ ਐਗਰੀ ਕਰੋਗੇ, ਆਪਣਾ ਜਿਹ 'ਚ ਅਸੀਂ ਬਹੁਤ ਕਾਮਯਾਬ ਹੋਏ ਹਾਂ, ਅਸੀਂ ਉਹ ਇਹ ਸੀਗੀ ਸਾਡੀ ਸੋਚ ਹੀ ਇਹ ਸੀ ਵੀ ਅਸੀਂ TV ਚੈਨਲ ਲੱਗਣੇ ਨਹੀਂ ਚਾਹੀਦੇ, ਤੁਸੀਂ ਜਿਹੜੇ ਬੰਦੇ ਹੋਸਟ ਲੱਗਣੇ ਨਹੀਂ ਚਾਹੀਦੇ, ਉਹ ਜਦੋਂ ਅਸੀਂ ਬਾਹਰ ਜਾਂਦੇ ਹਾਂ, ਜਦੋਂ ਲੋਕਾਂ ਨੂੰ ਮਿਲਦੇ ਹਾਂ ਤਾਂ ਲੋਕਾਂ ਨੂੰ ਇਸ ਤਰ੍ਹਾਂ ਲੱਗਣਾ ਚਾਹੀਦਾ ਕਿ ਸਾਡੇ ਫੈਮਿਲੀ ਮੈਂਬਰਸ ਆਏ ਨੇ, ਤਾਂ ਉਹ ਚੀਜ਼ ਦੇ ਵਿੱਚ ਅਸੀਂ ਬਿਲਕੁਲ ਕਾਮਯਾਬ ਆਉਣ ਵਾਲੇ ਦਿਨਾਂ 'ਚ ਉਹ ਪ੍ਰੋਗਰਾਮ ਦਿਖਾਉਣਾ ਵੀ ਇਹ ਤਾਂ। ਹਾਂਜੀ ਕਿ ਲੋਕਾਂ ਨੂੰ ਲੱਗੂਗਾ ਕਿ ਉਹ ਦੇਖੋ ਕਿੰਨੀ ਮੁਹੱਬਤ ਕਰਦੇ, ਪਹਿਲਾਂ ਕਦੀ ਮਿਲੇ ਵੀ ਨਹੀਂ। ਬਿਲਕੁਲ ਸਹੀ, ਐਨ ਇਸੇ ਕਰਕੇ ਨਾ ਸਾਨੂੰ ਵਾਲੀ ਵਾਰੀ ਨਹੀਂ ਹੁੰਦੀ ਸਾਡਾ ਕੈਮਰਾ ਹਿਲਦਾ, ਸਾਡੀ ਤਾਰ ਹਿਲਦੀ, ਸਾਡੀ ਆਵਾਜ਼ ਨਹੀਂ ਸਹੀ, ਕਿਉਂਕਿ ਡਰ ਤਾਂ ਹੋਵੇ ਜੇ ਜਿਹੜੇ ਵੀ ਸਾਡੇ ਫੈਮਿਲੀ ਮੈਂਬਰਸ ਆ ਆਪਣੇ ਘਰਦਿਆਂ ਦੇ ਔਗਣ ਤਾਂ ਲੁਕਾਉਂਦੇ ਹੀ ਆ ਤਾਂ ਉਹ ਕਿੰਤੂ ਪਰੰਤੂ ਵੀ ਨਹੀਂ ਕਰਦੇ। ਇਸੇ ਕਰਕੇ ਮੋਸਟਲੀ ਅਮਨ ਭਾਈ ਜੀ ਮੈਨੂੰ ਤੇ ਵੀ ਲੱਗਦਾ ਹੁੰਦਾ ਕਿ ਜਿੰਨੇ ਆਪਣੇ ਬੰਦੇ ਪਰਦੇ ਦੇ ਮੂਹਰੇ ਆਉਂਦੇ ਆ ਇੱਦਾਂ ਦੀ ਗੱਲ ਨਹੀਂ ਕਿ ਬਾਹਰ ਕਿਤੇ ਜਾਣਗੇ ਤੁਹਾਡੇ ਤੋਂ ਪਛਾਣ ਨਹੀਂ ਹੋਣੀ, ਕਿਉਂਕਿ ਇੱਦਾਂ ਦੇ ਹੁੰਦੇ ਆ, ਇੱਥੇ ਕਿਹੜਾ ਪੋਰਟਰ ਲਾਉਣਾ ਹੈ। ਪਹਿਲੀ ਵਾਰੀ ਦੱਸ ਰਿਹਾ ਸੀ ਮੇਕਅਪ ਕਰਕੇ ਕੋਈ ਨਹੀਂ ਆਉਂਦਾ, ਇਹੋ ਜਿਹੇ ਵਟਸਐਪ ਬਾਹਰ, ਉਹ ਜਿਹੇ ਵਟਸਐਪ ਅੰਦਰ। ਅੱਜ ਮੈਂ ਵੀ ਤੁਹਾਡੇ ਕੁਛ ਕਹਿੰਦੇ ਚਿੱਠੇ ਫੁੱਲਣੇ ਹੁੰਦੇ, ਮੈਂ ਵੀ ਤੁਹਾਨੂੰ ਦੱਸਦੀ ਹਾਂ ਜੀ, ਤੁਸੀਂ ਇਹ ਦੇਖ ਲਓ ਵੀ ਬੈਨੀਪਾਲ ਭਾਜੀ ਐਨ ਬਾਠ ਭਾਜੀ 1 ਘੰਟੇ ਦਾ ਪ੍ਰੋਗਰਾਮ ਸ਼ਾਮ ਨੂੰ ਕਰਦੇ ਆ, 2 ਘੰਟੇ ਦਾ ਸਵੇਰੇ ਕਰਦੇ ਆ, ਪਰ ਇਹਨੂੰ ਇਹ ਇੰਨਾ ਪ੍ਰੋਗਰਾਮ ਕਰਨ ਦੇ ਲਈ ਇੰਨਾ ਜ਼ਿਆਦਾ ਇਹਨਾਂ ਨੂੰ ਪੜ੍ਹਨਾ ਪੈਂਦਾ ਆ। ਇੱਕ ਬਾਠ ਸਾਹਿਬ ਤਾਂ ਇੱਧਰ ਰੂਮ 'ਚ ਆਪਣਾ ਮਤਲਬ ਇਹਨਾਂ ਦਾ ਐਨ ਬੈਨੀਪਾਲ ਭਾਜੀ ਦੀ ਵੀ ਜਿੰਨੀ ਅਰਲੀ ਤੁਸੀਂ ਉੱਠਦੇ ਆ, ਜਿੰਨਾ ਕੁਛ ਕਰਦੇ ਆ। ਸੋ ਪਰ ਇੱਕ ਜਿਹੜੀ ਸਭ ਤੋਂ ਵੱਡੀ ਗੱਲ ਜਿਹੜੀ ਮੈਂ ਇੱਥੇ ਦੱਸਣੀ ਚਾਹੁੰਦਾ, ਅਸੀਂ ਕੋਈ ਵੀ ਸਕ੍ਰਿਪਟਡ ਪ੍ਰੋਗਰਾਮ ਨਹੀਂ ਕਰਦੇ। ਹੁਣ ਆਹ ਪ੍ਰੋਗਰਾਮ ਬੈਠਣ ਤੋਂ ਪਹਿਲਾਂ ਸਾਨੂੰ ਪਤਾ ਹੀ ਨਹੀਂ ਸੀਗਾ ਬੈਨੀ ਭਾਈ ਤੁਸੀਂ ਕੀ ਪੁੱਛਣਾ ਆ, ਕੀ ਕਰਨਾ ਹੈ, ਕਿਉਂਕਿ ਸਾਨੂੰ ਤਾਂ ਆ ਭਈ ਅਸੀਂ ਜੇ ਕੁਛ ਫੇਕ ਕਰਦੇ ਹੋਈਏ, ਜੇ ਮੈਂ ਐਕਟਿੰਗ ਕਰਦਾ ਹੋਵਾਂ ਵੀ ਮੈਂ ਇਹੋ ਜਿਹਾ ਨਹੀਂ ਹੈਗਾ, ਤਾਂ ਫਿਰ ਮੈਨੂੰ ਮਿਹਨਤ ਕਰਨੀ ਪਊਗੀ, ਜਾਂ ਜਿੱਦਾਂ ਦੇ ਆਪਾਂ ਹੈਗੇ ਹਾਂ ਉੱਦਾਂ ਦੇ। ਇਸੇ ਕਰਕੇ ਸਾਨੂੰ ਸਾਰੀ ਫੈਮਿਲੀ ਮੈਂਬਰਸ ਦਾ ਪਿਆਰ, ਤਾਂ ਹੁਣ ਮੈਨੂੰ ਇਜਾਜ਼ਤ। ਆਹ ਜਿਹੜੀ ਗੱਲ ਤੁਸੀਂ ਕੀਤੀ ਹੈ ਨਾ, ਮੈਂ ਇਹ ਵੀ ਦੱਸ ਦਿਆਂ, ਪ੍ਰਾਈਮ ਟਾਈਮ ਦੇ ਵਿੱਚ ਜਿਹੜੇ ਵੀ ਬੰਦੇ ਨੇ ਆਉਣਾ, ਕਈ ਉਹਨਾਂ ਵਿੱਚੋਂ ਇੱਕ ਪੰਜਾਬ ਦਾ ਅਤੇ ਭਾਰਤ ਦਾ ਬਹੁਤ ਵੱਡਾ ਲੀਡਰ ਆਇਆ, ਨਾਲ ਤੁਹਾਨੂੰ ਪਤਾ ਚੱਪਲ ਝਾੜ ਵੀ ਹੁੰਦੇ ਆ, ਉਹ ਮੈਨੂੰ ਸਟੂਡੀਓ 'ਚ ਆਉਣ ਤੋਂ ਪਹਿਲਾਂ ਕਹਿੰਦੇ ਜੀ ਆਪਾਂ ਗੱਲਬਾਤ ਕਰ ਲੈਂਦੇ, ਮਹਾਂ ਜੀ ਗੱਲਾਂ ਬਾਤਾਂ ਹੀ ਕਰ ਰਹੇ ਸੀ, 10 ਮਿੰਟ ਹੋ ਗਏ ਚਾਹ ਪਾਣੀ ਪੀਤਾ ਨਹੀਂ, ਕਹਿੰਦੇ ਵੀ ਆਪਾਂ ਇਹ ਪੁੱਛ ਦੱਸ ਲੈਂਦੇ ਤੁਸੀਂ ਮੈਨੂੰ ਕੀ ਪੁੱਛਣਾ ਅਤੇ ਉਹਦੇ ਮੈਂ ਜਵਾਬ ਕਿਵੇਂ ਦੇਣੇ ਨੇ। ਮੈਂ ਕਿਹਾ ਜੀ ਵੀ ਮੈਂ ਤਾਂ ਅੱਜ ਤੱਕ ਕਿਸੇ ਨਾਲ ਸਕ੍ਰਿਪਟਡ ਕੰਮ ਹੀ ਨਹੀਂ ਕੀਤਾ, ਕਹਿੰਦੇ ਨਹੀਂ ਫਿਰ ਵੀ ਦੱਸੋ, ਮੈਂ ਕਿਹਾ ਮੈਨੂੰ ਇਹ ਦੱਸੋ ਤੁਸੀਂ ਫਲਾਣੇ ਮਹਿਕਮੇ ਦੇ ਮੰਤਰੀ ਹੋ, ਕਹਿੰਦੇ ਹਾਂਜੀ, ਮਾਂ ਤੁਸੀਂ ਫਲਾਣੀ ਪਾਰਟੀ ਦੇ ਪ੍ਰਧਾਨ ਹੋ, ਕਹਿੰਦੇ ਹਾਂਜੀ, ਮਾਂ ਫਿਰ ਮੈਂ ਤੁਹਾਨੂੰ ਇਹ ਥੋੜ੍ਹੀ ਪੁੱਛਣਾ ਕਿ ਕਬੱਡੀ ਕਿਵੇਂ ਪਾਈ ਦੀ ਹੈ, ਤੁਹਾਨੂੰ ਤੁਹਾਡੇ ਮਹਿਕਮੇ ਨਾਲ ਗੱਲਾਂ ਦਾ ਪਤਾ, ਕਹਿੰਦੇ ਪਤਾ, ਮੈਂ ਕਿਹਾ ਤੁਹਾਨੂੰ ਤੁਹਾਡੀ ਪਾਰਟੀ ਬਾਰੇ ਪਤਾ, ਕਹਿੰਦੇ ਪਤਾ, ਮੈਂ ਕਿਹਾ ਫਿਰ ਕੁਰਸੀ 'ਤੇ ਬਹਿ ਜਾਓ ਆ ਕੇ ਜੀ, ਸਵਾਲਾਂ ਦੇ ਜਵਾਬ, ਸਵਾਲ ਮੈਂ ਕਰੂੰ, ਜਵਾਬ ਤੁਸੀਂ ਦੇਣੇ, ਕਿਉਂਕਿ ਜਦੋਂ ਸਕ੍ਰਿਪਟਡ ਚੀਜ਼ ਆ ਉਹਦੇ 'ਤੇ ਹੋਸਟ 'ਤੇ ਬਹੁਤ ਵਜਨ ਰਹਿੰਦਾ ਕਿ ਆਹ ਹਾਲੇ ਚੀਜ਼ ਮੈਂ ਪੁੱਛਣੀ ਆ, ਉਸ ਬੰਦੇ ਨੂੰ ਵੀ ਰਹਿੰਦਾ ਕਿ ਨਹੀਂ ਜਾ ਰਹੀ ਤਾਂ ਕੁਸਚਨ 5ਵੇਂ ਨੰਬਰ 'ਤੇ ਸੀ, ਇਹਨੇ 4th 'ਤੇ ਪੁੱਛ ਲਿਆ,
ਸੋ ਨਾ ਪ੍ਰੋਗਰਾਮ ਦੇ ਵਿੱਚ ਮਜ਼ਾ ਨਾ ਇੰਟਰਸਟ, ਮੈਨੂੰ ਲੱਗਦਾ ਕਿ ਜਿਹੜੇ ਕੰਮ ਉਹ ਲੋਕ ਕਰਦੇ ਉਹਨਾਂ ਨੂੰ ਉਹ ਮੁਬਾਰਕ, ਪਰ ਪ੍ਰਾਈਮ ਏਸ਼ੀਆ 'ਤੇ ਨਹੀਂ ਹੁੰਦਾ। ਬਿਲਕੁਲ ਨਹੀਂ, ਬਿਲਕੁਲ ਨਹੀਂ। ਹਾਂਜੀ ਬਿਲਕੁਲ, ਦੇਖੋ ਪਿਛਲੇ ਦਿਨਾਂ ਦੇ ਵਿੱਚ ਮੁੱਖ ਮੰਤਰੀ ਸਾਹਿਬ ਨਾਲ ਵੀ ਕੈਪਟਨ ਅਮਰਿੰਦਰ ਸਿੰਘ ਹੋਰਾਂ ਨਾਲ ਗੱਲਬਾਤ ਕੀਤੀ, ਹੋਰ ਵੱਡੇ ਲੀਡਰ ਨੇ, ਕਿਸੇ ਨਾਲ ਪਹਿਲਾਂ ਕੋਈ ਗੱਲ ਨਹੀਂ ਹੁੰਦੀ, ਸਿੱਧਾ ਉਠਾ, ਜੇ ਝੋਲੇ 'ਤੇ ਫੋਟੋ ਲੱਗੀ ਤਾਂ ਲੱਗੀ ਲੱਗੀ ਹੈ ਇੱਧਰ ਤਾਂ, ਕਿਉਂਕਿ ਜਵਾਬ ਤਾਂ ਉਹ ਵੀ ਦੇ ਦਿੰਦੇ ਆ, ਉਹ ਕਿਹੜਾ ਨਹੀਂ ਦਿੰਦੇ। ਇਸ ਕਰਕੇ ਕੋਸ਼ਿਸ਼ ਇੱਕ ਵਾਰੀ ਫਿਰ ਅਮਨ ਖਟਕੜ ਸਾਹਿਬ ਦੇ ਤਾਂ ਸਾਰੀ ਪ੍ਰਾਈਮ ਏਸ਼ੀਆ ਟੀਵੀ ਦੇ ਬਿਹਾਫ ਤੋਂ ਤੁਹਾਡਾ ਬਹੁਤ ਧੰਨਵਾਦ ਕਿ 1,00,000 ਮੈਂਬਰ ਯੂਟਿਊਬ ਨੂੰ ਸਬਸਕ੍ਰਾਈਬ ਕਰ ਚੁੱਕਾ, ਜਿਨ੍ਹਾਂ ਨੇ ਨਹੀਂ ਕੀਤਾ ਉਹ ਕਿਰਪਾ ਕਰਕੇ ਕਰ ਲਓ, ਅਤੇ ਜਿਹੜੇ ਟੀਵੀ 'ਤੇ ਦੇਖਦੇ ਨੇ ਹੋਰ ਮਾਧਿਅਮ ਦੇ ਨਾਲ ਦੇਖਦੇ ਆ, ਤੁਹਾਡਾ ਵੀ ਬਹੁਤ ਧੰਨਵਾਦ। ਅਤੇ ਉਮੀਦ ਇਹ ਕਰਦੇ ਹਾਂ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਲਗਾਤਾਰ ਭਰੋਸਾ ਅਤੇ ਵਿਸ਼ਵਾਸ ਜਿਹੜਾ ਤੁਹਾਡਾ ਬਣਿਆ ਰਹੂਗਾ, ਜਦੋਂ ਕਦੇ ਮਾੜਾ ਮੋਟਾ ਡੰਡੀ ਅਸੀਂ ਪਏ ਤੁਸੀਂ ਫੜ ਕੇ GT ਰੋਡ 'ਤੇ ਪਾਈ ਦਿਓ। ਬਾਠ ਸਾਹਿਬ ਇੱਕ ਨਵੀਂ ਬਹੁਤ ਖੂਬਸੂਰਤ ਟਿੱਪਣੀ ਆਈ ਆਹ, ਉਹ ਕਹਿੰਦੇ ਬਾਠ ਸਾਹਿਬ ਕਦੇ ਲੱਡੂਆਂ ਦੇ ਸ਼ੌਕੀਨ ਸੀ ਪਰ ਹੁਣ ਬੇਰਾਂ ਦੇ ਸ਼ੌਕੀਨ ਰੱਖ ਲਿਆ ਸੀ ਨਾ ਇਹਨਾਂ ਦਾ। ਨਹੀਂ ਦੇਖੋ ਮੈਨੂੰ ਤਾਂ ਇਹ ਹੁੰਦਾ ਕਿ ਆਪਾਂ ਦਰਸ਼ਕਾਂ ਨੂੰ ਕਹਿਣਾ ਕਿ ਭਾਈ ਆ ਬੇਰੀ ਹੈ, ਹਾਂ ਜੇ ਖਾਊਂਗਾ ਨਹੀਂ ਮੈਂ ਦੱਸੂਗਾ ਮਿੱਠੀ ਆ ਖੱਟੀ ਆ ਕਿੱਦਾਂ ਦੀ ਆ। ਹਾਂ ਆਹ ਗੱਲ ਮੈਨੂੰ ਦਿਲ ਨੂੰ ਲੱਗੀ ਹੈ ਨਾ, ਦੇਖੋ ਇਹਦਾ ਮਤਲਬ ਇਹ ਆ ਕਿ ਪਹਿਲਾਂ ਆਪ ਚੈੱਕ ਕਰਨੀ ਆ, ਉਹਦੇ ਤੋਂ ਬਾਅਦ ਦਰਸ਼ਕਾਂ ਤੱਕ ਗੱਲ ਜਿਹੜੀ ਆ ਐਨ ਸਾਫ਼ ਤੇ ਸਪਸ਼ਟ ਰੂਪ 'ਚ ਪਹੁੰਚੂਗੀ। ਪਰ ਚੈੱਕ ਦੀ ਕੁਆਲਿਟੀ ਵੀ ਹੁੰਦੀ ਆ, ਪਰ ਜਦੋਂ ਨਾ ਆਪਾਂ ਕੋਈ ਚੀਜ਼ ਲੈਂਦੇ ਆ ਨਾ ਉਹ ਇੰਨੀ ਕੁ ਦਿੰਦੇ ਆ ਵੀ ਟੇਸਟ ਕਰ, ਕਿਲੋ ਦੇ ਵਿੱਚੋਂ ਪਾਈਆ ਨਹੀਂ ਖਾਂਦਾ ਕੋਈ। ਉਹ ਮਹਾਰਾਜ ਮੇਰੀ ਗੱਲ ਸੁਣੋ, ਸੇਧ ਦੇਖ ਕੇ ਅਗਲੇ ਕਹਿੰਦੇ ਨੇ ਤੁਹਾਨੂੰ ਨਹੀਂ ਕਹਿ ਦਿੰਦੇ ਖਾ ਲਓ, ਇਹ ਵੀ ਗੱਲ ਹੈ ਨਾ, ਉਹ ਕਹਿੰਦੇ ਚੋਰੀ ਚੋਰੀ ਜਿੱਦਾਂ ਜਾਣਾ ਹੁੰਦਾ ਨਾ ਇਹ ਕੰਮ ਕਰਨ ਚੋਰੀ ਚੋਰੀ ਨਿਕਲਦੇ ਆ। ਚਲੋ ਠੀਕ ਹੈ ਜੀ, ਬਹੁਤ ਸ਼ੁਕਰੀਆ, ਧੰਨਵਾਦ ਜੀ ਤੁਹਾਡਾ, ਤੁਸੀਂ ਆਏ ਇੱਕ ਵਾਰੀ ਫਿਰ ਸਮੁੱਚੇ ਪ੍ਰਾਈਮ ਏਸ਼ੀਆ ਪਰਿਵਾਰ ਨੂੰ ਇਸ ਪ੍ਰਾਪਤੀ ਦੇ ਉੱਤੇ ਮੁਬਾਰਕਬਾਦ, ਤੇ ਤੁਸੀਂ ਸਮਾਂ ਦਿੱਤਾ ਜੀ, ਧੰਨਵਾਦ। ਥੈਂਕ ਯੂ ਜੀ, ਥੈਂਕ ਯੂ, ਐਂਡ ਵਾਂਸ ਅਗੇਨ ਸਾਰਾ ਕੁਝ ਤੁਹਾਡੇ ਕਰਕੇ ਹੀ ਹੈ ਜੀ, ਇਸੇ ਤਰ੍ਹਾਂ ਸਾਥ ਗਾਹਾਂ ਵੀ ਲੋਚਨੇ ਆ ਜੀ, ਥੈਂਕ ਯੂ ਵੈਰੀ ਮਚ, ਧੰਨਵਾਦ ਜੀ ਵਾਂਸ ਅਗੇਨ। ਸੋ ਦੋਸਤੋ ਇਹ ਸਨ ਸਾਡੇ CEO ਅਮਨ ਖਟਕੜ ਸਾਹਿਬ, ਜਿਹੜੇ ਉਚੇਚੇ ਤੌਰ 'ਤੇ ਅੱਜ ਜਿਹੜਾ ਸਾਡੇ ਕੋਲ ਟੋਕਨ ਯੂਟਿਊਬ ਨੇ ਪੁੱਜਦਾ ਕੀਤਾ, ਜਿਹੜਾ ਅਸੀਂ ਤੁਹਾਨੂੰ ਦਿਖਾ ਰਹੇ ਹਾਂ, ਇੱਕ ਸਰਟੀਫਿਕੇਟ ਵੀ ਨਾਲ CEO ਯੂਟਿਊਬ ਵੱਲੋਂ ਸਾਡੇ ਤੱਕ ਆਇਆ, ਉਹ ਸਾਡੀ ਟੀਮ ਨੇ ਜਦੋਂ ਰਿਸੀਵ ਕੀਤਾ ਉਸ ਵਕਤ ਦੀ ਇੱਕ ਫੋਟੋ ਤੁਹਾਡੀ ਰੂਬਰੂ ਕਰ ਰਹੇ ਹਾਂ। ਉਹਦੇ ਨਾਲ ਅਮਨ ਖਟਕੜ ਸਾਹਿਬ ਨੇ ਆਪਣੀਆਂ ਦਿਲ ਦੀਆਂ ਭਾਵਨਾਵਾਂ ਤੁਹਾਡੇ ਨਾਲ ਸਾਂਝੀਆਂ ਕੀਤੀਆਂ ਨੇ, ਤੁਹਾਡਾ ਦਿਲੋਂ ਧੰਨਵਾਦ ਵੀ ਕੀਤਾ। ਸੋ ਅਸੀਂ ਕੋਸ਼ਿਸ਼ ਕਰਦੇ ਹਾਂ ਕਿ ਅਸੀਂ ਤੁਹਾਡੇ ਨਾਲ ਇਸੇ ਤਰੀਕੇ ਜੁੜੇ ਰਹੀਏ, ਅਤੇ ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਜਿਹੜੀਆਂ ਗੱਲਾਂ ਬਾਤਾਂ ਉਹ ਵੀ ਤੁਹਾਡੇ ਨਾਲ ਇਸ ਤਰ੍ਹਾਂ ਸਾਂਝੀਆਂ ਕਰਦੇ ਰਹਾਂਗੇ। ਅਤੇ ਹੁਣ ਖਬਰਾਂ ਵਾਲਾ ਪਟਾ ਚਾੜ ਦਈਏ ਜੀ। ਹਾਂ ਬਿਲਕੁਲ ਜੀ, ਸਮਾਂ ਤਾਂ ਜੱਦਾ ਹੀ ਆ, ਪਰ ਕੋਈ ਗੱਲ ਨਹੀਂ, ਆਪਾਂ ਹੁਣ ਚਾੜ ਦੇਣਾ ਹੈ ਪਟਾ। ਹਾਂ ਦੇਖਿਆ ਇਹ ਹੁੰਦਾ ਚੈਨਲ, ਅਸੀਂ ਤਾਂ CEO ਸਾਹਿਬ ਵੀ ਅੱਧੇ ਟਾਈਮ ਦੇ, ਚਲੋ ਜੀ ਠੀਕ ਹੈ ਤੁਹਾਨੂੰ ਛੁੱਟੀਆਂ, ਹੁਣ ਤੁਹਾਨੂੰ ਛੁੱਟੀਆਂ ਨੇ। ਚਲੋ ਬੈਨੀਪਾਲ ਸਾਹਿਬ, ਆਪਾਂ ਨਾ ਹੁਣ ਇੱਦਾਂ ਕਰਦੇ ਹਾਂ, ਥੋੜ੍ਹਾ ਜਿਹਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲ ਚੱਲੀਏ ਜੀ। ਚਲੋ ਸਿੱਧੇ ਹੋ ਜਾਓ, ਹਾਂ ਜ਼ਰੂਰੀ ਬਹੁਤ ਹੈ। ਹਾਂ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕੁਝ ਕੀਤੇ ਆ ਫੈਸਲੇ, ਬਿਲਕੁਲ, ਅਤੇ ਫੈਸਲੇ ਇਹ ਹੈ ਕਿ ਜਿਹੜੀ ਉਹ ਰਿਪੋਰਟ ਆਈ ਸੀ ਕਿ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਉਹ ਗਿਣਤੀ 'ਚ ਘੱਟ ਗਏ ਆ, ਉਹਦੇ ਜ਼ਿੰਮੇਵਾਰ ਕੌਣ ਹੈ? ਆਪਣੇ 5 ਕਰਮਚਾਰੀ ਤਾਂ ਉਹਨਾਂ ਨੇ ਬਰਖਾਸਤ ਕਰਤੇ ਜੀ, ਕਿ ਭਾਈ ਤੁਹਾਨੂੰ ਨੌਕਰੀਓਂ ਕੱਢਿਆ, ਤੁਸੀਂ ਜ਼ਿੰਮੇਵਾਰ ਜੀ। 5 ਕਰਮਚਾਰੀ ਸਸਪੈਂਡ ਕਰਤੇ ਜੀ, ਕੁੱਲ 12 ਬੰਦਿਆਂ ਦੇ ਉੱਤੇ ਕਾਰਵਾਈ ਕੀਤੀ ਹੈ। ਪਰ ਉਹਦੇ ਵਿੱਚੋਂ ਆਪਾਂ ਇੱਕ ਇੱਕ ਕਰਕੇ ਥੋੜ੍ਹਾ ਜਿਹਾ ਮੁੱਦਾ ਵਿਚਾਰੀਏ। ਪਹਿਲੀ ਗੱਲ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਕਾਰਵਾਈ ਕੀਤੀ, ਉਹਨਾਂ ਦਾ ਧੰਨਵਾਦ ਜੀ। ਦੂਸਰੀ ਗੱਲ, ਕੀ ਕਾਰਵਾਈ ਉਹਨਾਂ ਸਾਰੇ ਲੋਕਾਂ ਦੇ ਉੱਤੇ ਹੋ ਗਈ ਹੈ ਜਿਹੜੇ ਜ਼ਿੰਮੇਵਾਰ ਨੇ ਜੀ? ਹੁਣ ਤੀਸਰੀ ਗੱਲ ਕਿ ਜੇ ਅਜੇ ਸਾਰੇ ਲੋਕਾਂ 'ਤੇ ਕਾਰਵਾਈ ਨਹੀਂ ਹੋਈ ਤਾਂ ਕੀ ਬਾਕੀਆਂ ਦੇ ਉੱਤੇ ਕਾਰਵਾਈ ਹੋਏਗੀ? ਸਭ ਤੋਂ ਪਹਿਲਾਂ ਹਰਚਰਨ ਸਿੰਘ, ਸਾਬਕਾ ਮੁੱਖ ਸਕੱਤਰ ਜੀ, ਉਹ ਪਹਿਲੇ ਵਿਅਕਤੀ ਜਿਨ੍ਹਾਂ ਨੂੰ ਵਿਸ਼ੇਸ਼ ਤੌਰ 'ਤੇ ਲਿਆਂਦਾ ਗਿਆ ਕਿ ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਵਿੱਚ ਮੁੱਖ ਸਕੱਤਰ ਹੋਣਗੇ। ਆਮ ਤੌਰ 'ਤੇ ਸਕੱਤਰ ਹੁੰਦੇ ਸੀ, 3,00,000 ਰੁਪਈਆ ਤਨਖਾਹ, ਉਦੋਂ 3,00,000 ਮੁੱਖ ਸਕੱਤਰ ਲੋਕ ਕਹਿਣ ਲੱਗ ਪਏ ਸੀ। ਪਹਿਲਾਂ ਬੈਂਕਿੰਗ ਸੈਕਟਰ ਦੇ ਵਿੱਚ ਬਹੁਤ ਵੱਡੇ ਅਹੁਦੇ 'ਤੇ ਹੁੰਦੇ ਸੀ। ਹੁਣ ਹਰਚਰਨ ਸਿੰਘ ਹੋਰੀ ਆਏ, ਉਹਦੇ ਤੋਂ ਬਾਅਦ ਉਹ ਵਾਪਸ ਚਲੇ ਗਏ, ਅਤੇ ਉਹਨਾਂ ਨੇ ਬਹੁਤ ਵੱਡੀ ਆਲੋਚਨਾ ਕੀਤੀ ਸੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੰਮਕਾਰ ਦੀ, ਕੰਮ ਢੰਗ ਦੀ। ਉਹਨਾਂ ਨੇ ਪ੍ਰਾਈਮ ਏਸ਼ੀਆ ਟੀਵੀ 'ਤੇ ਹੀ ਗੁਰਪ੍ਰੀਤ ਸੰਧਾਲੀਆ ਹੋਰਾਂ ਦੇ ਨਾਲ ਇੱਕ ਇੰਟਰਵਿਊ ਦੇ ਵਿੱਚ ਬਹੁਤ ਕੁਝ ਦੱਸਿਆ ਸੀ ਕਿ ਭਾਈ ਉੱਥੇ ਕਿਵੇਂ ਕੀ ਕੰਮ ਹੁੰਦਾ, ਤੁਸੀਂ ਇੰਟਰਵਿਊ ਵਾਪਸ ਜਾ ਕੇ ਦੇਖ ਸਕਦੇ ਹੋ। ਹੁਣ ਇਸ ਕਾਰਵਾਈ ਦੇ ਵਿੱਚ ਕਿਹਾ ਗਿਆ ਕਿ ਜਦੋਂ ਮੁੱਖ ਸਕੱਤਰ ਹਰਚਰਨ ਸਿੰਘ ਹੋਰੀ ਹੁੰਦੇ ਸੀ, ਉਹਨਾਂ ਦੇ ਕਾਰਜਕਾਲ ਦੇ ਵਿੱਚ ਸਰੂਪ ਘਟੇ ਨੇ, ਉਹਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ, ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਣੀ ਹੈ। ਹੁਣ ਹਰਚਰਨ ਸਿੰਘ ਹੋਰਾਂ ਨੇ ਪਹਿਲਾਂ ਵੀ ਬਹੁਤ ਸਾਰੇ ਦੋਸ਼ ਲਾਏ ਸੀ, ਜਦੋਂ ਜ਼ਿੰਮੇਵਾਰ ਉਹਨਾਂ ਨੂੰ ਠਹਿਰਾ ਦਿੱਤਾ ਤਾਂ ਹੁਣ ਮੈਨੂੰ ਲੱਗਦਾ ਕਿ ਕੁਝ ਖੁਲਾਸੇ ਉਹ ਵੀ ਹੋਰ ਕਰ ਦੇਣਗੇ। ਦੂਸਰੀ ਗੱਲ, ਜਿਹੜੀ ਕੋਹਲੀ ਸਾਹਿਬ ਦੀ ਫਰਮ ਹੈ, ਜਿਹਦੇ ਉੱਤੇ ਕਿਹਾ ਗਿਆ ਕਿ ਆਡਿਟ ਉਹ ਕਰਦੀ ਸੀ, 75% ਰੁਪਈਏ ਅਸੀਂ ਵਾਪਸ ਲਵਾਂਗੇ। ਹੁਣ ਬੈਨੀਪਾਲ ਸਾਹਿਬ, ਕਰੋੜ ਕਹਿੰਦੇ ਰੁਪਈਆ ਸਾਲ ਦਾ ਲੱਗ ਜਾਂਦਾ ਸੀ ਆਡਿਟ ਕਰਾਉਣ ਦਾ, ਥੋੜ੍ਹੇ ਘੱਟ ਹੋਣਗੇ, ਥੋੜ੍ਹੇ ਵੱਧ ਹੋਣਗੇ, ਪਰ ਇਹ ਕੋਈ ਪਹਿਲੀ ਵਾਰ ਨਹੀਂ ਹੋਇਆ। ਮੈਨੂੰ ਯਾਦ ਹੈ 3-4 ਸਾਲ ਹੋ ਗਏ, ਹਰ ਸਾਲ ਮੋਟੀਆਂ ਮੋਟੀਆਂ ਖਬਰਾਂ ਆਉਂਦੀਆਂ ਸੀ, ਬਕਾਇਦਾ ਅਖਬਾਰਾਂ 'ਚ ਪ੍ਰਕਾਸ਼ਿਤ ਹੁੰਦੀਆਂ ਸੀ, ਟੀਵੀ 'ਤੇ ਰੌਲਾ ਪੈਂਦਾ ਸੀ ਕਿ
ਤਾਂ ਫਿਰ ਕੀ ਸਾਰਾ ਕੁਝ ਦਰੁਸਤ ਹੋ ਰਿਹਾ, ਠੀਕ ਹੋ ਰਿਹਾ? ਕਦੇ ਕੜਾਹ ਪ੍ਰਸ਼ਾਦ ਦੀਆਂ ਪਰਚੀਆਂ ਦੇ ਮੁੱਦੇ 'ਤੇ ਰੌਲਾ, ਕਦੇ ਲੰਗਰ ਦੇ ਵਿੱਚ ਸਬਜ਼ੀ ਕਿੰਨੀ ਕਿੱਥੋਂ ਖਰੀਦ ਕੇ ਲਿਆਂਦੀ ਉਹਦਾ ਰੌਲਾ। ਆਨੰਦਪੁਰ ਸਾਹਿਬ ਦੀ ਧਰਤੀ ਬੜੀ ਪਾਵਨ ਪਵਿੱਤਰ ਧਰਤੀ ਹੈ। ਇੱਕ ਵਾਰੀ ਤਾਂ ਰੌਲਾ ਇਹ ਵੀ ਪੈ ਗਿਆ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇੱਕ ਬਹੁਤ ਵੱਡੇ ਬੰਦੇ ਨੇ ਗੁਰੂ ਘਰ ਦੇ ਨਾਲ ਲੱਗਦੀ ਇਮਾਰਤ ਪਹਿਲਾਂ ਸਸਤੇ ਭਾਅ ਖਰੀਦੀ ਅਤੇ ਫਿਰ ਮਹਿੰਗੇ ਭਾਅ ਜਿਹੜੀ ਹੈ ਉਧਰਲੇ ਪਾਸੇ ਰਜਿਸਟਰੀ ਕਰਤੀ, ਰੁਪਈਏ ਚਾਰ ਬਣਾ ਲੈ। ਸਾਨੂੰ ਨਹੀਂ ਪਤਾ ਗੱਲ ਸੱਚੀ ਹੈ ਕਿ ਨਹੀਂ। ਬੈਨੀਪਾਲ ਸਾਹਿਬ, ਜੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ, ਸਵਾਲ ਅੱਜ ਇਹ ਨਹੀਂ ਕਿ ਕਿਹਨੂੰ ਸਜ਼ਾ ਮਿਲੀ ਹੈ ਅਤੇ ਕਿਹਨੂੰ ਮਿਲਣ ਵਾਲੀ ਹੈ, ਸਵਾਲ ਅੱਜ ਇਹ ਹੈ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਕੰਮ ਕੀ ਸੀ, ਉਹਦਾ ਮਕਸਦ ਕੀ ਸੀ, ਉਹਦੀ ਸਥਾਪਨਾ ਕਿਉਂ ਹੋਈ, ਉਹਨੂੰ ਬਣਾਇਆ ਕਿਉਂ ਗਿਆ ਸੀ? ਸਿੱਖ ਧਰਮ ਦਾ ਪ੍ਰਚਾਰ ਪ੍ਰਸਾਰ ਕਰਨਾ ਸੀ ਨਾ, ਐਜੂਕੇਸ਼ਨ ਦੇਣੀ ਸੀ ਨਾ, ਹੈਲਥ ਸਿਸਟਮ ਦੇ ਵਿੱਚ ਵੀ ਸੁਧਾਰ ਕਰਨਾ ਸੀ, ਆਪਣੇ ਹਸਪਤਾਲ ਵੀ ਖੋਲ੍ਹਣੇ ਸੀ ਨਾ, ਪਤਿਤ ਪੁਣੇ ਨੂੰ ਨੱਥ ਪਾਉਣੀ ਸੀ ਨਾ, ਧਰਮ ਪ੍ਰਚਾਰ ਦੇ ਵਿੱਚ ਅੰਮ੍ਰਿਤ ਪਾਨ ਵੀ ਕਰਾਉਣਾ ਸੀ ਨਾ, ਜੋ ਇਤਿਹਾਸ ਦੀਆਂ ਚੰਗੀਆਂ ਚੀਜ਼ਾਂ ਨੇ ਉਹਨਾਂ ਨੂੰ ਛਾਪ ਕੇ ਸੰਗਤ ਤੱਕ ਪਹੁੰਚਾਉਣਾ ਸੀ ਨਾ ਪ੍ਰਕਾਸ਼ਿਤ ਸਮੱਗਰੀ ਨੂੰ। ਪਰ ਅੱਜ ਕੀਤਾ ਕੀ ਹੈ? ਪਿਛਲੇ ਸਮੇਂ 'ਚ ਡੇਰੇ ਵਧੇ ਨੇ, ਪਿਛਲੇ ਸਮੇਂ 'ਚ ਪਤਿਤ ਪੁਣਾ ਵਧਿਆ, ਅਤੇ ਅਸੀਂ ਜਿਹੜੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਗਠਨ ਉਸ ਕੰਮ ਦੇ ਲਈ ਕੀਤਾ ਸੀ? ਜੇ ਉਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪ੍ਰਕਾਸ਼ਨਾ ਵਿਭਾਗ ਦੇ ਵਿੱਚ ਪ੍ਰਕਾਸ਼ਿਤ ਕੀਤੇ ਗਏ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਪਾਵਨ ਪਵਿੱਤਰ ਸਰੂਪਾਂ ਦੀ ਗਿਣਤੀ ਵੀ ਮੇਨਟੇਨ ਨਹੀਂ ਕਰ ਸਕੀ, ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸੰਗਤ ਦੇ ਚੜਾਵੇ 'ਚੋਂ ਜਿਹੜਾ ਲੱਖਾਂ ਕਰੋੜਾਂ ਰੁਪਈਆ ਇੱਕ ਆਡਿਟ ਕਰਨ ਵਾਲੀ ਕੰਪਨੀ ਨੂੰ ਦਿੰਦੀ ਹੈ ਅਤੇ 4 ਸਾਲ ਪਤਾ ਹੀ ਨਹੀਂ ਲੱਗਦਾ ਕਿ ਉਹ ਕੰਪਨੀ ਨੂੰ ਚੈੱਕ ਤਾਂ ਕੱਟ ਕੇ ਦੇ ਦਿੱਤੇ, ਉਹ ਕੰਪਨੀ ਨੂੰ ਪੈਸੇ ਤਾਂ 4 ਦੇ ਦਿੱਤੇ, ਪਰ ਉਹਨੇ ਆਡਿਟ ਚੱਜ ਨਾਲ ਕੀਤਾ ਕਿ ਨਹੀਂ ਕੀਤਾ? ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵਾਲੇ ਇਹ ਨਹੀਂ ਪਤਾ ਲਾਉਣ 'ਚ ਕਾਮਯਾਬ ਹੋਏ ਤਾਂ ਇਹਦਾ ਮਤਲਬ ਹੈ ਕਿ ਇਕੱਲਾ ਮੁੱਖ ਸਕੱਤਰ ਦੋਸ਼ੀ ਹੈ ਜਾਂ ਇਕੱਲੇ ਜਿਹੜੇ ਉਹ 12 ਬੰਦੇ ਦੋਸ਼ੀ ਨੇ? ਕਿ ਉਸ ਵੇਲੇ ਦੇ ਪ੍ਰਧਾਨ, ਸੀਨੀਅਰ ਮੀਤ ਪ੍ਰਧਾਨ, ਜੂਨੀਅਰ ਮੀਤ ਪ੍ਰਧਾਨ, ਜਨਰਲ ਸਕੱਤਰ, ਸਕੱਤਰ ਜਾਂ ਜਿਹੜੇ ਵੀ ਬੰਦੇ ਤਨਖਾਹਾਂ ਲੈਂਦੇ ਰਹੇ, ਜਿਹੜੇ ਵੀ ਬੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਗੱਡੀਆਂ ਵਰਤਦੇ ਰਹੇ, ਜਿਹੜੇ ਵੀ ਬੰਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਖਾਤੇ 'ਚੋਂ ਤੇਲ ਪਵਾਉਂਦੇ ਰਹੇ, ਕਿ ਉਹਨਾਂ ਦੀ ਕੋਈ ਜ਼ਿੰਮੇਵਾਰੀ ਬਣਦੀ ਨਹੀਂ? ਅਤੇ ਮੈਨੂੰ ਅਜੇ ਤੱਕ ਇੱਕ ਸਵਾਲ ਦਾ ਜਵਾਬ ਲੱਭਦਾ ਹੀ ਨਹੀਂ ਜੀ ਕਿ ਜਿਹੜੇ ਸਰੂਪ ਗੁੰਮ ਹੋਏ ਨੇ ਕੀ ਸੱਚੀ ਮੁੱਚੀ ਅਗਨ ਭੇਟ ਹੋ ਗਏ? ਕੀ ਸੱਚੀ ਮੁੱਚੀ ਉਹ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਜਿਹੜੇ ਸਰੂਪ ਨੇ ਉਸ ਰਿਪੋਰਟ ਦੇ ਮੁਤਾਬਕ ਕੀ ਉਹ ਸਰੂਪ ਸੱਚੀ ਮੁੱਚੀ ਬਾਅਦ 'ਚ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਦੇ ਪਾਣੀ ਦੇ ਨਾਲ ਖਰਾਬ ਹੋਏ? ਕੀ ਉਹ ਸੱਚੀ ਮੁੱਚੀ ਸਰੂਪ ਜਿਹੜੇ ਹੈ ਪੂਰੇ ਜਿਹੜਾ ਉਹ ਰੀਤ ਦੇ ਨਾਲ ਉਹਨਾਂ ਨੂੰ ਜਿਹੜਾ ਉਹ ਸੰਪੰਨ ਕਰ ਦਿੱਤਾ ਗਿਆ ਸੀ ਜਾਂ ਕਹਾਣੀ ਕੋਈ ਹੋਰ ਹੈ? ਇੱਧਰਲੇ ਪਾਸੇ ਨੂੰ ਗੱਲ ਤੁਰੀ ਨਹੀਂ। ਹੁਣ 5 ਬੰਦੇ ਸਸਪੈਂਡ ਕਰਕੇ, 5 ਬੰਦੇ ਬਰਖਾਸਤ ਕਰਕੇ ਕੀ ਵੱਡੇ ਵੱਡੇ ਲੋਕ ਜਿਹੜੇ ਨੇ ਕੀ ਉਹਨਾਂ ਨੂੰ ਬਚਾਉਣ ਦਾ ਕੋਈ ਹੀਲਾ ਵਸੀਲਾ ਤਾਂ ਨਹੀਂ? ਇਸ ਪਾਸੇ ਨੂੰ ਗੱਲ ਤੁਰਨੀ ਜ਼ਰੂਰ ਚਾਹੀਦੀ ਹੈ। ਬਾਠ ਸਾਹਿਬ, ਜਿਹੜੇ 12 ਬੰਦੇ ਸਸਪੈਂਡ ਕੀਤੇ ਨੇ, ਇਹ ਤੋਂ ਥੋੜ੍ਹਾ ਪਿੱਛੇ ਜਾਈਏ। ਆਹ, ਕਮੇਟੀ ਬਣੀ, ਕਮੇਟੀ ਨੇ ਜਿਹੜੀ ਰਿਪੋਰਟ ਲਿਫਾਫਾ ਬੰਦ ਦਿੱਤੀ, ਪਹਿਲਾਂ ਹੈਰਾਨੀ ਇਸ ਗੱਲ ਦੀ ਹੈ ਕਿ ਸ਼੍ਰੀ ਗੁਰੂ ਰਾਮਦਾਸ ਮੈਡੀਕਲ ਕਾਲਜ ਵੱਲਾਂ ਦੇ ਵਿੱਚ ਲਿਜਾ ਕੇ ਖੋਲ੍ਹੀ ਗਈ, ਪਰ ਕਈ ਘੰਟਿਆਂ ਦੀ ਦੇਰੀ ਤੋਂ ਬਾਅਦ ਖੋਲ੍ਹੀ। ਇਹ ਗੱਲ ਦੀ ਹਾਲੇ ਤੱਕ ਕੋਈ ਜਾਣਕਾਰੀ ਜਾਂ ਉਗ ਸੁੱਗ ਨਹੀਂ ਨਿਕਲੀ ਕਿ ਉਹ ਇੰਨੇ ਘੰਟੇ ਜਿਹੜੀ ਮੀਟਿੰਗ ਦਾ ਨਿਰਧਾਰਿਤ ਸਮਾਂ ਸੀ, ਉਹ ਮੀਟਿੰਗ ਇੰਨੀ ਡਿਲੇ ਕਿਉਂ ਕੀਤੀ ਗਈ? ਕੋਈ ਮੈਂਬਰ ਹੈ ਨਹੀਂ ਸੀ, ਹਾਂ, ਕੋਈ ਗੈਰ ਹਾਜ਼ਰ ਸੀ, ਜਾਂ ਉੱਥੇ ਕੋਈ ਢੰਗ ਤਰੀਕਾ ਹੋਰ ਸੀ, ਜਾਂ ਉੱਥੇ ਕੈਮਰੇ ਲੱਗਣੇ ਸੀ ਕਿ ਭਾਈ ਅਜੇ ਕੈਮਰੇ ਵਾਲਾ ਨਹੀਂ ਆਇਆ? ਕਾਰਨ ਪ੍ਰੈਸ ਨਹੀਂ ਆਈ, ਕੋਈ ਕਾਰਨ? ਦੇਖੋ, ਬਹੁਤ ਵੱਡਾ ਸਵਾਲ ਹੈ। ਅਤੇ ਇੱਕ ਤਾਂ ਸਭ ਤੋਂ ਕਹਾਣੀ ਸਭ ਤੋਂ ਵੱਡੀ ਇਹ, ਅਤੇ ਦੂਸਰਾ ਜਿਹੜਾ ਹੁਣ ਤੁਸੀਂ ਜ਼ਿਕਰ ਕੀਤਾ, ਇਹ ਆਪਣੇ ਆਪ ਦੇ ਵਿੱਚ ਕਿੱਡੀ ਬੇਈਮਾਨੀ, ਕਿੱਡੀ ਲਾਲਸਾ ਵਾਲੀ, ਕਿੱਡੀ ਨਿਘਾਰ ਵਾਲੀ, ਮੇਰੇ ਖਿਆਲ ਦੇ ਵਿੱਚ ਮੈਂ ਉਹਨਾਂ ਨੂੰ ਸ਼ਬਦਾਂ ਦੇ ਵਿੱਚ ਬੰਨ ਨਹੀਂ ਸਕਦਾ ਉਸ ਗੱਲ ਨੂੰ ਕਿ ਤੁਸੀਂ ਦੇਖੋ ਕਿ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਛਾਪੇ ਜਾ ਰਹੇ ਨੇ, ਇਸ ਗੱਲ ਕਰਕੇ ਪਬਲੀਕੇਸ਼ਨ ਵਿਭਾਗ ਦੇ ਵਿੱਚ ਸਰੂਪ ਵੱਧ ਛਾਪੇ ਜਾ ਰਹੇ ਸੀ। ਆਹ ਜੀ, ਕਈ ਵਾਰੀ ਪੱਤਰੇ ਖਰਾਬ ਹੋ ਜਾਂਦੇ ਨੇ, ਅੰਗ ਖਰਾਬ ਹੋ ਜਾਂਦੇ ਨੇ, ਇਹਦੇ ਵਾਧੂ ਛਾਪ ਦਿਓ, ਵਾਧੂ ਛਾਪ ਲੈ। ਛਾਪ ਕੇ ਬਿਨਾਂ ਬੀੜਾਂ ਬੰਨੀਆਂ ਤੋਂ ਬਾਹਰ ਕਿਸੇ ਕੋਲੋਂ ਲਿਜਾ ਕੇ ਉਹਨਾਂ ਦੀ ਦੁਬਾਰਾ ਬੀੜ ਬਣਵਾਉਣੀ, ਉਹਨਾਂ ਦੀ ਜਿਲਦ ਬੰਦ ਕਰਵਾਉਣੀ, ਅਤੇ ਆਪਣੇ ਆਪ ਦੇ ਵਿੱਚ ਤੁਸੀਂ ਦੇਖੋ ਕਿ ਹਾਲਾਂਕਿ ਇਸ ਗੱਲ ਦਾ ਪਤਾ ਹੈ ਕਿ ਕੀ ਇੰਨੀ ਵੱਡੀ ਗਿਣਤੀ ਵਿੱਚ ਪੱਤਰੇ ਗਲਤ ਛਪ ਰਹੇ ਨੇ? ਜੇ ਗਲਤ ਛਪ ਰਹੇ ਨੇ ਤਾਂ ਮਸ਼ੀਨਰੀ ਚੇਂਜ ਕੀਤੀ ਜਾ ਸਕਦੀ ਹੈ, ਜਿਹੜੇ ਬੰਦੇ ਉੱਥੇ ਟੈਕਨੀਕਲ ਟੀਮ ਵਿੱਚ ਰੱਖੇ ਨੇ ਉਹਨਾਂ ਨੂੰ ਤਬਦੀਲ ਕੀਤਾ ਜਾ ਸਕਦਾ। ਹੁਣ ਲਗਭਗ ਜਿਹੜੀ ਪਹਿਲਾਂ ਗਿਣਤੀ ਦੱਸੀ ਜਾ ਰਹੀ ਸੀ ਉਹਦੇ ਨਾਲ ਦੁੱਗਣੀ ਤੋਂ ਵੀ ਜ਼ਿਆਦਾ ਗਿਣਤੀ ਹੋ ਗਈ ਹੈ ਜੀ। ਹਾਲਾਂਕਿ ਹੁਣ ਇਹ ਰਿਪੋਰਟ ਕਹਿ ਰਹੀ ਹੈ, ਰਿਪੋਰਟ ਹਾਲੇ ਜਨਤਕ ਨਹੀਂ। ਦੂਸਰਾ ਸਵਾਲ ਇਹਦੇ 'ਤੇ ਇਹ ਵੱਡਾ, ਸਭ ਤੋਂ ਪਹਿਲਾਂ ਅਹਿਮ ਸਵਾਲ ਕਿ ਕਿਹੜੇ ਬੰਦੇ ਦੀ ਉਡੀਕ ਕਰ ਰਹੇ ਸੀ, ਕਿਉਂ ਉਹ ਇੰਨੀ ਡਿਲੇ ਕੀਤੀ? ਤੀਸਰੀ ਗੱਲ, ਸਿੱਖਾਂ ਦੀ ਸਭ ਤੋਂ ਵੱਡੀ ਸਰਮੌਰ ਜਥੇਬੰਦੀ, ਆਜ਼ਾਦੀ ਤੋਂ ਵੀ ਪਹਿਲਾਂ ਦੀ ਜਥੇਬੰਦੀ, ਗੁਰਦੁਆਰਾ ਸੁਧਾਰ ਲਹਿਰ ਦੇ ਵਿੱਚੋਂ ਨਿਕਲੀ ਜਥੇਬੰਦੀ, ਗੁਰਦੁਆਰਾ ਦੇ ਪ੍ਰਬੰਧ ਸੁਧਾਰਨ ਵਾਸਤੇ ਨਿਕਲੀ ਜਥੇਬੰਦੀ, ਗੁਰਦੁਆਰਿਆਂ ਦੇ ਸੁਧਾਰ ਦੇ ਨਾਲ ਨਾਲ ਲੋਕਾਂ ਨੂੰ ਸਿੱਖ ਧਰਮ ਦੇ ਪ੍ਰਚਾਰ ਅਤੇ ਪ੍ਰਸਾਰ ਦੀ ਗੱਲ ਕਰਨ ਵਾਲੀ ਜਥੇਬੰਦੀ,
ਦਰਸ਼ਕਾਂ ਨੂੰ ਇਹ ਪੁੱਛਣਾ ਚਾਹੁੰਦਾ ਕਿ ਅੱਜ ਤੱਕ ਤੁਸੀਂ ਦੱਸਿਓ ਕਿ ਤੁਹਾਡੇ ਪਿੰਡ ਵਿੱਚ ਤੁਹਾਡੇ ਸ਼ਹਿਰ ਵਿੱਚ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਭੇਜਿਆ ਕਿਹੜਾ ਪ੍ਰਚਾਰਕ ਆਇਆ, ਸਾਲ ਵਿੱਚ ਕਿੰਨੀ ਵਾਰੀ ਆਇਆ ਜਾਂ ਪਿਛਲੇ 50 ਸਾਲਾਂ 'ਚ ਕਿੰਨੀ ਵਾਰੀ ਆਇਆ, ਕਿਉਂਕਿ ਬਕਾਇਦਾ ਤੌਰ 'ਤੇ ਧਰਮ ਪ੍ਰਚਾਰ ਕਮੇਟੀ ਵੀ ਅੰਦਰ ਬਣੀ ਹੋਈ ਹੈ। ਸੋ ਹੁਣ ਸਕੂਲ ਵੀ ਚੱਲਦੇ ਆ, ਕਾਲਜ ਵੀ ਚੱਲਦੇ ਆ ਅਤੇ ਮੈਡੀਕਲ ਕਾਲਜ ਵੀ ਚੱਲਦੇ ਆ, ਉਹਨਾਂ ਸਾਰਿਆਂ ਦਾ ਆਡਿਟ ਕਰਨ ਵਾਲਾ ਬੰਦਾ ਜੇਕਰ ਪਬਲੀਕੇਸ਼ਨ ਵਿਭਾਗ ਦਾ ਆਡਿਟ ਸਹੀ ਸਮੇਂ 'ਤੇ ਨਹੀਂ ਕਰ ਰਿਹਾ, ਇਹ ਤਾਂ ਬਹੁਤ ਛੋਟਾ ਵਿਭਾਗ ਹੈ ਉਹਨਾਂ ਦੇ ਮੁਕਾਬਲੇ ਕਿ ਕਾਲਜ ਚੱਲ ਰਹੇ ਨੇ, ਇੰਜੀਨੀਅਰਿੰਗ ਕਾਲਜ ਚੱਲ ਰਹੇ ਨੇ, ਯੂਨੀਵਰਸਿਟੀ ਚੱਲ ਰਹੀ ਹੈ, ਉਹਨਾਂ ਦੇ ਆਡਿਟ ਕਿਵੇਂ ਹੁੰਦੇ ਹੋਣਗੇ। ਫਿਰ ਸਭ ਤੋਂ ਵੱਡੀ ਅਹਿਮ ਗੱਲ ਕਿ ਜਿਹਨੂੰ ਕਰੋੜਾਂ ਰੁਪਈਆ ਤਨਖਾਹ ਮਿਲਦੀ, ਜਿਹਦੀ ਕਹਿੰਦੇ ਹੁਣ 75% ਅਸੀਂ ਵਾਪਸ ਲੈ ਲੈਣੀ ਹੈ, ਕੀ ਉਹ ਤਨਖਾਹ ਸਿਰਫ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਕੀਤੇ ਕੰਮਾਂ ਦੀ ਲੈ ਰਿਹਾ ਸੀ? ਅੱਜ ਤੱਕ ਜਿਹੜੀ ਚੀਜ਼ ਦੀਆਂ ਉਂਗਲਾਂ ਉੱਠਦੀਆਂ ਨੇ ਕਿ ਭਾਈ ਇੱਕ ਪੋਲੀਟੀਕਲ ਪਾਰਟੀ ਹੈ ਜਿਹਦੇ ਇਸ਼ਾਰੇ 'ਤੇ ਸਭ ਕੁਝ ਹੁੰਦਾ ਹੈ, ਇਹ ਗੱਲ ਮੈਂ ਸਪਸ਼ਟ ਰੂਪ ਨਾਲ ਕਹਿ ਦੇਣੀ ਚਾਹੁੰਦਾ ਕਿ ਲੋਕ ਸ਼੍ਰੋਮਣੀ ਅਕਾਲੀ ਦਲ ਕਹਿੰਦੇ ਆ, ਕਿਉਂਕਿ ਸ਼੍ਰੋਮਣੀ ਅਕਾਲੀ ਦਲ ਕਾਬਜ਼ ਹੈ ਇਸ ਵਕਤ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਤੇ, ਕਿਉਂਕਿ ਉਹਦੀ ਚੱਲਣੀ ਲਾਜ਼ਮੀ ਵੀ ਹੈ, ਕਿਉਂਕਿ ਭਾਵੇਂ ਕੋਈ ਪ੍ਰਧਾਨ ਹੈ ਭਾਵੇਂ ਕੋਈ ਸਕੱਤਰ ਆ, ਉਹ ਨਜ਼ਰਾਂ ਦੇਖਦਾ ਕਿ ਪ੍ਰਧਾਨ ਵੱਲੋਂ ਇਸ਼ਾਰਾ ਕੀ ਆਉਂਦਾ। ਸ਼ਾਇਦ ਆਹ ਜਿਹੜੇ 12 ਲੋਕ ਕਿਸੇ ਨੂੰ ਮੁਅੱਤਲ ਕਰ ਦਿੱਤਾ ਗਿਆ, ਕਿਸੇ ਨੂੰ ਫਾਰਗ ਕਰ ਦਿੱਤਾ ਗਿਆ, ਕਿਸੇ 'ਤੇ ਕ੍ਰਿਮੀਨਲ ਪਰਚਾ ਭਾਵ ਮੁਕੱਦਮਾ ਚਲਾਉਣ ਦੀ ਗੱਲਬਾਤ ਕਰ ਦਿੱਤੀ ਗਈ ਹੈ, ਇਹ 12 ਮੈਨੂੰ ਕਰਿੰਦੇ ਲੱਗਦੇ ਆ ਜੀ। ਅਸਲ ਦੇ ਵਿੱਚ ਜੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਪ੍ਰਧਾਨ ਬੈਠਾ, ਜੇ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਬੈਠਾ ਜਿਹਦੇ 'ਤੇ ਲੋਕ ਹਮੇਸ਼ਾ ਕਹਿੰਦੇ ਨੇ ਕਿ ਉਹਨਾਂ ਦੀ ਗੱਲ ਤੋਂ ਬਿਨਾਂ ਪੱਤਾ ਨਹੀਂ ਝੁਲਦਾ, ਤਾਂ ਕਿਤੇ ਨਾ ਕਿਤੇ ਇਸ਼ਾਰੇ ਰਿਪੋਰਟ ਸ਼ਾਇਦ ਉੱਧਰ ਕਰ ਰਹੀ ਹੈ ਕਿ ਬਿਨਾਂ ਕਿਸੇ ਵੱਡੀ ਸਾਜ਼ਿਸ਼ ਤੋਂ ਇਹ ਕੰਮ ਨਹੀਂ ਹੋਇਆ। ਲੋਕ ਭਾਵੇਂ ਗਿਆਨੀ ਹਰਪ੍ਰੀਤ ਸਿੰਘ ਨੂੰ ਮਾੜਾ ਕਹਿਣ ਭਾਵੇਂ ਚੰਗਾ ਕਹਿਣ, ਪਰ ਬੀਤੇ ਦਿਨਾਂ ਦੇ ਵਿੱਚ ਪਹਿਲੀ ਵਾਰ ਉਹਨਾਂ ਨੇ ਇਹ ਫੈਸਲਾ ਕੀਤਾ ਸੀ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰਲੇ ਕਰਮਚਾਰੀ ਜਾਂ ਅਧਿਕਾਰੀ ਕੋਈ ਵੀ ਤਫਦੀਸ਼ ਨਹੀਂ ਕਰਨਗੇ, ਬਾਹਰਲੇ ਬੰਦਿਆਂ ਦੀ ਇੱਕ ਕਮੇਟੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਇਤਿਹਾਸ ਵਿੱਚ ਪਹਿਲੀ ਵਾਰ ਬਣਾ ਕੇ ਆਹ ਜਿਹੜੀ ਲਿਫਾਫਾਬੰਦ ਰਿਪੋਰਟ ਸੀ ਕਿੰਨੀ ਸੱਚੀ ਹੈ ਕਿੰਨੀ ਝੂਠੀ ਹੈ, ਪਰ ਕੁਝ ਨਾ ਕੁਝ ਤਾਂ ਖੁਲਾਸੇ ਹੋਏ ਆ, ਇਹ ਉਹਨਾਂ ਕਰਕੇ ਹੋਇਆ। ਬੈਨੀਪਾਲ ਸਾਹਿਬ, ਜਿਹੜੇ 12 ਬੰਦਿਆਂ ਨੂੰ ਸਜ਼ਾ ਦਿੱਤੀ ਗਈ ਹੈ ਨਾ ਜੀ, ਹੁਣ ਉਹ ਵੀ ਬੋਲਣ ਤਾਂ ਚੰਗਾ, ਬੋਲਣਗੇ ਹਾਂ। ਦੂਸਰੀ ਗੱਲ, ਹੋ ਸਕਦਾ ਕਿ 12 ਬੰਦੇ ਚੁਣ ਚੁਣ ਕੇ ਸਜ਼ਾ ਦਿੱਤੀ ਗਈ ਜਿਹੜੇ ਨਹੀਂ ਬੋਲਣਗੇ, ਇਹ ਵੀ ਹੋ ਸਕਦਾ ਡੀਲ ਵੀ ਹੋਈ ਹੋਵੇ। ਚਲੋ ਆਪਾਂ ਮੰਨ ਕੇ ਚੱਲਦੇ ਹਾਂ ਕਿ ਬੋਲਣਗੇ ਜੀ। ਇਹਦੇ ਤੋਂ ਇਲਾਵਾ ਮੇਰੇ ਮਨ ਦੇ ਵਿੱਚ ਜਿਹੜਾ ਸਵਾਲ ਆਉਂਦਾ ਸੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਰਬਾਂ ਦਾ ਬਜਟ, ਬਿਲਕੁਲ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖਾਂ ਦੀ ਮਿੰਨੀ ਪਾਰਲੀਮੈਂਟ, ਜਿਹੜੇ ਸ਼੍ਰੋਮਣੀ ਕਮੇਟੀ ਦੇ ਮੈਂਬਰ ਇਮਾਨਦਾਰ ਰਹੇ, ਜਿਹੜੇ ਸ਼੍ਰੋਮਣੀ ਕਮੇਟੀ ਦੇ ਕਰਮਚਾਰੀ ਅਧਿਕਾਰੀ ਇਮਾਨਦਾਰ ਰਹੇ, ਉਹਨਾਂ ਦਾ ਧੰਨਵਾਦ। ਦੂਸਰੀ ਗੱਲ ਜਿਹੜੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ 'ਚ ਬਹੁਤ ਸੀਮਿਤ ਗਿਣਤੀ ਦੇ ਵਿੱਚ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਜਿਹੜੇ ਹੈ ਉਹ ਪ੍ਰਿੰਟ ਹੁੰਦੇ ਆ, ਉਹਨਾਂ ਨੂੰ ਬਣਾਇਆ ਜਾਂਦਾ ਹੈ, ਉਹਨਾਂ ਨੂੰ ਫਿਰ ਅੱਗੇ ਸੰਗਤ ਨੂੰ ਸੌਂਪਿਆ ਜਾਂਦਾ ਹੈ, ਇੱਕ ਪ੍ਰਕਿਰਿਆ ਬਣੀ ਹੋਈ ਹੈ। ਜੇ ਸੀਮਿਤ ਗਿਣਤੀ ਵਾਲੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ, ਜਿਨ੍ਹਾਂ ਨੂੰ ਬਹੁਤ ਅਦਬ, ਬਹੁਤ ਸਤਿਕਾਰ, ਬਹੁਤ ਸੰਭਾਲ ਨਾਲ ਰੱਖਿਆ ਜਾਂਦਾ ਹੈ, ਜਿਹਨਾਂ ਦੀ ਗਿਣਤੀ ਵੀ ਘੱਟ ਵੱਧ ਸਕਦੀ ਹੈ, ਆਡਿਟ ਦੇ ਵਿੱਚੋਂ ਇਹ ਪਤਾ ਲੱਗਦਾ ਜੀ ਲੈਜਰ ਹੀ ਠੀਕ ਨਹੀਂ, ਕੱਟਾਂ ਵੱਢਾਂ, ਓਪਨਿੰਗ ਲੈਜਰ, ਕਲੋਜ਼ਿੰਗ ਲੈਜਰ, ਪਤਾ ਹੀ ਨਹੀਂ ਲੱਗਦਾ ਕੀ ਹੋ ਗਿਆ। ਜੇ ਸਾਡੀ ਆਡਿਟ ਕਰਨ ਵਾਲਿਆਂ ਨੂੰ ਇਹ ਨਹੀਂ ਪਤਾ ਲੱਗਾ, ਤਾਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਕਰੋੜਾਂ ਰੁਪਈਏ ਦੇ ਹਸਪਤਾਲ ਬਣਾਏ ਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਕਰੋੜਾਂ ਰੁਪਈਏ ਲਾ ਕੇ ਸਰਾਵਾਂ ਬਣਾਈਆਂ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਕਰੋੜਾਂ ਰੁਪਈਏ ਦੀ, ਅਰਬਾਂ ਰੁਪਈਏ ਦੀ ਲੰਗਰ ਲਈ ਸਮੱਗਰੀ ਖਰੀਦੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਕਰੋੜਾਂ ਰੁਪਈਏ ਦਾ ਘਿਓ ਵੀ ਖਰੀਦਿਆ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਤਾਂ ਕਰੋੜਾਂ ਰੁਪਈਏ ਦੀ ਦਵਾਈ ਜਿਹੜੀ ਹੈ ਉਹ ਵੀ ਹਸਪਤਾਲਾਂ 'ਚ ਭੇਜਦੀ ਹੋਣੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੇ ਤਾਂ ਪ੍ਰਚਾਰ ਸਮੱਗਰੀ ਵੀ ਠੋਕ ਵਜਾ ਕੇ ਜਿਹੜੀ ਛਪਵਾਈ ਹੋਣੀ ਹੈ, ਉਹਦਾ ਵੀ ਤਾਂ ਫਿਰ ਆਡਿਟ ਹੋਇਆ ਹੀ ਹੋਣਾ, ਕੀ ਉਹ ਆਡਿਟ ਠੀਕ ਹੋਇਆ ਹੋਏਗਾ ਆਪਾਂ ਕਿਸੇ 'ਤੇ ਸ਼ੱਕ ਨਹੀਂ ਕਰਦੇ, ਪਰ ਰੌਲਾ ਇਸ ਗੱਲ ਦਾ ਹੈ ਜੇ ਬਹੁਤ ਸੀਮਿਤ ਗਿਣਤੀ ਦੇ ਵਿੱਚ ਛਾਪੀਆਂ ਗਈਆਂ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀਆਂ ਪਾਵਨ ਪਵਿੱਤਰ ਜਿਹੜੀਆਂ ਬੀੜਾਂ ਨੇ, ਜਿਹਨਾਂ ਦੀ ਗਿਣਤੀ ਦਾ ਹੀ ਹਿਸਾਬ ਕਿਤਾਬ ਨਹੀਂ ਲੱਗਦਾ, ਉਹਦੇ ਵਿੱਚ ਹੀ ਆਡਿਟ ਵਾਲੇ ਘਪਲਾ ਖਾ ਜਾਂਦੇ ਆ, ਪਤਾ ਨਹੀਂ ਲੱਗਣ ਦਿੱਤਾ ਜਾਂਦਾ, ਚਾਰ ਚਾਰ ਪੰਜ ਪੰਜ ਸਾਲ ਧੂੰਆਂ ਤੱਕ ਨਹੀਂ ਨਿਕਲ ਦਿੱਤਾ ਜਾਂਦਾ, ਤਾਂ ਕੀ ਸਰਾਵਾਂ ਦੀ ਉਸਾਰੀ, ਲੰਗਰ ਦੇ ਲਈ ਖਰੀਦੀਆਂ ਗਈਆਂ ਰਸਦਾਂ, ਇਹਦੇ ਤੋਂ ਇਲਾਵਾ ਹਸਪਤਾਲਾਂ ਦੀ ਉਸਾਰੀ, ਸਕੂਲਾਂ ਦੀ ਉਸਾਰੀ, ਕਰੋੜਾਂ ਰੁਪਈਏ ਦੀ ਦਿੱਤੀ ਜਾ ਰਹੀ ਤਨਖਾਹ, ਦਿੱਤੇ ਜਾ ਰਹੇ ਫੰਡ, ਇਹਦੇ ਤੋਂ ਇਲਾਵਾ ਪਤਾ ਨਹੀਂ ਰਜਿਸਟਰਾਂ ਦੇ ਵਿੱਚ ਕਿੰਨਾ ਕੁ ਕੁਛ ਲਿਖਿਆ ਹੋਣਾ ਕਿ ਫਲਾਨੇ ਪਿੰਡ 'ਚ ਕਿੰਨੀ ਵਾਰੀ ਧਰਮ ਪ੍ਰਚਾਰ ਦੇ ਲਈ ਟੀਮਾਂ ਭੇਜ ਦਿੱਤੀਆਂ ਗਈਆਂ, ਉਹ ਸਾਰਾ ਕੁਝ ਬਹੁਤ ਅਹਿਮ ਹੈ। ਇਹਦੇ ਨਾਲ ਨਾਲ ਬੈਨੀਪਾਲ ਸਾਹਿਬ, ਪਿਛਲੇ ਦਿਨੀ ਇੱਕ ਮਸਲਾ ਚੱਲਿਆ ਸੀ, ਮੈਨੂੰ ਲੱਗਦਾ ਸੀ ਕਿ ਪੰਜ ਸਿੰਘ ਸਾਹਿਬਾਨਾਂ ਦੀ ਮੀਟਿੰਗ 'ਚ ਵਿਚਾਰਨਾ ਜ਼ਰੂਰੀ ਸੀ, ਜਦੋਂ ਗੁਰੂ ਘਰ ਦੇ ਜਿਹੜੇ ਕੀਰਤਨੀਏ ਨੇ ਰਾਗੀ ਸਿੰਘ ਨੇ, ਉਹਨਾਂ ਨੇ ਕਿਹਾ ਸੀ ਕਿ ਭਾਈ ਆ ਦੇਖੋ ਜਿਹੜੇ ਹੈੱਡ ਗ੍ਰੰਥੀ ਸਾਹਿਬ ਨੇ ਉਹ ਸਾਡੇ ਨਾਲ ਠੀਕ ਵਿਵਹਾਰ ਨਹੀਂ ਕਰਦੇ, ਜਦੋਂ ਜਥੇਦਾਰ ਸਾਹਿਬ ਦੇ ਕੋਲ ਉਹ ਚਿੱਠੀ ਪਹੁੰਚ ਗਈ ਸੀ, ਇੱਕ ਬੇਨਤੀ ਪੱਤਰ ਪਹੁੰਚ ਗਿਆ ਸੀ, ਇੱਕ ਸ਼ਿਕਾਇਤ ਪਹੁੰਚ ਗਈ ਸੀ, ਇਹ ਜਥੇਦਾਰ ਸਾਹਿਬ ਦੀ ਵੀ ਡਿਊਟੀ ਬਣਦੀ ਸੀ,
ਇਹ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਫਰਜ਼ ਵੀ ਬਣਦਾ ਸੀ ਕਿਉਂਕਿ ਨਿਯੁਕਤੀਆਂ ਤਾਂ ਉਹੀ ਕਰਦੇ ਆ ਨਾ, ਤੇ ਜੇ ਜਿਨ੍ਹਾਂ ਨੇ ਇੰਨੇ ਪਾਵਨ ਪਵਿੱਤਰ ਇਤਿਹਾਸਕ ਅਸਥਾਨ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਦੇ ਵਿੱਚ ਕੀਰਤਨ ਕਰਨਾ ਹੁੰਦਾ, ਜੇ ਉਹਨਾਂ ਦੇ ਨਾਲ ਭੱਦੀ ਸ਼ਬਦਾਵਲੀ ਵਰਤੀ ਜਾਊ, ਉਹਨਾਂ ਨੂੰ ਦਬਕੇ ਮਾਰੇ ਜਾਣਗੇ, ਤਾਂ ਫਿਰ ਭਾਈ ਅਸੀਂ ਕਿਵੇਂ ਉਮੀਦ ਕਰਦੇ ਹਾਂ ਕਿ ਉੱਥੇ ਆਉਣ ਵਾਲੇ ਸ਼ਰਧਾਲੂ ਉਹ ਕਿਸੇ ਵੀ ਧਰਮ ਦੇ ਹੋ ਸਕਦੇ ਆ, ਕਿਸੇ ਵੀ ਸੂਬੇ ਦੇ ਹੋ ਸਕਦੇ ਆ, ਕਿਸੇ ਵੀ ਬੋਲੀ ਬੋਲਣ ਵਾਲੇ ਹੋ ਸਕਦੇ ਆ, ਫਿਰ ਉਹ ਕਿੰਨਾ ਕੁ ਵਧੀਆ ਤਰੀਕੇ ਦੇ ਨਾਲ ਬਿਹੇਵ ਕਰਦੇ ਹੋਣਗੇ ਕਿਸੇ ਨਾਲ। ਪਹਿਲਾਂ ਵੀ ਬਹੁਤ ਸਾਰੇ ਲੋਕ ਨੇ, ਬੜੇ ਕਰਮਚਾਰੀ ਨੇ ਜਿਹੜੇ ਅੰਦਰੋਂ ਸੁਨੇਹੇ ਭੇਜਦੇ ਰਹਿੰਦੇ ਕਿ ਭਾਈ ਇੱਥੇ ਆਹ ਵੀ ਹੁੰਦਾ ਅਤੇ ਆਹ ਵੀ ਹੁੰਦਾ। ਅਹਿਮ ਮੌਕਾ, ਅਸੀਂ ਨਹੀਂ ਕਹਿੰਦੇ ਕਿ ਸਾਰੇ ਬੰਦੇ ਮਾੜੇ ਆ, ਅਸੀਂ ਨਹੀਂ ਕਹਿੰਦੇ ਸਾਰੇ ਬੰਦੇ ਚੰਗੇ ਆ, ਪਰ ਅੱਜ ਸਮਾਂ ਆ ਗਿਆ, ਹੁਣ ਕੋਈ ਰੁਕੇ ਨਾ, ਹੁਣ ਕੋਈ ਝੁਕੇ ਨਾ, ਹੁਣ ਕੋਈ ਦਬੇ ਨਾ। ਇਹ ਮੌਕਾ ਆ ਗਿਆ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਕਦੇ ਸੁਧਾਰ ਕਰਨ ਲਈ ਬਣੀ ਸੀ ਉਹਦਾ ਸੁਧਾਰ ਕੀਤਾ ਜਾਵੇ, ਉਹਦੇ 'ਚ ਸੁਧਾਰ ਦੀ ਜ਼ਰੂਰਤ ਮਹਿਸੂਸ ਹੋ ਰਹੀ ਆ। ਸੁੱਖ ਬਰਾੜ ਹੋ ਰਹੀ, ਕਹਿੰਦੇ ਪਿੰਡ ਮੇਰਾ ਮੁੱਦ ਕੀ ਹੈ, ਤੁਹਾਨੂੰ ਪਤਾ ਕਿ ਐਂਗਲੋ ਸਿੱਖ ਵਾਰ ਉੱਥੇ ਹੋਈ ਸੀ, ਉਹ ਕਹਿੰਦੇ ਇਤਿਹਾਸਕ ਗੁਰਦੁਆਰਾ ਸਾਹਿਬ ਹੈ, ਪ੍ਰਚਾਰਕ ਤਾਂ ਕਦੇ ਕੋਈ ਸਾਡੇ ਨਹੀਂ ਆ ਕੇ ਵੜਿਆ, ਗੋਲਕ ਚੁੱਕਣ ਵਾਸਤੇ ਜਾਂ ਇੱਥੇ ਪੈਸੇ ਲੈਣ ਵਾਸਤੇ SGPC ਵਾਲੇ ਜ਼ਰੂਰ ਆਉਂਦੇ ਆ। ਬਾਕੀ ਜਿੰਨੀਆਂ ਵੀ ਮੈਂ ਟਿੱਪਣੀਆਂ ਪੜ੍ਹੀਆਂ ਨੇ, ਹੋ ਸਕਦਾ ਕੋਈ ਇੱਕ ਅੱਧੀ ਮੇਰੇ ਤੋਂ ਨਾ ਵੀ ਪੜ੍ਹੀ ਗਈ ਹੋਵੇ, ਪਰ ਲਗਭਗ ਸਾਰੀਆਂ ਟਿੱਪਣੀਆਂ ਜਾਂ ਕਮੈਂਟਸ ਤੁਹਾਡੇ ਇਸ ਗੱਲ ਦੀ ਸ਼ਾਹਦੀ ਭਰ ਰਹੇ ਨੇ, ਗਵਾਹੀ ਭਰ ਰਹੇ ਹੈ ਕਿ ਸਾਡੇ ਕਦੇ ਕੋਈ ਧਰਮ ਪ੍ਰਚਾਰ ਕਰਨ ਵਾਸਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਅਧਿਕਾਰੀ ਜਾਂ ਕਰਮਚਾਰੀ ਨਹੀਂ ਆਇਆ। ਜੇ ਉਹ ਆਇਆ ਨਹੀਂ, ਜਿਨ੍ਹਾਂ ਨੂੰ ਤਨਖਾਹਾਂ ਦਿੱਤੀਆਂ ਜਾਂਦੀਆਂ ਨੇ, ਇਹ ਵੀ ਹੋ ਸਕਦਾ ਹੈ ਕਿ ਜਿਹੜੀ ਸਾਡੀ ਹੁਣ ਨਾ ਅਸੀਂ ਇਹ ਆਖ ਸਕਦੇ ਹਾਂ ਕਿ ਨੈਤਿਕਤਾ ਉਹ ਕਿਤੇ ਮਰ ਗਈ ਹੈ, ਹੋ ਸਕਦਾ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਤਨਖਾਹਾਂ ਵੀ ਲੈਂਦੇ ਹੋਣ, ਹੋ ਸਕਦਾ ਉਹ ਕਹਿੰਦੇ ਹੁਣ ਕਿ ਆਹ ਪਿੰਡ ਭਾਈ ਦੀਵੇ ਮੈਂ ਚੱਲਿਆ ਵੀ ਹੈ, ਹੋ ਸਕਦਾ ਉੱਥੋਂ ਉਹ ਕਿਰਾਇਆ ਭੜਾ ਭਾੜਾ ਵੀ ਲੈ ਲੈਂਦੇ ਹੋਣ, ਕਾਰ ਦਾ ਤੇਲ ਵੀ ਲੈ ਲੈਂਦੇ ਹੋਣ, ਪਰ ਹੋ ਸਕਦਾ ਮਾਮੇ ਮਾਸੀ ਫੁੱਫੜ ਭੂਆ ਕੋਲ ਤੁਰਦੇ ਫਿਰਦੇ ਹੋਣ, ਕਿਉਂਕਿ ਅਸੀਂ ਨੈਤਿਕ ਪੱਧਰ 'ਤੇ ਇੰਨੇ ਕੁ ਡਿੱਗ ਚੁੱਕੇ ਹਾਂ, ਇੰਨੇ ਕੁ ਕਮਜ਼ੋਰ ਹੋ ਚੁੱਕੇ ਹਾਂ, ਅਸੀਂ ਤਾਂ ਗਲਤ ਨੂੰ ਗਲਤ ਅਤੇ ਠੀਕ ਨੂੰ ਠੀਕ ਕਹਿਣ ਤੋਂ ਗੁਰੇਜ਼ ਕਰਦੇ ਹਾਂ। ਜੇਕਰ ਇਹ ਕਹਿਣ ਦੀ ਆਦਤ ਪਾ ਚੁੱਕੇ ਹੁੰਦੇ, ਹਰ ਚੋਣ ਤੋਂ ਪਹਿਲਾਂ ਲੋਕ ਕਿਸੇ ਵੀ ਪਾਰਟੀ ਨੂੰ ਨਿੰਦਦੇ ਨੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਉੱਤੇ ਅੱਜ ਦੀਆਂ ਉਂਗਲਾਂ ਨਹੀਂ ਉੱਠ ਰਹੀਆਂ, ਕਦੇ ਰੁਮਾਲਿਆਂ ਨੂੰ ਲੈ ਕੇ, ਕਦੇ ਕੜਾਹ ਪ੍ਰਸ਼ਾਦ ਨੂੰ ਲੈ ਕੇ, ਕਦੇ ਲੰਗਰ ਨੂੰ ਲੈ ਕੇ, ਕਦੇ ਗੋਲਕਾਂ ਨੂੰ ਲੈ ਕੇ, ਬਹੁਤ ਸਾਰੇ ਇਸ ਤਰ੍ਹਾਂ ਦੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਸਮੇਂ ਸਮੇਂ 'ਤੇ, ਜਿਹਦੇ ਕਰਕੇ ਵਿਵਾਦ ਦੇ ਵਿੱਚ ਰਹੀ, ਭਾਵੇਂ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਦੀ ਨਿਯੁਕਤੀ ਨੂੰ ਲੈ ਕੇ, ਜਿਹੜਾ ਇੱਕ ਬਹੁਤ ਵੱਡਾ ਅਹਿਮ ਮਸਲਾ। ਜਦੋਂ ਸਾਡੇ ਕੋਲ ਵੋਟਾਂ ਪਾਉਣ ਦਾ ਮੌਕਾ ਆਉਂਦਾ, ਕੀ ਕਾਰਨ ਹੈ ਬਈ, ਉਸੇ ਹੀ ਪਾਰਟੀ ਨੂੰ ਵਾਰ ਵਾਰ ਚੁਣ ਕੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੀਆਂ ਚਾਬੀਆਂ ਫੜਾ ਦਿੱਤੀਆਂ ਜਾਂਦੀਆਂ। ਕਿਤੇ ਨਾ ਉਹ ਕਿਤੇ ਅਸੀਂ ਜੇ ਇਹੀ ਕਹੀਏ ਕਿ ਨਸ਼ੇ ਆ ਵੜੇ ਪੰਜਾਬ 'ਚ ਸਰਕਾਰ ਨੇ ਵਾੜਤੇ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਕੰਗਾਲ ਕੇ ਰੱਖ ਕੇ ਕਰਕੇ ਰੱਖ ਦਿੱਤੀ, ਤਾਂ ਇਹ ਭਾਈ ਇੱਕ ਪਾਰਟੀ ਨੇ ਕਰਕੇ ਰੱਖ ਦਿੱਤੀ, ਇਹਦਾ ਮਤਲਬ ਸਾਡੀ ਨੈਤਿਕ ਜ਼ਿੰਮੇਵਾਰੀ ਕਿੱਥੇ ਖੜੀ ਹੈ? ਕਿਤੇ ਨਾ ਕਿਤੇ ਸਾਨੂੰ ਇਸ ਗੱਲ ਦੇ ਵਾਸਤੇ ਤਤਪਰ ਹੋਣਾ ਪਵੇਗਾ ਕਿ ਜਦੋਂ ਸਾਡੇ ਕੋਲ ਮੌਕਾ ਆਉਂਦਾ ਕਿਸੇ ਦੂਜੇ ਨੂੰ ਤਾਂ ਪਰਖ ਕੇ ਦੇਖ ਲਈਏ। ਬੈਨੀਪਾਲ ਸਾਹਿਬ, ਜਿਹੜੇ ਲੱਲੇ ਭੱਬੇ ਆ ਨਾ ਜੀ, ਉਹ ਨੁਕਸਾਨ ਕਰਦੇ ਆ, ਉਹਦਾ ਕਾਰਨ ਕੀ? ਹੁਣ ਪਿਛਲੇ ਦਿਨਾਂ ਦੇ ਵਿੱਚ ਇੱਕ ਬੜੇ ਬਜ਼ੁਰਗ ਲੀਡਰ ਨੇ, ਕਿਰਪਾਲ ਸਿੰਘ ਬਡੂੰਗਰ ਸਾਹਿਬ, ਬਿਲਕੁਲ ਪ੍ਰਧਾਨ ਵੀ ਰਹੇ ਪਹਿਲਾਂ, ਉਹਨਾਂ ਦੀ ਅਗਵਾਈ 'ਚ ਇੱਕ ਕਮੇਟੀ ਮਰਖਲ ਬਣੀ ਸੀ। ਉਹ ਕਮੇਟੀ ਜਿਹੜੀ ਹੈ, ਉਹਨੇ ਫੈਸਲਾ ਕਰਨਾ ਸੀ ਕਿ ਭਾਈ ਜਿਹੜਾ 1984 ਦੇ ਵਿੱਚ ਬੇਸ਼ਕੀਮਤੀ ਖਜ਼ਾਨਾ ਸਿੱਖ ਰੈਫਰੈਂਸ ਲਾਇਬ੍ਰੇਰੀ ਦਾ ਜੀ ਉਹ ਲੈ ਕੇ ਗਏ ਹੋਏ ਨੇ ਫੌਜ ਵਾਲੇ, ਉਹਨਾਂ ਤੋਂ ਚਿੱਠੀਆਂ ਲਿਖੀਆਂ ਜਾਂਦੀਆਂ ਸਾਨੂੰ ਭੇਜ ਦਿਓ, ਗ੍ਰਹਿ ਮੰਤਰੀ ਸਾਹਿਬ ਨੂੰ ਸਾਨੂੰ ਭੇਜ ਦਿਓ ਜੀ ਸਮਾਨ, ਸਾਡਾ ਸਾਨੂੰ ਕਿਉਂ ਨਹੀਂ ਭੇਜਦੇ? ਅਗਲੇ ਕਹਿੰਦੇ ਅਸੀਂ ਦੇਤਾ। ਹੁਣ ਦੇਣ ਤੋਂ ਬਾਅਦ ਉਹ ਸਮਾਨ ਕਿਹਨੇ ਰਿਸੀਵ ਕੀਤਾ, ਕਿੱਥੇ ਗਿਆ, ਕਿੱਥੇ ਰੱਖਿਆ, ਕਿਉਂਕਿ ਰੌਲਾ ਬੜਾ ਪੈਂਦਾ ਸੀ ਕਿ ਦੂਰ ਦੂਰ ਤੱਕ ਭਿਜਵਾ ਦਿੱਤਾ, ਸੱਚ ਹੈ ਕਿ ਨਹੀਂ ਸਾਨੂੰ ਨਹੀਂ ਪਤਾ। ਕਮੇਟੀ ਦੀ ਰਿਪੋਰਟ ਕਿਉਂ ਨਹੀਂ ਆਈ? ਜੇ ਰਿਪੋਰਟ ਆਈ ਹੈ ਤਾਂ ਸੰਗਤ ਨੂੰ ਕਿਉਂ ਨਹੀਂ ਦੱਸੀ ਗਈ? ਪਤਾ ਤਾਂ ਲੱਗੇ ਨਾ ਕਿ ਆਖਿਰਕਾਰ ਉਹ ਚੀਜ਼ਾਂ ਰਿਸੀਵ ਕਿਹਨੇ ਕੀਤੀਆਂ, ਰਿਸੀਵ ਕਿਹਨੇ ਕੀਤੀਆਂ, ਕਿਤੇ ਲਿਖੀਆਂ ਤਾਂ ਹੋਣਗੀਆਂ, ਕਿਤੇ ਇੱਦਾਂ ਹੀ ਹੁਣ ਲੈਜਰ ਦੇ ਨਾਲ ਕੋਈ ਛੇੜਛਾੜ ਤਾਂ ਨਹੀਂ? ਉਹ ਬਹੁਤ ਸਾਰੀਆਂ ਚੀਜ਼ਾਂ ਨੇ, ਕਿਉਂ ਦੱਬੀ ਕੁੱਟੀ ਫਿਰਦੇ ਆ? ਇੱਕ BBC ਹੁਸ਼ਿਆਰਪੁਰ ਦੀ ਜਿਹੜੀ ਪਾਕਿਸਤਾਨ ਗਈ ਸੀ ਜਥੇ ਦੇ ਨਾਲ, ਵਾਪਸ ਨਹੀਂ ਪਰਤੀ, ਕਮੇਟੀ ਬਣੀ ਸੀ। ਬੜੀਆਂ ਚੀਜ਼ਾਂ ਨੇ ਜਿਹੜੀਆਂ ਖੁੱਲ੍ਹ ਕੇ ਸਾਹਮਣੇ ਰੱਖਣੀਆਂ ਬਾਕੀ ਨੇ। ਬੈਨੀਪਾਲ ਸਾਹਿਬ ਦੇਖੋ, ਇਸ ਵੇਲੇ ਲੜਾਈ ਤਾਂ ਲੜਨੀ ਸੀ ਵੱਡੀ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਜਿਹੜੇ ਬੰਦੇ ਨੇ, ਜਿਹੜੇ ਅਹੁਦੇਦਾਰ ਨੇ, ਜਿਹੜੇ ਵੱਡੇ ਕਰਤਾ ਧਰਤਾ ਨੇ, ਕਿਉਂ ਇਧਰਲੇ ਪਾਸੇ ਨਹੀਂ ਸੋਚਦੇ? ਕਦੇ ਕਿਸੇ ਗੀਤ 'ਤੇ ਵਿਵਾਦ, ਇੱਕ ਗੀਤ 'ਤੇ ਵਿਵਾਦ ਹੋਇਆ, ਇੱਕ ਫਿਲਮ 'ਤੇ ਵਿਵਾਦ ਹੋਇਆ ਜੀ, ਹਿੰਦੀ ਫਿਲਮ ਦੇ ਵਿੱਚੋਂ ਆਹ ਹੋ ਗਿਆ, ਕਿਉਂ ਨਹੀਂ ਗਾਈਡਲਾਈਨ ਕੋਈ ਬਣਾਉਂਦੇ? ਕਿਉਂ ਨਹੀਂ ਕੋਈ ਇੱਦਾਂ ਦਾ ਪਲੇਟਫਾਰਮ ਸਿਰਜਦੇ ਕਿ ਭਾਈ ਜਿਹਨੇ ਇਹਦੇ ਨਾਲ ਸੰਬੰਧਿਤ ਕੁਝ ਕਰਨਾ, ਪਹਿਲਾਂ ਤੁਹਾਨੂੰ ਆ ਕੇ ਮਾੜੀ ਮੋਟੀ ਟੱਕਰ ਮਾਰ ਲਵੇ ਤੁਹਾਡੇ ਨਾਲ, ਤੁਹਾਨੂੰ ਪੁੱਛ ਲੈ, ਅਗਲੇ ਨੂੰ ਪਤਾ ਹੋਵੇ ਕਿ ਭਾਈ ਜੇ ਮੈਂ ਆਹ ਕੰਮ ਕੀਤਾ ਤਾਂ ਆਹ ਹੋ ਜਾਣਾ ਮੋਹਰਿਓ? ਹੈ ਹੀ ਨਹੀਂ। ਇੱਕ ਦਿਨ ਗਾਣੇ ਦਾ ਵਿਵਾਦ ਆਉਂਦਾ, ਚੌਥੇ ਦਿਨ ਚਲੋ ਜੀ ਕੰਮ ਠੱਪ ਹੋ ਗਿਆ। ਹੋਰ ਤਾਂ ਹੋਰ, ਕਿਤਾਬਾਂ ਕੋਈ ਦੂਸਰਾ ਲਿਖਦਾ ਵਿਵਾਦ, ਅਗਲੇ ਕਹਿੰਦੇ ਤੁਸੀਂ ਵੀ ਤਾਂ ਕੀਤਾ, ਆਹ ਤੁਹਾਡੀ ਆਪਦੀ ਕਮੇਟੀ ਨੇ ਛਾਪੀ ਹੈ, ਆਦ ਪੁੱਛ ਲਓ। ਇੱਧਰ ਵੀ ਕੁਤਾਹੀ, ਅਸੀਂ ਕਮੇਟੀ ਬਣਾਉਂਦੇ ਹਾਂ, ਸਿੱਕਮ ਦੇ ਵਿੱਚ ਗੁਰੂ ਘਰ ਨੂੰ ਆ ਹੋ ਗਿਆ ਜੀ, ਉੜੀਸਾ ਦੇ ਵਿੱਚ ਗੁਰੂ ਘਰ ਨੂੰ ਆ ਹੋ ਗਿਆ, ਹੁੰਦਾ ਮਾੜਾ ਹੁੰਦਾ ਗਲਤ ਹੁੰਦਾ, ਪਰ ਕਮੇਟੀ ਕਰਦੀ ਆ, ਕਮੇਟੀ ਆ ਕੇ ਰਿਪੋਰਟ ਦਿੰਦੀ ਆ, ਮੁੜ ਕੇ ਚੁੱਪ।
ਉੱਥੇ ਕੀ ਕੀਤਾ ਜਾ ਰਿਹਾ ਕੁਝ ਸਮਝ ਹੀ ਨਹੀਂ ਆਉਂਦੀ ਕਾਰਨ ਕੀ ਹੈ ਬਈ ਗੱਲ ਕਿੱਧਰਲੇ ਪਾਸੇ ਨੂੰ ਜਾ ਰਹੀ ਹੈ ਤੁਸੀਂ ਗੱਲ ਕਰਦੇ ਸੀ ਪਤਾ ਨਹੀਂ ਪ੍ਰਚਾਰਕ ਪਹੁੰਚਦੇ ਕਿ ਨਹੀਂ ਪਹੁੰਚਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਹੁਣ ਜਦੋਂ ਪ੍ਰਚਾਰਕਾਂ ਦੀ ਡਿਊਟੀ ਲੱਗਦੀ ਹੈ ਕਿ ਭਾਈ ਤੁਸੀਂ ਮੰਨ ਲਓ ਨਵੇਂ ਸ਼ਹਿਰ ਚਲੇ ਜਾਓ ਤੁਸੀਂ ਬਲਾਚੌਰ ਚਲੇ ਜਾਓ ਤੁਸੀਂ ਮੁਕਤਸਰ ਸਾਹਿਬ ਚਲੇ ਜਾਓ ਉੱਥੋਂ ਦੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੂੰ ਲਿਸਟ ਭੇਜ ਦਿਓ ਕਿ ਭਾਈ ਇੰਨੇ ਪ੍ਰਚਾਰਕ ਇੰਨੀ ਤਰੀਕ ਤੋਂ ਇੰਨੀ ਤਰੀਕ ਤੱਕ ਤੁਹਾਡ੾ ਪਿੰਡਾਂ ਦੇ ਵਿੱਚ ਰਹਿਣੇ ਆ ਤੁਸੀਂ ਉਹਨਾਂ ਦੇ ਨਾਲ ਮਾੜਾ ਮੋਟਾ ਕੋਆਰਡੀਨੇਟ ਕਰੋ ਪਤਾ ਲੱਗੇ ਕਿ ਭਾਈ ਕਿੰਨਾ ਕੰਮ ਹੁੰਦਾ ਕਾਹਦੇ ਲਈ ਬਈ ਕੰਮ ਕਿਉਂ ਨਹੀਂ ਕਰਦੇ ਹੁਣ ਹੋਰ ਦੇਖੋ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਸਿੱਖ ਭਾਈਚਾਰੇ ਦੀ ਮਿੰਨੀ ਪਾਰਲੀਮੈਂਟ ਠੀਕ ਉਹਦਾ ਇਜਲਾਸ 6 ਮਹੀਨੇ ਹੋਣਾ ਸਾਲ ਬਾਅਦ ਹੋਣਾ 2 ਘੰਟੇ 4 ਘੰਟੇ 4 ਘੰਟਿਆਂ ਦੇ ਵਿੱਚ ਤੁਸੀਂ 250 ਮੈਂਬਰ ਨੂੰ ਬੋਲਣ ਦਾ ਮੌਕਾ ਕਿੱਥੋਂ ਦਿਓਗੇ ਅਸੀਂ ਰੌਲਾ ਪਾਉਂਦੇ ਹੁੰਦੇ ਹਾਂ ਕਿ ਪੰਜਾਬ ਦੀ ਵਿਧਾਨ ਸਭਾ ਦਾ ਇਜਲਾਸ ਛੋਟਾ ਨਾ ਕਰੋ ਜੀ ਹਰ ਬੰਦੇ ਨੂੰ ਬੋਲਣ ਦਾ ਮੌਕਾ ਮਿਲਣਾ ਚਾਹੀਦਾ ਤੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਜਿਹੜੇ ਹੋਰ ਸੂਬਿਆਂ 'ਚੋਂ ਵੀ ਚੋਣ ਹੋ ਕੇ ਆਉਂਦੇ ਆ ਇਜਲਾਸ ਹੀ ਛੋਟਾ ਕਰ ਦੇਣਾ ਬਸ ਜੀ ਪਾਸ ਆ ਜੀ ਪਾਸ ਆ ਮਤੇ ਪਾਸ ਕਰਾ ਲਓ ਜਕਾਰੇ ਬੁਲਾ ਲਓ ਕੀ ਕਾਰਨ ਹੋ ਗਿਆ 2-3-4-5-6 ਦਿਨ ਦਾ ਕਿਉਂ ਨਹੀਂ ਹੋ ਸਕਦਾ ਹਰ ਮੈਂਬਰ ਨੂੰ ਆਪਣੀ ਗੱਲ ਰੱਖਣ ਦਾ ਮੌਕਾ ਕਿਉਂ ਨਹੀਂ ਮਿਲ ਸਕਦਾ ਜੇ ਕਿਤੇ ਗੱਲ ਗਲਤ ਹੁੰਦੀ ਹੈ ਇਜਲਾਸ ਤੋਂ ਬਿਨਾਂ ਤਾਂ ਕੋਈ ਬੁੱਕਤ ਹੀ ਨਹੀਂ ਬੰਦਾ ਕੋਈ ਕਿੱਥੇ ਜਾ ਕੇ ਗੱਲ ਕਰੇ ਇਸ ਕਰਕੇ ਬਹੁਤ ਸਾਰੇ ਮੁੱਦੇ ਨੇ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਆਪਣੇ ਪੈਂਡੇ ਤੋਂ ਥਿੜਕੀ ਹੈ ਆਪਣੇ ਰਾਹ ਤੋਂ ਲਾਂਭੇ ਹੋਈ ਹੈ ਉਹ ਸਾਰੇ ਦੇ ਸਾਰੇ ਮਸਲੇ ਜਿਹੜੇ ਆ ਕਿਤੇ ਨਾ ਕਿਤੇ ਸੁਲਝਾਉਣੇ ਪੈਣਗੇ ਬਾਠ ਸਾਹਿਬ ਉਹਨੂੰ ਜਵਾਬ ਦੇ ਬਣਾਉਣਾ ਕੀ ਨੇ ਹੁਣ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਤੁਸੀਂ ਇੱਕ ਮੈਂਬਰ ਦੀ ਗੱਲ ਕੀਤੀ ਹੈ ਕਿ ਭਾਈ ਤੁਹਾਡੇ ਹਲਕੇ 'ਚ ਮੈਂਬਰ ਹੈ ਇਮਾਨਦਾਰੀ ਨਾਲ ਦੱਸ ਦਿਓ ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਜਿਹੜਾ ਮੈਂਬਰ ਤੁਹਾਡੇ ਹਲਕੇ ਦਾ ਤੁਹਾਡੇ ਇਲਾਕੇ ਦਾ ਕਦੇ ਤੁਸੀਂ ਉਹਨੂੰ ਕਿਹਾ ਕਿ ਭਾਈ ਸਾਡੇ ਧਰਮ ਪ੍ਰਚਾਰ ਕਮੇਟੀ ਦਾ ਕਦੇ ਕੋਈ ਪ੍ਰਚਾਰਕ ਨਹੀਂ ਆਇਆ ਕਦੇ ਤੁਸਾਨੂੰ ਪੁੱਛਿਆ ਕਿ ਭਾਈ ਉਹ ਆਉਂਦਾ ਕਿਉਂ ਨਹੀਂ ਜਾਂ ਅਸੀਂ ਬਹੁਤਿਆਂ ਨੂੰ ਸਾਨੂੰ ਇਹ ਵੀ ਨਹੀਂ ਪਤਾ ਹੋਣਾ ਕਿ ਸਾਡੇ ਹਲਕੇ ਦਾ ਸਾਡੇ ਇਲਾਕੇ ਦਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਮੈਂਬਰ ਕਿਹੜਾ ਜੀ ਕਈ ਸਾਡੇ ਵਿੱਚੋਂ ਇਸ ਤਰ੍ਹਾਂ ਦੇ ਹੋਣਗੇ ਮੈਂ ਨੈਤਿਕ ਕਦਰਾਂ ਕੀਮਤਾਂ ਦੀ ਗੱਲ ਕਰਦਾ ਜਦੋਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੁਣ ਤਾਂ ਸੁੱਖ ਨਾਲ ਇਲੈਕਸ਼ਨ ਹੀ ਬਹੁਤ ਦੇਰ ਹੋ ਗਿਆ ਹੋਈ ਨਹੀਂ ਪੈਂਡਿੰਗ ਪਈ ਹੈ ਜਦੋਂ ਇਲੈਕਸ਼ਨ ਹੁੰਦੀ ਹੋਣੀ ਆ ਅਸੀਂ ਫਿਰ ਕਈ ਪਦਾਰਥਾਂ ਦੀ ਭਾਲ ਵਿੱਚ ਹੋਵਾਂਗੇ ਕਿ ਵੋਟ ਤਾਂ ਪਊ ਜੇ ਤੁਸੀਂ ਸਾਨੂੰ ਆ ਰੰਗਦਾਰ ਪਦਾਰਥ ਦੇ ਕੇ ਜਾਵੋਗੇ ਕਿਤੇ ਨਾ ਕਿਤੇ ਸਾਨੂੰ ਮੰਨਣਾ ਪਊ ਕਿ ਭਾਵੇਂ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਮੈਂਬਰ ਨੇ ਜਾਂ ਆਮ ਲੋਕ ਨੇ ਆਪਣੀਆਂ ਜ਼ਿੰਮੇਵਾਰੀਆਂ ਤੋਂ ਅਵੇਸਲੇ ਨੇ ਅਤੇ ਦੂਸਰੀ ਗੱਲ ਜਿਹੜਾ ਸਭ ਤੋਂ ਵੱਡਾ ਇਸ਼ੂ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਨੂੰ ਅਸੀਂ ਜਾਗਤ ਜੋਗਤ ਗੁਰੂ ਮੰਨਦੇ ਹਾਂ ਇਹਦੇ ਤੋਂ ਵੱਡਾ ਸਾਡੇ ਵਾਸਤੇ ਦੁਨੀਆ 'ਤੇ ਕੁਛ ਨਹੀਂ ਹੁਣ ਸਾਡੇ ਕਿੰਨੇ ਬਾਪ ਨੇ ਜਿਹੜੇ ਪਤਾ ਹੀ ਨਹੀਂ ਕੌਣ ਲੈ ਗਿਆ ਕਿੱਥੇ ਵੇਚਦੇ ਕਿਉਂ ਕਾਰਵਾਈ ਨਹੀਂ ਹੋਈ ਅਤੇ ਅਗਲੀ ਗੱਲ ਆਹ ਤੁਸੀਂ ਦੇਖੋ ਰੰਗ 'ਤੇ ਇਹਨਾਂ ਨੂੰ ਕਿਹੜੀ ਦੇ ਦਿੱਤੀ ਕਿਸੇ ਨੇ ਕਹਿ ਦਿੱਤਾ ਕਿ ਭਾਈ ਉੱਥੇ ਅੱਗ ਲੱਗ ਗਈ ਸਰੂਪ ਸੜ ਗਿਆ ਅੱਧੇ ਕੁ ਪਾਣੀ ਨਾਲ ਖਰਾਬ ਹੋ ਗਿਆ ਹੁਣ ਜਿਹੜਾ ਅੰਗੀਠਾ ਸਾਹਿਬ ਦੇ ਵਿੱਚ ਸੇਵਾ ਨਿਭਾਉਣ ਵਾਲਾ ਸਿੰਘ ਸੀ ਉਹਨੂੰ ਵੀ ਪਾਸੇ ਕਰ ਦਿੱਤਾ ਉਹਦੀ ਸੇਵਾ ਤੋਂ ਕਾਰਨ ਇਹੀ ਉਹ ਕਹਿੰਦੇ ਜਦ ਤੇਰੇ ਕੋਲ ਅੱਜ ਤੂੰ ਗਿਣਤੀ ਨਹੀਂ ਕੀਤੀ ਹੁਣ ਦੇਖੋ ਗਲਤੀਆਂ ਨੂੰ ਰੰਗਤ ਕਿਵੇਂ ਦਿੱਤੀ ਜਾ ਰਹੀ ਹੈ ਪਹਿਲਾਂ ਰੰਗਤ ਇਹਨੂੰ ਇਹ ਦੇਣ ਦੀ ਕੋਸ਼ਿਸ਼ ਕੀਤੀ ਗਈ ਕਿ ਜਿੰਨੀ ਗਿਣਤੀ ਘੱਟ ਵੱਧ ਰਹੀ ਹੈ ਇਹ ਤਾਂ ਭਾਈ ਅੱਗ ਨਾਲ ਸੜ ਗਏ ਹੁਣ ਉਹ ਗਿਣਤੀ ਦੇ ਨਾਲ ਉਹ ਕਿਤੇ ਗਿਣਤੀ ਵੱਧ ਵੀ ਸਾਹਮਣੇ ਆ ਗਈ ਅਤੇ ਅਗਲੀ ਗੱਲ ਇਹ ਵੀ ਹੈ ਕਿ ਪਸ਼ਚਾਤਾਪ ਕਿਤੇ ਕੋਈ ਨਹੀਂ ਕੀਤਾ ਇੰਦਰਾਜ ਕਿਤੇ ਕੋਈ ਨਹੀਂ ਕੀਤਾ ਮੈਂ ਨਹੀਂ ਕਹਿੰਦਾ ਰਿਪੋਰਟ ਕਹਿੰਦੀ ਹੈ ਹੁਣ ਆਪਣੀਆਂ ਗਲਤੀਆਂ ਨੂੰ ਮੰਨਣ ਦੀ ਬਜਾਏ ਆ ਇੱਕ ਵਾਰੀ ਫਿਰ ਇਹਨੂੰ ਰੰਗਤ ਹੋਰ ਦੇ ਕੇ ਕਿਸੇ ਹੋਰ ਦੇ ਘਨੇੜੇ ਜਾਂ ਹੋਰ ਦੇ ਮੋਢੇ 'ਤੇ ਰੱਖ ਕੇ ਚਲਾਈ ਜਾ ਰਹੀ ਹੈ ਅਸਲ ਦੇ ਵਿੱਚ ਗੱਲ ਕਹਾਣੀ ਅਸਲੀਅਤ ਵਾਲੀ ਇਹ ਨਹੀਂ ਗੱਲਾਂ ਕੋਈ ਹੋਰ ਹੋਣਗੀਆਂ ਬੈਨੀਪਾਲ ਸਾਹਿਬ ਇੱਕ ਗੱਲ ਤਾਂ ਪੱਕੀ ਹੈ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਸਰੂਪ ਵੱਧ ਗਿਣਤੀ ਦੇ ਵਿੱਚ ਪ੍ਰਿੰਟ ਕੀਤੇ ਜਾਂਦੇ ਬਿਲਕੁਲ ਉਹਦੇ ਤੋਂ ਬਾਅਦ ਅਗਨ ਭੇਟ ਹੁੰਦੇ ਆ ਮੰਨ ਲਓ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਆਉਂਦੀਆਂ ਉਹਦੇ ਤੋਂ ਬਾਅਦ ਉਹ ਸਰੂਪ ਚੁੱਪ ਚਪੀਤੇ ਚੁੱਕ ਕੇ ਲਿਜਾਏ ਜਾਂਦੇ ਆ ਫਿਰ ਉਹ ਸਾਰੀ ਪ੍ਰਕਿਰਿਆ ਮੁਕੰਮਲ ਕੀਤੀ ਜਾਂਦੀ ਆ ਕੋਈ ਨਹੀਂ ਬੋਲਦਾ ਇਹ ਸਾਰਾ ਕੁਝ ਹੇਠਲੇ ਪੱਧਰ 'ਤੇ ਨਹੀਂ ਹੋ ਗਿਆ ਹੋ ਹੀ ਨਹੀਂ ਸਕਦਾ ਇਹ ਹੋ ਹੀ ਨਹੀਂ ਸਕਦਾ ਕਿ ਏਡੀ ਵੱਡੀ ਗੱਲ ਹੋ ਗਈ ਹੋਵੇ ਅਤੇ ਸ਼੍ਰੋਮਣੀ ਕਮੇਟੀ ਦੇ ਕਰਮਚਾਰੀਆਂ ਅਤੇ ਅਧਿਕਾਰੀਆਂ ਨੇ ਉੱਪਰ ਸੂਚਨਾ ਹੀ ਨਾ ਦਿੱਤੀ ਹੋਵੇ ਹੁਣ ਜਿਹਨੂੰ ਸੂਚਨਾ ਦਿੱਤੀ ਉਹ ਬੰਦਾ ਚੁੱਪ ਕਿਉਂ ਰਿਹਾ ਕੀ ਕਿਸੇ ਪਾਸੇ ਹੁਕਮ ਹੋਇਆ ਸੀ ਪਤਾ ਲੱਗਣਾ ਚਾਹੀਦਾ ਨਹੀਂ ਵੀ ਹੋਇਆ ਸੀ ਤਾਂ ਵੀ ਪਤਾ ਲੱਗਣਾ ਚਾਹੀਦਾ ਕਰਮਚਾਰੀ ਦੱਸਣਗੇ ਪਰ ਸਭ ਤੋਂ ਅਹਿਮ ਗੱਲ ਇਸ ਵੇਲੇ ਹਰ ਇੱਕ ਬੰਦਾ ਕੋਵਿਡ ਦੇ ਕਰਕੇ ਜ਼ਿੰਮੇਵਾਰੀਆਂ ਰਿਸਪੋਂਸੀਬਿਲਟੀਜ਼ ਦੀ ਜੇ ਗੱਲ ਕਰੀਏ ਤਾਂ ਔਖਾ ਹੁਣ ਗੁਰੂ ਘਰ ਦੇ ਜਿਹੜੇ ਪ੍ਰਚਾਰਕ ਹੁੰਦੇ ਆ ਕੋਈ ਸ਼੍ਰੋਮਣੀ ਕਮੇਟੀ ਨਾਲ ਜੁੜਿਆ ਕੋਈ ਨਹੀਂ ਜੁੜਿਆ ਉਹਨਾਂ ਦੀ ਸਾਰ ਕਿੰਨੀ ਕੁ ਲਈ ਹੈ ਕਿੰਨੀ ਵਾਰੀ ਪਾਠੀ ਸਿੰਘ ਗ੍ਰੰਥੀ ਸਿੰਘ ਜਿਹੜੇ ਕਿ ਪਾਠ ਕਰਦੇ ਨੇ ਅੰਮ੍ਰਿਤਸਰ ਦੇ ਅੰਦਰ ਵੀ ਸ਼੍ਰੀ ਦਰਬਾਰ ਸਾਹਿਬ ਦੇ ਅੰਦਰ ਵੀ ਜਿੱਥੇ ਅਖੰਡ ਪਾਠ ਸਾਹਿਬ ਪ੍ਰਕਾਸ਼ ਹੁੰਦੇ ਆ ਉਹ ਕਹਿੰਦੇ ਸੀ ਸਾਡੀ ਤਨਖਾਹ ਹੀ ਥੋੜ੍ਹੀ ਹੈ ਸਾਨੂੰ ਪੈਸਾ ਟਕਾ ਹੀ ਕੋਈ ਨਹੀਂ ਦਿੱਤਾ ਜਾਂਦਾ ਸਾਡੇ ਘਰ ਨਹੀਂ ਚੱਲਦੇ ਕਿੰਨੀ ਵਾਰੀ ਰੌਲਾ ਪਿਆ ਉਹਨਾਂ ਨੇ ਤਾਂ ਇੱਕ ਵਾਰੀ ਸ਼ੁਰੂਆਤ ਕਰਨ ਤੋਂ ਆਰੰਭਤਾ ਕਰਨ ਤੋਂ ਨਾ ਕਰ ਦਿੱਤੀ ਸੀ ਕਮਾਲ ਹੋ ਗਈ ਹੈ ਜੇ ਅਸੀਂ ਉਹ ਗ੍ਰੰਥੀ ਸਿੰਘ ਜਿਹੜਾ ਉਹ ਮੁੱਢਲੀ ਇਕਾਈ ਹੈ ਉਹ ਲੋਕਾਂ ਨਾਲ ਆਮ ਸੰਗਤ ਦੇ ਨਾਲ ਜਿਹੜੀ ਨਵੀਂ ਸਾਡੀ ਪੀੜ੍ਹੀ ਹੈ ਉਹਦੇ ਨਾਲ ਸਿੱਧਾ ਵਾਹ ਉਹਨਾਂ ਦਾ ਪੈਣਾ ਅਸੀਂ ਉਹਨਾਂ ਦੇ ਘਰ ਦਾ ਖਰਚਾ ਕਿਵੇਂ ਚੱਲਣਾ ਹੈ ਗੁਜ਼ਾਰਾ ਕਿਵੇਂ ਚੱਲਣਾ ਹੈ ਮੌਜੂਦਾ ਮਹਿੰਗਾਈ ਦੀ ਦਰ ਜੇ ਸਾਨੂੰ ਉਹੀ ਨਹੀਂ ਸਮਝ ਆਉਂਦੀ ਸਾਨੂੰ ਦੁਨੀਆ ਦਾ ਤਾਲਮੇਲ ਕਿੱਦਾਂ ਸਮਝ ਆਊ ਬਈ ਸਾਨੂੰ ਦੁਨੀਆ ਦਾ ਬੈਲੈਂਸ ਕਿੱਦਾਂ ਸਮਝ ਆਊ
ਕਿੰਨੇ ਹੋਰ ਵੱਖ ਵੱਖ ਤਰੀਕਿਆਂ ਦੇ ਨਾਲ ਪ੍ਰਚਾਰ ਕਰਨ ਵਾਲੇ ਨੇ, ਕਿੰਨੇ ਪਿੰਡਾਂ ਦੇ ਗੁਰੂ ਘਰਾਂ ਦੇ ਵਿੱਚ ਗ੍ਰੰਥੀ ਸਿੰਘ ਨੇ, ਕਿੰਨੇ ਪਿੰਡਾਂ ਦੇ ਵਿੱਚ ਹੋਰ ਪ੍ਰਚਾਰਕ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਨੂੰ ਚਾਹੀਦਾ ਸੀ ਕਿ ਕੋਵਿਡ 19 ਦੀ ਸ਼ੁਰੂਆਤ ਤੋਂ ਬਾਅਦ ਉਹਨਾਂ ਸਾਰਿਆਂ ਦੀ ਸਾਰ ਲੈਂਦੇ ਕਿ ਉਹ ਕੀ ਕਰਦੇ ਨੇ। ਇਹਦੇ ਨਾਲ ਨਾਲ ਉਹਨਾਂ ਗ੍ਰੰਥੀ ਸਿੰਘਾਂ ਨੂੰ ਜਿਹੜੇ ਪਿੰਡਾਂ ਦੇ ਵਿੱਚ ਮੁੱਢਲੇ ਪ੍ਰਚਾਰਕ ਵੀ ਹੁੰਦੇ ਉਹਨਾਂ ਨੇ ਦੱਸਣਾ ਹੁੰਦਾ, ਉਹਨਾਂ ਦੀ ਟ੍ਰੇਨਿੰਗ ਦੇ ਲਈ ਅਸੀਂ ਕੀ ਕੁਝ ਕੀਤਾ ਕਿ ਉੱਧਰਲੇ ਪਾਸੇ ਨੂੰ ਕੋਈ ਹੰਭਲਾ ਮਾਰਿਆ, ਕਿਉਂਕਿ ਉੱਥੋਂ ਹੀ ਜੇ ਕੱਚ ਘੜ ਚੀਜ਼ਾਂ ਉੱਪਰ ਨੂੰ ਜਾਣਗੀਆਂ ਤਾਂ ਫਿਰ ਅਸੀਂ ਚੀਜ਼ਾਂ ਨੂੰ ਦਰੁਸਤ ਕਿੱਦਾਂ ਕਰਾਂਗੇ। ਬਹੁਤ ਕੁਝ ਹੈ ਬੈਨੀਪਾਲ ਸਾਹਿਬ ਜਿੱਥੇ ਕੰਮ ਝੋਲ ਜੀ ਮਾਰਦਾ ਹੈ। ਸਮਾਂ ਆ ਗਿਆ, ਮੌਕਾ ਆ ਗਿਆ, ਅਸੀਂ ਇਹਨੂੰ ਲਮਕਾਈਏ ਨਾ। ਹੁਣ ਹਰ ਚੀਜ਼ ਬਾਹਰ ਆਉਣੀ ਚਾਹੀਦੀ ਹੈ, ਚੰਗੇ ਨੂੰ ਚੰਗਾ ਕਹੀਏ ਅਤੇ ਮਾੜੇ ਨੂੰ ਮਾੜਾ ਕਹੀਏ, ਹਿੰਮਤ ਕਰਨੀ ਪਊ। ਵਟਸਐਪ ਇੱਕ ਗੱਲ ਹੋਰ ਵੀ ਆ, ਅਸੀਂ ਵੇਖਦੇ ਹਾਂ ਕਿ ਕਿਸੇ ਚੀਜ਼ ਦੀ ਬੁਨਿਆਦ ਬਹੁਤ ਮਜ਼ਬੂਤ ਹੋਣੀ ਚਾਹੀਦੀ ਹੈ। ਸਾਡੇ ਪਿੰਡ ਵਿੱਚ ਅਸੀਂ ਪਾਠੀ ਸਿੰਘ ਰੱਖਣਾ, ਭਾਵੇਂ ਉਹ ਗੁਰਦੁਆਰਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਬੰਧ ਅਧੀਨ ਆਉਂਦਾ ਵੀ ਨਾ ਹੋਵੇ। ਅਸੀਂ ਕੀ ਕਰਦੇ ਹਾਂ, ਜਿਹੜਾ ਬੰਦਾ 10 ਪੜ੍ਹ ਨਹੀਂ ਸਕਿਆ ਉਹ ਕਹਿੰਦਾ ਯਾਰ ਮੈਂ ਗ੍ਰੰਥੀ ਸਿੰਘ ਬਣ ਜਾਣਾ। ਹੁਣ ਉਹਦੀ ਯੋਗਤਾ ਕੀ ਹੈ? ਘੱਟੋ ਘੱਟ ਸਾਨੂੰ ਇਹ ਤਾਂ ਪਤਾ ਹੋਣਾ ਚਾਹੀਦਾ ਜਿਹਨੇ ਸਾਰੇ ਪਿੰਡ ਨੂੰ ਗ੍ਰੰਥ ਸਾਹਿਬ ਦੀ ਸਿੱਖਿਆ ਦੇ ਬਾਬਤ ਜਾਣੂ ਕਰਵਾਉਣਾ, ਧਰਮ ਦੀ ਸਿੱਖਿਆ ਦੇਣੀ ਹੈ, ਜਿਹਨੇ ਸਾਨੂੰ ਕਸੌਟੀ ਅਤੇ ਕਸਵੱਟੀ 'ਤੇ ਲੱਗਣ ਵਾਸਤੇ ਇੱਕ ਨਵੀਂ ਪਾਣ ਜਾਂ ਪੁੱਠ ਚਾੜ੍ਹਨੀ ਹੈ। ਉਹ ਵਿਅਕਤੀ ਆਪ ਕਿਸੇ ਮੰਜ਼ਿਲ 'ਤੇ ਪਹੁੰਚ ਨਾ ਸੀ ਸਕਿਆ, ਇਸ ਕਰਕੇ ਉਸਨੇ ਸੋਚਿਆ ਕਿ ਗੁਰੂ ਘਰ ਦੇ ਆਪਾਂ ਪਾਠੀ ਬਣਦੇ ਹਾਂ ਅਤੇ ਭਾਈ ਇਸ ਦਰਬਾਰ ਦੇ ਵਿੱਚ ਹਾਜ਼ਰੀ ਭਰਿਆ ਕਰਾਂਗੇ ਅਤੇ ਰੋਟੀ ਪਾਣੀ ਸੋਹਣਾ ਚੱਲ ਪਊਗਾ। ਜੇ ਮੰਨ ਲਓ ਕਈ ਵਾਰੀ ਬੰਦਾ ਪ੍ਰੈਕਟਿਸ ਕਰਦਾ ਕਰਦਾ ਉਹ ਵਧੀਆ ਮੁਹਾਰਤ ਹਾਸਲ ਕਰ ਲੈਂਦਾ, ਬਹੁਤ ਵਧੀਆ ਬੁਲਾਰਾ ਵੀ ਬਣ ਜਾਂਦਾ, ਉਹਨੂੰ ਕੀਰਤਨ ਵੀ ਸਿੱਖ ਲੈਂਦਾ, ਉਹਦੇ ਤੋਂ ਬਾਅਦ ਅਸੀਂ ਪਿੰਡਾਂ ਵਾਲੇ ਜਾਂ ਸ਼ਹਿਰਾਂ ਵਾਲੇ ਜਾਂ ਪ੍ਰਬੰਧਕ ਕਮੇਟੀਆਂ ਕਰਦੀਆਂ ਕੀ ਨੇ? ਪੈਸੇ ਉਹਨੂੰ ਕਿੰਨੇ ਦਿੰਦੇ ਹਾਂ? ਉਹਨੂੰ 2000, ਉਹਨੂੰ 2500, ਉਹਨੂੰ 3000? ਉਹ ਬੰਦਾ ਆਪਣੇ ਪਰਿਵਾਰ ਨੂੰ ਪਾਲਣ ਦੇ ਵਾਸਤੇ ਆਲੇ ਦੁਆਲੇ 10 ਪਿੰਡਾਂ 'ਚ ਪਾਠ ਕਰਦਾ ਫਿਰਦਾ, ਇੱਕ ਪਿੰਡ ਦੇ ਵਿੱਚ ਉਹਦਾ ਮੋਟਰਸਾਈਕਲ ਖੜ੍ਹਦਾ ਨਹੀਂ ਅਤੇ ਦੂਸਰੇ ਪਾਸੇ ਨੂੰ ਭਜਾਉਂਦਾ। ਉਹ ਸਮਾਂ ਉਹਦਾ ਜਦੋਂ ਸਵੇਰੇ ਸ਼ਾਮ ਨਿਤਨੇਮ ਉਹਨੇ ਕਰ ਲਿਆ, ਉਹਦੇ ਤੋਂ ਬਾਅਦ ਕੁਝ ਘੋਖੇ, ਕੁਝ ਪੜਤਾਲੇ, ਕੁਝ ਜਾਂਚ ਕਰੇ ਕਿ ਧਰਮ ਦੀ ਜਿਹੜੀ ਰਾਤ ਨੂੰ ਜਾਂ ਸ਼ਾਮ ਨੂੰ ਮੈਂ ਗੱਲ ਸੁਣਾਉਣੀ ਆ ਉਹ ਕੀ ਆ, ਜਿਹੜੀ ਸਵੇਰੇ ਗੱਲ ਕਰਨੀ ਹੈ ਮੈਂ ਉਹ ਕੀ ਹੈ। ਉਹ ਜਾਂਚ ਪੜਤਾਲ ਵਾਲਾ ਪੜ੍ਹਨ ਵਾਲਾ ਸਮਾਂ ਤੋਂ ਆਲੇ ਦੁਆਲੇ ਆਪਣੀ ਜੀਵਿਕਾ ਚਲਾਉਣ ਵਾਸਤੇ, ਪਰਿਵਾਰ ਚਲਾਉਣ ਵਾਸਤੇ ਭੱਜਿਆ ਦੌੜਿਆ ਫਿਰਦਾ। ਕਿਤੇ ਨਾ ਕਿਤੇ ਸਾਨੂੰ ਇਹਨਾਂ ਚੀਜ਼ਾਂ ਨੂੰ ਵੀ ਵਿਚਾਰ ਕਰਨਾ ਪਊ ਕਿ ਜਿਹੜੇ ਗੁਰੂ ਘਰ ਦੇ ਅਸੀਂ ਰਾਗੀ ਰੱਖੇ ਹੋਏ ਨੇ, ਪਾਠੀ ਰੱਖੇ ਹੋਏ ਨੇ, ਕਿ ਅਸੀਂ ਉਹਨਾਂ ਨੂੰ ਬਣਦੀ ਤਨਖਾਹ ਦੇ ਰਹੇ ਹਾਂ? ਕਿਉਂਕਿ ਜੇਕਰ ਉਹਦਾ ਢਿੱਡ ਹੀ ਨਹੀਂ ਚੰਗੇ ਤਰੀਕੇ ਨਾਲ ਪਲ ਰਿਹਾ, ਜੇਕਰ 2 ਬੱਚੇ ਆ, 3 ਬੱਚੇ ਆ, ਕਿਸੇ ਚੰਗੇ ਸਕੂਲ 'ਚੋਂ ਪੜ੍ਹਾ ਹੀ ਨਹੀਂ ਸਕਦਾ, ਅਤੇ ਸਭ ਤੋਂ ਪਹਿਲਾਂ ਉਹਨੇ ਪਰਿਵਾਰ ਦਾ ਸੋਚਣਾ, ਪੂਰੇ ਪਿੰਡ ਦੇ ਧਰਮ ਦੀ ਗੱਲ ਉਹਨੇ ਬਾਅਦ 'ਚ ਕਰਨੀ ਹੈ। ਬੈਨੀਪਾਲ ਸਾਹਿਬ ਜੀ, ਇਹ ਗੱਲ ਬਿਲਕੁਲ ਤੁਹਾਡੀ ਠੀਕ ਹੈ, ਇਹ ਸਾਨੂੰ ਪਿੰਡਾਂ ਵਾਲਿਆਂ ਨੂੰ ਵੀ ਸੋਚਣਾ ਪਊਗਾ। ਜੇ ਕੋਈ ਜਿਹੜਾ ਗ੍ਰੰਥੀ ਸਿੰਘ ਹੈ ਨਾਲ ਕੋਈ ਹੋਰ ਕੰਮ ਕਰਦਾ ਤਾਂ ਚੰਗੀ ਗੱਲ ਹੈ, ਕਿਰਤ ਕਰਦਾ। ਹਾਂ, ਕਈ ਵਾਰ ਇਹ ਵੀ ਹੁੰਦਾ ਯਾਰ ਤੂੰ ਤਾਂ ਨਾਲ ਵੀ ਕਰੀਏ, ਨਾ ਉਹ ਕਿਰਤ ਕਰਦਾ ਅਤੇ ਕਿਰਤ ਬੜਾ ਮੁੱਢਲਾ ਸਿਧਾਂਤ ਹੈ। ਇਹ ਵੀ ਨਹੀਂ ਅਸੀਂ ਕਹਿੰਦੇ ਕਿ ਕੋਈ ਬੰਦਾ ਜਿਹੜਾ ਘੱਟ ਪੜ੍ਹਿਆ ਲਿਖਿਆ ਗ੍ਰੰਥੀ ਸਿੰਘ ਬਣ ਨਹੀਂ ਸਕਦਾ, ਅਸੀਂ ਤਾਂ ਇਹ ਕਹਿੰਦੇ ਕਿ ਭਾਈ ਉਹ ਵੀ ਪ੍ਰਪੱਕ ਹੋਵੇ, ਅਸੀਂ ਉਹਦੀ ਸੁੱਖ ਸਹੂਲਤ ਦਾ ਪੂਰਾ ਧਿਆਨ ਰੱਖੀਏ। ਅਤੇ ਬੈਨੀਪਾਲ ਸਾਹਿਬ, ਇੱਕ ਗੱਲ ਜਿਹੜੀ ਹੋਰ ਜ਼ਰੂਰ ਕਰਨ ਵਾਲੀ ਹੈ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇਹ ਗੱਲ ਮੰਨ ਕੇ ਚੱਲਣ ਸਾਰੇ ਅਹੁਦੇਦਾਰ ਅਤੇ ਸਾਰੇ ਮੈਂਬਰ, ਬਹੁਤ ਸਾਰੇ ਮੈਂਬਰ ਜਿਹੜੇ ਬੋਲਦੇ ਆ ਕਿ ਗਲਤ ਹੋ ਰਿਹਾ, ਉਹ ਸਾਰੇ ਜਣੇ ਇਹ ਜ਼ਰੂਰ ਭਾਈ ਧਿਆਨ ਰੱਖਣ, ਭਾਵੇਂ ਉਹ ਸੱਤਾ 'ਚ ਨੇ ਭਾਵੇਂ ਕਿਸੇ ਵੀ ਤਰੀਕੇ ਆ, ਕਿ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਉਹ ਕੇਵਲ ਅਤੇ ਕੇਵਲ ਮੀਟਿੰਗਾਂ ਕਰਨ ਵਾਲੀ ਸੰਸਥਾ ਨਹੀਂ, ਉਹ ਅਜੋਕੇ ਸਮੇਂ ਦੀਆਂ ਸਮਕਾਲੀਨ ਜਿਹੜੀਆਂ ਚੁਣੌਤੀਆਂ ਨੇ ਉਹ ਧਾਰਮਿਕ ਵੀ ਅਤੇ ਸਮਾਜਿਕ ਵੀ, ਉਹਦੇ ਉੱਤੇ ਉਹਨਾਂ ਨੇ ਲਗਾਤਾਰ ਨਜ਼ਰ ਵੀ ਰੱਖਣੀ ਹੈ। ਅਤੇ ਉਹਦੇ ਤੋਂ ਵੀ ਵੱਡੀ ਗੱਲ ਕਿ ਆਪਾਂ ਕਮੇਟੀਆਂ ਬਣਾ ਬਣਾ ਕੇ ਕੰਮ ਠੰਡਾ ਹੀ ਨਹੀਂ ਪਾਈ ਜਾਣਾ, ਹੁਣ ਸਮਾਂ ਇਸ ਗੱਲ ਦੀ ਮੰਗ ਕਰਦਾ ਹੈ ਕਿ ਭਵਿੱਖ ਦੇ ਵਿੱਚ ਕਦੇ ਵੀ ਇੱਦਾਂ ਸ਼ਰਮਸਾਰ ਨਾ ਹੋਣਾ ਪਵੇ, ਕਦੇ ਵੀ ਇੰਨੀ ਮਹਾਨ ਸੰਸਥਾ ਨੂੰ ਇੰਨੇ ਨੀਵੇਂ ਪੱਧਰ ਦੇ ਉੱਤੇ ਆਉਣਾ ਨਾ ਪਵੇ ਕਿ ਭਾਈ ਉਹਦੀਆਂ ਚੋਣਾਂ ਹੋਣੀਆਂ ਕਿ ਨਹੀਂ ਹੋਣੀਆਂ, ਆ ਹੋਣਾ ਕਿ ਨਹੀਂ ਹੋਣਾ। ਬਹੁਤ ਕੁਝ ਅਜੀਬੋ ਗਰੀਬ ਜਿਹਾ ਹੋ ਗਿਆ, ਹੁਣ ਇਹ ਸਾਰੇ ਚੈਪਟਰ ਨੂੰ ਕਲੋਜ਼ ਕਰਨਾ ਪਊਗਾ, ਬੰਦ ਕਰਨਾ ਪਊਗਾ, ਨਹੀਂ ਤਾਂ ਭਵਿੱਖ ਨੇ ਸਾਨੂੰ ਕਦੇ ਵੀ ਮਾਫ਼ ਕਰਨਾ ਹੀ ਨਹੀਂ। ਸੁਭਾਸ਼ ਸਾਹਿਬ, ਅੱਜ ਸਮਾਂ ਲਗਭਗ ਪੂਰੇ ਦਾ ਪੂਰਾ ਇਹਦੇ 'ਤੇ ਲਾਉਣਾ ਸੀ ਜੀ, ਪਰ ਆਚਨ ਚੇਤ ਡਾਕੀਆ ਆਉਂਦਾ ਜੀ, ਸਾਨੂੰ ਸਾਡਾ ਉਹ ਟੋਕਨ ਫੜਾਉਂਦਾ ਜਿਹਦਾ ਲਗਭਗ ਹਰ ਇੱਕ ਅਦਾਰਾ, ਹਰ ਇੱਕ ਵਿਅਕਤੀ ਇੰਤਜ਼ਾਰ ਕਰ ਰਿਹਾ ਹੁੰਦਾ। ਸੋ ਸਾਡੀਆਂ ਉਹ ਇੰਤਜ਼ਾਰ ਦੀਆਂ ਘੜੀਆਂ ਖਤਮ ਹੋਈਆਂ ਸੀ। ਪ੍ਰਾਈਮ ਏਸ਼ੀਆ ਦੇ ਜਿਹੜੇ ਪਰਿਵਾਰ ਦੇ ਮੈਂਬਰ ਨੇ ਉਹ 10 ਲੱਖ ਨੂੰ 1 ਮਿਲੀਅਨ ਤੋਂ ਜ਼ਿਆਦਾ ਟੱਪ ਚੁੱਕੇ ਨੇ। ਸੋ ਤੁਹਾਡਾ ਇਕੱਲੇ ਇਕੱਲੇ ਦਾ ਅਸੀਂ ਧੰਨਵਾਦ ਕਰਦੇ ਹਾਂ। ਆ ਉਸ ਵਕਤ ਦੀ ਤਸਵੀਰ ਅਸੀਂ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਜਿਸ ਵਕਤ ਇਹ ਸਾਡੇ ਸਟੂਡੀਓ ਦੇ ਵਿੱਚ ਅੱਜ ਟੋਕਨ ਪਹੁੰਚਿਆ। ਸਾਡੇ ਵਾਸਤੇ ਖੁਸ਼ੀ ਦੇ ਪਲ ਨੇ ਜੋ ਅਸੀਂ ਸਭ ਤੋਂ ਪਹਿਲਾਂ ਤੁਹਾਡੇ ਨਾਲ ਸਾਂਝੇ ਕੀਤੇ ਨੇ ਅਤੇ ਸਾਡੇ ਇਸ ਪ੍ਰੋਗਰਾਮ ਤੋਂ ਚੰਦ ਮਿੰਟ ਪਹਿਲਾਂ ਹੀ ਸਾਡੇ ਦਫ਼ਤਰ ਦੇ ਵਿੱਚ ਇਹ ਪੁੱਜਦਾ ਹੋਇਆ ਸੀ। ਇਸ ਕਰਕੇ ਅੱਜ ਸਾਡੇ CEO ਅਮਨ ਖੜਕੜ ਸਾਹਿਬ ਉਚੇਚੇ ਤੌਰ 'ਤੇ ਪ੍ਰੋਗਰਾਮ ਵਿੱਚ ਸ਼ਾਮਿਲ ਕੀਤੇ ਗਏ ਅਤੇ ਉਸ ਵਾਸਤੇ ਉਹਨਾਂ ਦਾ ਵੀ ਧੰਨਵਾਦ ਹੈ ਅਤੇ ਤੁਹਾਡਾ ਇੱਕ ਵਾਰੀ ਫਿਰ ਧੰਨਵਾਦ। ਅਤੇ ਹੁਣ ਸਮਾਂ ਸਮਾਪਤ ਹੈ, ਚੱਲੀਏ ਵਟਸ। ਸ਼ੁਕਰੀਆ ਜੀ, ਬਹੁਤ ਮਿਹਰਬਾਨੀ ਦੋਸਤੋ। ਇਹ ਸੀ ਸਾਡਾ ਅੱਜ ਦਾ ਪ੍ਰੋਗਰਾਮ, ਉਮੀਦ ਹੈ ਕਿ ਤੁਹਾਨੂੰ ਚੰਗਾ ਲੱਗਿਆ ਹੋਣਾ।
शेयर भी जरूर कर दिओ, लाइक वाला बटन भी जरूर नप दिओ। तो ये ही कहांगा कि जिंदगी जिंदादरी का नाम है। दविंदर सिंह बैनीपाल आ गया दिओ, सत श्री अकाल। तुसी देखदे रहो प्राइम एशिया, तुहाडा अपना, तुहाडे लई।